शेर पंजाब 600 AM ते निघा हार्दिक स्वागत है। मैं तुहाडा मेज़बान हरजीत सिंह गिल, हरजीत सिंह गिल शो लैके तुहाडी सेवा दे विच हाजिर हाँ। 9:12 होए ने ते 11 नवंबर का दिन है, वरा 2021 का वीरवार है। 26 कत्तक नानक छे संबंध 553 निघा हार्दिक स्वागत है जी। चलांगे पंजाब नूं, देश पंजाब दे चरोखे चो गलबात होएगी। उस तो बाद कुछ खबरां दे विच बजुर्गां नूं याद किया जाएगा जिन्हां ने पहली संसार युद्ध दे विच ते दूसरी संसार युद्ध दे विच शहीदियां दित्तियां। सारे जिन्हें भी अज तक अपने देश की रक्षा दे लई जिन्हें भी फौजी शहीद होने उन्हां दा अज दिन है, रिमैंबरस डे है। पर एक नवीं कहानी हुई है शुरू 97 वर्षों तो बाद पाकिस्तान दे एक अजायब घर दे विचों नवीं जानकारी मिली है जिहदे विच 3,20,000 पंजाब दे इन्हां फौजियां दे विच जिहदे विच सारे धर्मां दे लोक सन, सिख भी सी, हिंदू भी सी, मुसलमान भी सी। 3,20,000 नवां जिहड़ा एक किताब चा लभिया जिहदे विच हुण लोक धा करके भज रहे ने, अपने टब्बर दे जीआं नूं लभ रहे ने ते नाल फोटोआं छपियां ने चिट्टियां चादरां दे विच, सिरां ते दस्तारे बन्न के किसी हस्पताल दे विच बैठे ने। ते ये फोटोआं भी नवीआं कढ़ियां ने रॉयल पवेलियन दे म्यूजियम दे विचों मिलियां ने। बहुत ज़्यादा इस ते कम जिहड़ा कीता है वह तनमनजीत सिंह ढेसी ने कीता, जिहड़े MP ने बलैत दे विच। ते फिर इस ते अगे जा के अमनदीप मादरा जिहड़े चेयर ने UK पंजाब हैरीटेज एसोसीएशन दे, जिहड़े यूनिवर्सिटी ऑफ ग्रीनविच दे नाल काम कर रहे ने, उन्होंने ये फाइलां जिहड़ियां डिस्टाइज करके अगे कलियां ने ते हुण छपणगियां, जिहदे विच आपां अपने पुरखियां दे नौं, अपने सारे बहुत घरां दे विचों बजुर्ग जिहड़े ये संसार युद्ध पहली दे विच लड़े ने। 3,20,000 नवीं सूची। उस तो बाद खास अज गलबात होनी है कनेडा दे विचों बाहर पढ़न गए साढ़े धी पुत जिहड़े ने, वह कितें भी पढ़न जाते ने उन्हां नूं इंटरनेशनल मैडिकल ग्रेजुएट्स किया जाता IMG, उन्हां नूं आके प्रैक्टिस करन दे लई किहड़ियां किहड़ियां मुश्किलां हुंदियां ने, जां दुनिया दे किसे खिते दे विच्चों डॉक्टर बन के जद कनेडा दे विच आउंदे ने ते जिहड़े कनेडियन मैडिकल ग्रेजुएट्स ने कनेडा दे स्कूल च पढ़दे ने उन्हां दा ते ये जिहड़े बाहरों पढ़ के आउंदे ने उन्हां दा फर्क की आ, मुश्किलां किहड़ियां किहड़ियां ने, इन्हां नूं की कीता जांदा। मिडल ईस्ट दे एक देश दे विच्चों सीधे उत्थे दे ग्रेजुएट खास तौर पर सऊदी अरब चों आउंदे ने, क्योंकि उन्हां दी देश इत्थे यूनिवर्सिटी फंडिंग करदी है, सीधे आउंदे ने, उन्हां नूं कोई भी मुश्किल नहीं, कोई भी IELTS नहीं, कोई इंग्लिश दा उन्हां दा टैसट नहीं, कुछ भी नहीं है। सो इस ते एक डॉक्टर गलबात करनगे। ये आपां एक लड़ी तोरनी आने वाले वाह वाह हफ्ते की मुश्किलां ने, विक्टम की ने, लोगों डॉक्टर नहीं लभ रहे, सरकारां कंट्रोल किवें करदियां ने, कॉलेज ऑफ फिजिशियन एंड सर्जन का की जोर है, रेजिडेंसी क्यों नहीं मिलती, किहड़े-किहड़े एग्जाम ने, किहड़े-किहड़े डिसिप्लिन दे विच जिथे 29 स्पैशलिटीज़ ने उन्हां चों सिर्फ तो सिर्फ 4 किवें दित्तियां जांदियां ने इन्हां बाहर वालियां नूं, जे 380 दे करीब सीटां ने रेजिडेंसी दियां BC दे विच, उन्हां च सिर्फ तो सिर्फ 50 इन्हां दे लई ने। प्रायोरिटी की है, एग्जाम्स की ने, एग्जाम चों फेल पास की, अज खोल के गलबात होएगी, सुनते रहना शेरे पंजाब। सैलफोन 604-729-24-6047-29-1224। तू वेखदा रही तू बैठ कंडे किवें तरनगे जुझार, अजीत तेरे टुब्बी मार के सरसा दे रोड अंदर कढ लवांगे सारे ही गीत तेरे, इस कच्ची चमकौर दी गढ़ी मूहरे किला दिल्ली दा असी चुका देंगे, झोरा करी ना किले आनंदपुर दा कुली कुली नूं किला बना देंगे, माछीवाड़े दे सत्थर दे गीत विच्चों असी उठांगे चंडी दी वार बन के, जिन्हां सूलां ने दित्ता ना सौण तैनूं छांग देंगे खंडे दी धार बन के, बापू सच्चे एक कौमी सरदार ताईं पीर उचदा भी बनना पै सकदा है, खून जिगर दे नाल तां जफरनामा तेरी कलम नूं भी घड़ना पै सकदा है, पर जिन्हां कंध सरहंद दी तोड़नी है अजे तक वो साडे हथियार जिउंदे गूठा लाया नहीं, जिन्हां बेदावियां ते सिंघ अजे भी लख हज़ार जिउंदे, अपने छोटियां पुत्तां दी वेल ताईं जेकर अग ते चढ़े तां चढ़न देवी, साडी मड़ी ते उगे होए घा अंदर ठार सिंघां दी बने तां बण देवी, ऐ पर जबर अगे किद्दां सबर करिए, असीं इहो जी जहर नहीं पी सकते, नक मार के डंगर भी जीउण जिस नूं
ਅਸੀਂ ਜੂਨ ਅਜੇ ਹੀ ਨਹੀਂ ਜੀ ਸਕਦੇ, ਬਾਪੂ ਵੇਖਦਾ ਰਹੀ ਤੂੰ ਬੈਠ ਖੰਡੇ, ਕਿਵੇਂ ਲਾਉਣਗੇ ਤਾਰੀਆਂ ਜੁਜਾਰ ਅਜੀਤ ਤੇਰੇ, ਟੁੱਬੀ ਮਾਰ ਕੇ ਸਰਸਾ ਦੇ ਰੋਡ ਅੰਦਰ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ। ਸੰਤ ਰਾਮ ਜੀ ਉਦਾਸੀ ਨੇ ਸਾਹਿਬ ਆਲਮ ਦੀ ਗੱਲ ਕੀਤੀ ਹੈ। ਧੰਨਵਾਦ ਜੀ ਸਾਰਿਆਂ ਦਾ, ਜਿੱਥੇ ਵੀ ਬੈਠੇ ਹੋ, ਛੁੱਟੀ ਦਾ ਦਿਨ ਹੈ, ਸਾਰੇ ਘਰਾਂ ਦੇ ਵਿੱਚ ਬੈਠੇ ਹੋ, ਪ੍ਰੋਗਰਾਮ ਦਾ ਆਨੰਦ ਲਓ। ਸਵੇਰ ਤੋਂ ਲੈ ਕੇ ਆਥਣ ਤੱਕ ਸਾਰੇ ਹੋਸਟ ਤੁਹਾਡੀ ਸੇਵਾ 'ਚ ਹਾਜ਼ਰ ਹੋਣਗੇ। ਕੰਮਾਂ 'ਤੇ ਤੁਸੀਂ ਸੁਣਦੇ ਹੋ ਅਤੇ ਕਦੇ ਕਦੇ ਛੁੱਟੀ ਵਾਲੇ ਦਿਨ ਚਾਹ ਦਾ ਗਲਾਸ ਲੈ ਕੇ ਰਜਾਈ ਨੂੰ ਪੈਰਾਂ ਥੱਲੇ ਦੱਬ ਕੇ ਇਸ ਤਰ੍ਹਾਂ ਵੀ ਸ਼ੇਰੇ ਪੰਜਾਬ ਤੁਹਾਡੀ ਸੇਵਾ 'ਚ ਹਾਜ਼ਰ ਹੋਣਾ ਚਾਹੀਦਾ। ਇਹਦੇ ਲਈ ਤੁਹਾਡੀ ਸੇਵਾ ਦੇ ਵਿੱਚ ਸਰਾਂ ਨਵਕਿਰਨ ਸਿੰਘ ਪੱਤੀ ਪੰਜਾਬ ਤੋਂ ਮੇਰੇ ਨਾਲ ਸ਼ਾਮਲ ਨੇ, ਦੇਸ਼ ਪੰਜਾਬ ਦੇ ਝਰੋਖੇ 'ਚੋਂ ਵਾਰਤਾ ਨੂੰ ਤੁਹਾਡੇ ਤੱਕ ਸਰਾਰ ਸਤਿੰਦਰਪਾਲ ਸਿੰਘ ਬਰਾੜ ਲੈ ਕੇ ਆਏ ਨੇ। 604-906-7413 ਸਵਨਮਕਿਰਨ ਸਿੰਘ ਜੀ ਸਵਾਗਤ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਨੂੰ ਅਤੇ ਆਪਣੇ ਸਾਰੇ ਸਰੋਤਿਆਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ, ਸੈਸ਼ਨ ਦੇ ਵਿੱਚ ਚਲ ਊਂ ਤਾਂ ਨਿਆਰੀਆਂ ਹੀ ਖਾਂਦੇ ਨੇ, ਕਦੇ ਕਦੇ ਸੁੱਕੀਆਂ ਦਾ ਇਹ ਦਿਨ ਹੁੰਦਾ ਤੇ ਕਹਿੰਦੇ ਮਿਹਣੋ ਮਿਹਣੀ ਹੋਏ ਬਾਹਾਂ ਕੱਢ ਕੇ ਬੀਬੀਆਂ ਵਾਂਗੂ ਚੰਨੀ ਸਿੱਧੂ ਤੇ ਮਜੀਠੀਆ, ਕੀ ਗੱਲ ਹੋਈ ਫਿਰ? ਮੈਂ ਕਿਹਾ ਜੀ ਸਭ ਕੁਛ ਟੱਪ ਗਏ, ਸਾਰੇ ਹੱਦਾਂ ਮੁੰਨੇ ਟੱਪ ਗਏ, ਜਿਵੇਂ ਬਿਗ ਬੋਸ ਦੇ ਵਿੱਚ ਅੱਜ ਕੱਲ ਅਫਸਾਨਾ ਖਾਨ ਗਈ ਹੋਈ ਆ ਬਾਦਲ ਪਿੰਡ ਵਾਲੀ, ਔਰ ਉਹ ਉੱਥੇ ਕਾਫੀ ਬਹਿਸ ਕਰ ਰਹੀ ਆ, ਉਸੇ ਤਰੀਕੇ ਦੇ ਨਾਲ ਬਹਿਸ ਆ ਜਿਹੜੀ ਉਹ ਹੋਈ ਹੈ। ਦਰਅਸਲ ਗਿੱਲ ਸਾਹਿਬ, ਲੋਕਾਂ ਨੂੰ ਜਾਂ ਆਪਾਂ ਨੂੰ ਇਉਂ ਲੱਗਦਾ ਹੈ ਕਿ ਇਹ ਪੰਜਾਬ ਦੇ ਚੁਣੇ ਹੋਏ 117 ਨੁਮਾਇੰਦੇ ਉਹ ਨੇ ਜਿਹੜੇ ਪੰਜਾਬ ਦੇ ਵਿੱਚੋਂ ਲੋਕਾਂ ਨੇ ਚੁਣੇ ਨੇ, ਔਰ ਉੱਥੇ ਜਾ ਕੇ ਇਹ ਪੰਜਾਬ ਦੇ ਮੰਗਾਂ ਮਸਲਿਆਂ ਤੇ ਚਰਚਾ ਕਰਨਗੇ। ਪਰ ਇਹ ਮੰਗਾਂ ਮਸਲਿਆਂ ਤੇ ਚਰਚਾ ਕਾਹਨੂੰ ਕਰਦੇ ਨੇ? ਇਹ ਤਾਂ ਸਿਆਸਤ ਕਰਦੇ ਨੇ, ਇੱਕ ਦੂਜੇ ਨੂੰ ਜਿਹੜੇ ਨੇ ਉਹ ਮਿਹਣੋ ਮਿਹਣੀ ਹੁੰਦੇ ਨੇ, ਤੂੰ ਤੂੰ ਮੈਂ ਹੁੰਦੀ ਆ, ਜਿਸ ਤਰੀਕੇ ਦੇ ਨਾਲ ਹੁੰਦੀ ਆ। ਆਮ ਤੌਰ ਦੇ ਉੱਤੇ ਇਹ ਚੱਲਦਾ ਹੁੰਦਾ ਗਿੱਲ ਸਾਹਿਬ ਕਿ ਜਦੋਂ ਸੈਸ਼ਨ ਚੱਲਦਾ, ਜਿਹੜੇ ਵਿਰੋਧੀ ਧਿਰਾਂ ਵਾਲੇ ਹੁੰਦੇ ਨੇ ਉਹ ਜਾਂਦੇ ਨੇ, ਜਾ ਕੇ ਉੱਥੇ ਕਿਸੇ ਮਸਲੇ ਦੇ ਉੱਤੇ ਰੌਲਾ ਪਾਇਆ, ਵਾਕਆਊਟ ਕੀਤਾ, ਬਾਹਰ ਆ ਕੇ ਸਮੋਸੇ ਖਾਧੇ, ਚਲੋ ਜੀ ਘਰਾਂ ਨੂੰ। ਤਾਂ ਉਹਨਾਂ ਨੂੰ ਲੋਕਾਂ ਨੇ ਇਸ ਕਰਕੇ ਥੋੜੀ ਚੁਣਿਆ ਵੀ ਤੁਸੀਂ ਵਾਕਆਊਟ ਕਰਕੇ ਆ ਜਾਓ, ਲੋਕਾਂ ਨੇ ਇਸ ਕਰਕੇ ਚੁਣਿਆ, ਹਰ ਮੰਗ ਤੇ ਹਰ ਮਸਲੇ ਦੇ ਉੱਤੇ ਤੁਸੀਂ ਸਰਕਾਰ ਨੂੰ ਘੇਰੋ, ਬਹਿਸ ਕਰੋ, ਲੋਕਾਂ ਦੇ ਪੱਖ 'ਚ ਕਰੋ। ਲੇਕਿਨ ਇੱਥੇ ਪੱਖ 'ਚ ਕਰਨ ਵਾਲੇ ਕਿੱਥੇ, ਆਪਣੇ ਪੱਖ 'ਚ ਕਰਨ ਵਾਲੇ ਨੇ ਸਾਰੇ। ਖੈਰ, ਅੱਜ ਜਿਹੜਾ ਇਹ ਸੈਸ਼ਨ ਬੁਲਾਇਆ ਗਿਆ, ਇਹ ਸੈਸ਼ਨ ਮੇਨਲੀ ਦੋ ਚੀਜ਼ਾਂ ਨੂੰ ਲੈ ਕੇ ਪਹਿਲਾਂ ਬੁਲਾਇਆ ਗਿਆ ਸੀ। ਇੱਕ ਤਾਂ ਇਹ ਸੀ ਕਿ ਖੇਤੀ ਕਾਨੂੰਨਾਂ ਨੂੰ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਰੱਦ ਕਰਨ ਦੇ ਲਈ ਇੱਕ ਮਤਾ ਪਾਇਆ ਸੀ, ਪਰ ਉਹ ਵਿੱਚ ਵਿਚਾਲਾ ਜਿਹਾ ਕਰ ਗਏ ਸੀ, ਉਹ ਸਿਰੇ ਨਹੀਂ ਸੀ ਲਾਈ ਉਹਨਾਂ ਨੇ ਕਹਾਣੀ। ਤਾਂ ਇਹਨੂੰ ਲੈ ਕੇ ਹੁਣ ਸੀਗਾ ਚੰਨੀ ਸਰਕਾਰ ਦਾ ਕਿ ਅਸੀਂ ਰੱਦ ਕਰਾਂਗੇ ਖੇਤੀ ਕਾਨੂੰਨ। ਹਾਲਾਂਕਿ ਰੱਦ ਕਰਨੇ ਸੌਖੀ ਗੱਲ ਨਹੀਂ ਹੈ, ਕੇਂਦਰ ਸਰਕਾਰ ਨੂੰ ਇੱਕ ਪ੍ਰਸਤਾਵ ਭੇਜਿਆ ਜਾ ਸਕਦਾ, ਜਾਂ ਕਹਿ ਲਈਏ ਪ੍ਰੈਸ਼ਰ ਬਿਲਡ ਕੀਤਾ ਜਾ ਸਕਦਾ। ਦੂਸਰਾ ਇਹ ਕਿ ਜਿਹੜਾ BSF ਦਾ ਅਧਿਕਾਰ ਖੇਤਰ 15 ਤੋਂ 50 ਕਿਲੋਮੀਟਰ ਕੀਤਾ, ਉਹਦੇ ਖਿਲਾਫ਼ ਮਤਾ ਪਾਉਣ ਦੇ ਲਈ ਇਹ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਸੀ। ਹਾਲਾਂਕਿ ਇਹਦੇ 'ਚ 15 ਦੇ ਲਗਭਗ ਬਿੱਲ ਪੇਸ਼ ਕੀਤੇ ਗਏ, ਕੱਚੇ ਕਾਮਿਆਂ ਨੂੰ ਪੱਕੇ ਕਰਨ ਵਾਲਾ ਵੀ ਸੀਗਾ, ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਮਸਲੇ ਨੇ ਜਿਹੜੇ ਉਹ ਵਿਚਾਰੇ ਗਏ, ਜਿਹਦੇ 'ਤੇ ਚਰਨਜੀਤ ਚੰਨੀ ਹੋਰਾਂ ਨੇ ਵਾਰ ਵਾਰ ਭਾਸ਼ਣ ਵੀ ਦਿੱਤੇ। ਉਹਨਾਂ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਵੀ ਕਿਹਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਔਰ ਪਹਿਲੇ ਮੁੱਖ ਮੰਤਰੀ ਨੂੰ ਪੁੱਛਦੇ ਸੀ ਔਰ ਹੁਣ ਵੀ ਕਹਿੰਦੇ ਮੈਨੂੰ ਨੀਂਦ ਨਹੀਂ ਆਉਂਦੀ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਮਸਲਾ ਵੀ ਉਹਨਾਂ ਨੇ ਜਿਹੜਾ ਉਹ ਛੂਹਿਆ ਉੱਥੇ, ਔਰ ਉੱਥੇ ਗਿੱਲ ਸਾਹਿਬ ਉਹਨਾਂ ਨੇ ਅਕਾਲੀ ਦਲ ਦੇ ਉੱਤੇ ਵੀ ਜਿਹੜਾ ਅਟੈਕ ਕੀਤਾ ਕਿ ਅਕਾਲੀ ਦਲ ਭਾਜਪਾ ਨੂੰ ਲੈ ਕੇ ਆਇਆ ਪੰਜਾਬ ਦੇ ਵਿੱਚ, ਔਰ ਇਹ ਭਾਜਪਾ ਦੇ ਜਿਹੜਾ ਨਾਲ ਰਲੇ, ਔਰ ਜਿਹੜੀਆਂ ਪੰਜਾਬ ਖਿਲਾਫ ਸਾਜ਼ਿਸ਼ਾਂ ਹੋਈਆਂ ਉਹਦੇ 'ਚ ਇਹ ਭਾਜਪਾ ਦੇ ਭਾਈਵਾਲ ਸੀਗੇ। ਇਸ ਤੋਂ ਇਲਾਵਾ ਉਹਨਾਂ ਨੇ ਹੋਰ ਬਹੁਤ ਸਾਰੇ ਮਸਲੇ ਨੇ ਜਿਹੜੇ ਵਿਚਾਰੇ। ਕੁੱਲ ਮਿਲਾ ਕੇ ਸਥਿਤੀ ਇਸ ਰੂਪ ਦੇ ਵਿੱਚ ਹੋਈ ਵੀ ਵਿਕਰਮਜੀਤ ਮਜੀਠੀਆ ਨਵਜੋਤ ਸਿੰਘ ਸਿੱਧੂ ਦੇ ਗਲ ਪੈ ਗਿਆ, ਔਰ ਉੱਥੋਂ ਉੱਠ ਕੇ ਚੰਨੀ ਹੋਰਾਂ ਦੀ ਸੀਟ ਕੋਲੇ ਆ ਗਿਆ, ਤੇ ਉਧਰੋਂ ਨਵਜੋਤ ਸਿੱਧੂ ਚੋਰ ਚੋਰ ਕਹਿਣ ਲੱਗ ਗਿਆ ਮਜੀਠੀਏ ਨੂੰ, ਤੇ ਉਧਰੋਂ ਜਿਹੜਾ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ 'ਚ ਖੂਨ ਧੱਕਿਆ, ਔਰ ਉਹਦੇ ਵਿੱਚੋਂ ਗਿੱਲ ਸਾਹਿਬ ਇੱਕ ਦੂਜੇ ਦੇ ਨਾਲ ਗੱਲਾਂ ਇੱਥੋਂ ਤੱਕ ਗਈਆਂ ਕਿ ਸ਼ਬਦਾਵਲੀ ਵੀ ਵਧੀਆ ਨਹੀਂ ਸੀਗੀ ਆਪਸ ਦੇ ਵਿੱਚ, ਮਿਹਣੋ ਮਿਹਣੀ ਵੀ ਇਸ ਰੂਪ ਦੇ ਵਿੱਚ ਹੋਏ ਵੀ ਬਹੁਤ ਹੇਠਲੇ ਲੈਵਲ ਦੀ ਸ਼ਬਦਾਵਲੀ, ਗਦਾਰ, ਚੋਰ, ਇਸ ਤਰ੍ਹਾਂ ਦੀ ਜਿਹੜੀ ਗੱਲਾਂ ਨੇ ਜਿਹੜੀਆਂ ਉਹ ਕੀਤੀਆਂ ਗਈਆਂ। ਖੈਰ, ਇਹ ਮਸਲਾ ਗਾ ਜਿਹੜਾ ਉਹ ਇਸ ਰੂਪ ਦੇ ਵਿੱਚ ਹੋਇਆ ਕਿ ਇਹਦੇ 'ਚ ਦੋ ਤਿੰਨ ਗੱਲਾਂ ਇਹ ਵਾਪਰੀਆਂ, ਇੱਕ ਖੇਤੀ ਕਾਨੂੰਨਾਂ ਦੇ ਖਿਲਾਫ਼ ਮਤਾ ਹੋਇਆ, ਦੂਸਰਾ BSF ਦੇ ਮਸਲੇ ਦੇ ਉੱਤੇ ਜਿਹੜਾ 15 ਤੋਂ 50 ਕਿਲੋਮੀਟਰ ਕੀਤਾ ਉਹਦੇ 'ਤੇ ਮਤਾ ਹੋਇਆ, ਤੀਸਰਾ ਇਹ ਕਿ ਕੱਚੇ ਕਾਮਿਆਂ ਦਾ ਮਸਲਾ ਵਿਚਾਰਿਆ ਗਿਆ, ਇਸ ਤੋਂ ਇਲਾਵਾ ਜਿਹੜਾ ਇੱਕ ਅੱਧ ਅਧੂਰਾ ਜਿਹਾ ਹੋਰ ਐਕਟ ਬਣਿਆ ਹੋਇਆ ਸੀ ਖੇਤੀ ਦੇ ਮਸਲੇ ਦੇ ਉੱਤੇ, ਉਹ ਵੀ ਜਿਹੜਾ ਉਹ ਰੱਦ ਕਰਨ ਦਾ ਮਤਾ ਗਾ ਜਿਹੜਾ ਉੱਥੇ ਉਹ ਪਾਸ ਕੀਤਾ ਗਿਆ।
ਇਸ ਤੋਂ ਇਲਾਵਾ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਸੀਗੇ ਉਹ ਡੀਏਪੀ ਦੀਆਂ ਖਾਲੀ ਬੋਰੀਆਂ ਲੈ ਕੇ ਵਿਧਾਨ ਸਭਾ ਪਹੁੰਚੇ ਕਿ ਡੀਏਪੀ ਨਹੀਂ ਮਿਲ ਰਹੀ, ਔਰ ਜਿਹੜੇ ਅਕਾਲੀ ਦਲ ਵਾਲੇ ਸੀ ਉਹ ਕਾਲੇ ਝੋਲੇ ਪਾ ਕੇ ਆਏ। ਉਹਦੇ ਚ ਵੀ ਗੱਲ ਸਾਹਿਬ ਇਹ ਹੋਇਆ ਵੀ ਆਮ ਆਦਮੀ ਪਾਰਟੀ ਵਾਲੇ ਤਾਂ ਆਪੇ ਉੱਠ ਕੇ ਬਾਹਰ ਚਲੇ ਗਏ ਵਾਕਆਊਟ ਕਰਕੇ, ਅਕਾਲੀ ਦਲ ਵਾਲਿਆਂ ਨੂੰ ਫੜ ਕੇ ਬਾਹਰ ਕਰਤਾ ਔਰ ਉਹਨਾਂ ਨੂੰ ਜਿਹੜੇ ਉੱਥੇ ਸਿਕਿਉਰਿਟੀ ਗਾਰਡ ਲੱਗੇ ਹੋਏ ਸੀਗੇ ਉਹਨਾਂ ਨੇ ਧੱਕ ਕੇ ਜਿਹੜਾ ਬਾਹਰ ਉਹ ਕੀਤਾ, ਜਿਸ ਦੌਰਾਨ ਵੀ ਕਾਫੀ ਚੀਜ਼ਾਂ ਨੇ ਜਿਹੜੀਆਂ ਉਹ ਚੱਲਦੀਆਂ ਰਹੀਆਂ। ਮਜੀਠੀਆ ਹੋਰਾਂ ਨੇ ਚਰਨਜੀਤ ਚੰਨੀ ਤੇ ਮੀ ਟੂ ਵਾਲਾ ਜਿਹੜਾ ਇੱਕ ਐਲੀਗੇਸ਼ਨ ਸੀਗਾ ਉਹਨੂੰ ਵੀ ਜਿਹੜਾ ਉੱਥੇ ਕਾਫੀ ਜ਼ਿਆਦਾ ਆਪਣੇ ਵੱਲੋਂ ਉਚਾਰਿਆ ਗਿਆ। ਤਾਂ ਇਹ ਤਿੱਖੀ ਬਹਿਸ ਆਪਸ ਦੇ ਵਿੱਚ ਜਿਸ ਤਰੀਕੇ ਦੀ ਤੂੰ ਤੂੰ ਮੈਂ ਹੋਈ, ਉਹਨੇ ਪੰਜਾਬ ਦੇ ਮਸਲਿਆਂ ਤੇ ਜਿਹੜੀ ਚਰਚਾ ਹੋਣੀ ਸੀ ਨਾ ਉਹ ਰੋਲ ਕੇ ਰੱਖਤੀ। ਚਾਹੀਦਾ ਤਾਂ ਗੱਲ ਸਾਹਿਬ ਉੱਥੇ ਆਪਸ ਨੀਤ ਤਾਂ ਇਹ ਸੀਗੀ ਕਿ ਖੇਤੀ ਕਾਨੂੰਨਾਂ ਦੇ ਮਸਲੇ ਦੇ ਉੱਤੇ ਚਰਚਾ ਹੋਊ। ਲੱਗਦਾ ਤਾਂ ਇਹ ਸੀ ਕਿ ਕਾਂਗਰਸ ਵਾਲੇ ਇਹ ਪੁੱਛਣਗੇ, ਭਾਈ ਬਾਦਲ ਪਰਿਵਾਰ ਸ਼ੁਰੂ ਦੇ ਵਿੱਚ ਪੱਖ 'ਚ ਬੋਲਦਾ ਸੀ ਔਰ ਇਸ ਵਿਸ਼ੇ ਦੇ ਉੱਤੇ ਤੁਸੀਂ ਭਾਜਪਾ ਦੇ ਪੱਖ 'ਚ ਖੜਦੇ ਸੀ, ਹੁਣ ਕਿਵੇਂ? ਤੇ ਉਹ ਵੀ ਇਹ ਪੁੱਛਣਗੇ ਕਿ BSF ਦੇ ਮਸਲੇ ਦੇ ਉੱਤੇ ਜਿਹੜਾ ਚੰਨੀ ਸਾਹਿਬ ਮੀਟਿੰਗਾਂ ਕਰਕੇ ਆਏ ਜਾ ਕੇ, ਕਿਤੇ ਗ੍ਰਹਿ ਮੰਤਰੀ ਨੂੰ ਮਿਲ ਪਏ, ਕਿਤੇ ਮੁੱਖ ਮੰਤਰੀ ਨੂੰ ਮਿਲ ਪਏ, ਉਹਦੇ 'ਚ ਕੀ ਗੱਲਬਾਤ ਹੋਈ? ਇਸ ਤੋਂ ਇਲਾਵਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਮਸਲੇ ਤੇ ਚਰਚਾ ਹੋਊ, ਲੇਕਿਨ ਚਰਚਾ ਦਾ ਤੂੰ ਤੂੰ ਮੈਂ ਬਹੁਤ ਹੇਠਲੇ ਲੈਵਲ ਦੀਆਂ ਗੱਲਾਂ ਦੇ ਉੱਤੇ ਜਿਹੜੀ ਆਪਸ ਦੇ ਵਿੱਚ ਚੱਲੀ। ਇਹ ਅਸਲ ਦੇ ਵਿੱਚ ਅਟੈਂਸ਼ਨ ਸੀਕਿੰਗ ਹੈ ਜੀ, ਪੰਜਾਬ ਦੇ ਮਸਲਿਆਂ ਤੋਂ ਧਿਆਨ ਹਟਾਉਣ ਦੇ ਲਈ ਇੱਕ ਲਿਖੀ ਲਿਖਾਈ ਸਕ੍ਰਿਪਟ ਹੈ ਜਿਹਦੇ ਤਹਿਤ ਰਲੇ ਹੋਏ ਨੇ। ਹਕੀਕਤ ਇਹ ਹੈ ਗਿੱਲ ਸਾਹਿਬ ਇਹ ਕਹਿੰਦੇ ਸੀਗੇ ਕੈਪਟਨ ਅਮਰਿੰਦਰ ਸਿੰਘ ਨੂੰ ਰਲਿਆ ਹੋਇਆ, ਉਹ ਤਾਂ ਚਲੋ ਸੀਗਾ ਹੀ ਸੀਗਾ, ਬਾਕੀ ਵੀ ਇਸ ਰੂਪ ਦੇ ਵਿੱਚ ਸਾਹਮਣੇ ਆ ਜਿਹੜਾ ਮਸਲਾ ਉਹ ਆ ਰਿਹਾ ਗਾ ਜੀ। ਛਾਲਾਂ ਵੱਜ ਰਹੀਆਂ ਵੱਡੀਆਂ ਵੱਡੀਆਂ। ਜੱਗਾ ਹਿੱਸੋ ਵਾਲੀ ਆ MLA ਇੱਕ ਜਿਹਦੇ ਪੈਰ ਥੱਲੇ ਵਟੇਰਾ ਆਇਆ ਸੀ, ਹੁਣ ਕਹਿੰਦੇ ਚੰਨੀ ਦੇ ਗੁਣ ਗਾਇਨ ਕਰੀ ਗਿਆ ਉੱਥੇ ਵਿਧਾਨ ਸਭਾ 'ਚ। ਜੀ ਜੀ, ਉਹਨੇ ਬੜੀ ਆਮ ਆਦਮੀ ਪਾਰਟੀ ਦੀ ਪੋਜੀਸ਼ਨ ਹੱਥੋਂ ਹੀ ਨਹੀਂ ਬਣਾਈ। ਜਦੋਂ ਚਰਨਜੀਤ ਚੰਨੀ ਗੱਲਾਂ ਕਰਦਾ ਸੀ, ਚਰਨਜੀਤ ਚੰਨੀ ਇੱਕ ਬੜੀ ਗੱਲ ਕਰਦਾ, ਮੈਂ ਆਮ ਆਦਮੀ, ਮੈਂ ਗਰੀਬ ਘਰ ਦਾ ਮੁੰਡਾ, ਹਾਲਾਂਕਿ ਦੱਸ ਇਹਦੀ ਜਿਹੜੀ ਕੋਠੀ ਆ ਉਹ ਦੇਖਣ ਵਾਲੀ ਆ ਗਿੱਲ ਸਾਹਿਬ। ਔਰ ਜਦੋਂ ਇਹ ਪ੍ਰਧਾਨ ਬਣਿਆ ਸੀ ਉੱਥੇ ਨਗਰ ਕੌਂਸਲ ਦਾ, ਉਸ ਤੋਂ ਬਾਅਦ ਤਾਂ ਪੌ ਬਾਰਾਂ ਨੇ, ਲੇਕਿਨ ਫਿਰ ਵੀ ਉਹ ਜਿਸ ਤਰ੍ਹਾਂ ਗੱਲ ਕਰਦੇ ਨੇ ਆਮ ਆਦਮੀ ਦੀ, ਤਾਂ ਜੱਗਾ ਹਿੱਸੋਵਾਲ ਜਿਹੜਾ ਰਾਏਕੋਟ ਤੋਂ ਜਿੱਤਿਆ ਹੋਇਆ ਵਿਧਾਇਕ ਆ, ਉਹ ਜਾ ਕੇ ਕਹਿੰਦਾ ਵੀ ਵਾਕਈ ਆਮ ਆਦਮੀ ਆ ਜੀ, ਇਹ ਤਾਂ ਬੜਾ ਵਧੀਆ ਕੰਮ ਕਰਦਾ, ਮੈਂ ਪ੍ਰਭਾਵਿਤ ਹਾਂ ਇਹਦੇ ਤੋਂ। ਤਾਂ ਜਾਣੀ ਕਿ ਉਹਨੇ ਸਿੱਧੇ ਸਿੱਧੇ ਢੰਗ ਦੇ ਨਾਲ ਇਹ ਸੰਕੇਤ ਦੇ ਤੇ ਕਿ ਆਉਣ ਵਾਲੇ ਦਿਨਾਂ 'ਚ ਉਹ ਵੀ ਕਾਂਗਰਸ ਜੁਆਇਨ ਕਰਨ ਜਾ ਰਿਹਾ ਗਾ, ਔਰ ਉਹਨੇ ਇਹ ਗੱਲ ਦੀ ਹਾਮੀ ਵੀ ਭਰਤੀ ਕਿ ਚਲੋ ਜੀ ਮੈਂ ਤਾਂ ਜਾ ਰਿਹਾ ਗਾ। ਔਰ ਉਹ ਇਹ ਵੀ ਕਹਿੰਦਾ ਭਗਵੰਤ ਮਾਨ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਬਣਾਇਆ ਜਾਣਾ ਚਾਹੀਦਾ ਸੀ, ਲੇਕਿਨ ਸਾਡੇ ਵੀ ਨੇੜੇ ਹੀ ਰਾਏਕੋਟ ਜੀ, ਇਹ MLA ਸਾਹਿਬ ਪੁੱਛਿਆ ਪਾਛਿਆ ਵੀ ਚੰਗੀ ਦੇ ਦਿੰਦੇ ਨੇ। ਸੋ ਇਹ ਜੀ ਜੀ ਜੀ, ਔਰ ਇਹ ਜਿਹੜੀ ਸਥਿਤੀ ਹੈ ਹੁਣ ਉਹ ਇਹ ਹੈਗੀ ਕਿ ਆਮ ਆਦਮੀ ਪਾਰਟੀ ਦੇ ਵੀ ਖਿਲਾਰੇ ਪੈਂਦੇ ਨਜ਼ਰ ਆ ਰਹੇ ਨੇ, ਜਿਹੜੇ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਜਿਹੜੇ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਹੋਊਗੀ, ਉਹ ਆਪ ਹੀ ਖਿੰਡਦੇ ਨਜ਼ਰ ਆ ਰਹੇ ਨੇ। ਔਰ ਲੋਕਾਂ ਨਾਲ ਧੋਖਾ ਗੱਲ ਸਾਹਿਬ ਸਿੱਧੇ ਤੌਰ ਦੇ ਉੱਤੇ, ਤੇ ਲੋਕਾਂ ਨੂੰ ਵੀ ਉੱਥੇ ਕਾਂਗਰਸ ਦਾ ਬੰਦਾ ਵੀ ਸੀਗਾ ਨਾ, ਉਹਨਾਂ ਨੇ ਜੱਗਾ ਹਿੱਸੋਵਾਲ ਨੂੰ ਤਾਂਹੀਓ ਵੋਟਾਂ ਪਾਈਆਂ, ਰੂਬੀ ਨੂੰ ਤਾਂਹੀਓ ਵੋਟਾਂ ਪਾਈਆਂ ਕਿ ਉਹਨਾਂ ਨੂੰ ਉਸ ਵਕਤ ਕਾਂਗਰਸ ਨਹੀਂ ਚੰਗੀ ਲੱਗੀ, ਤਾਂ ਇਹਨਾਂ ਨੇ 5 ਸਾਲ ਦੀ ਟਰਮ ਵੀ ਪੂਰੀ ਨਹੀਂ ਕੀਤੀ ਔਰ ਕਾਂਗਰਸ ਦੇ ਗੁਣਗਾਨ ਕਰਨ ਲੱਗ ਗਏ। ਸੋ ਇਸ ਕਰਕੇ ਇਹ ਜਿਸ ਤਰੀਕੇ ਦੇ ਨਾਲ ਛਾਲਾਂ ਵੱਜ ਰਹੀਆਂ, ਕਾਂਗਰਸ ਵਾਲੇ ਉੱਧਰ ਜਾ ਰਹੇ, ਉੱਧਰੋਂ ਇੱਧਰ ਆ ਰਹੇ ਨੇ, ਇਹ ਸਾਰਾ ਵੋਟਾਂ ਨੂੰ ਲੈ ਕੇ ਅਸਲ ਦੇ ਵਿੱਚ ਹੋ ਰਿਹਾ ਵੀ ਦੁਬਾਰੇ ਕਿਵੇਂ ਸੀਟ ਪੱਕੀ ਹੋਵੇ। ਜਿਹਨੂੰ ਲੱਗਦਾ ਮੇਰੀ ਇੱਧਰੋਂ ਪੱਕੀ ਹੋ ਜਾਊ ਉੱਧਰ ਨੂੰ ਜਾ ਰਿਹਾ, ਜਿਹਨੂੰ ਲੱਗਦਾ ਇੱਧਰੋਂ ਉੱਧਰ ਨੂੰ ਜਾ ਰਿਹਾ ਜੀ। ਅੱਛਾ, ਇੱਕ ਦੱਸਿਓ ਵੀ ਸੁਖਪਾਲ ਸਿੰਘ ਖਹਿਰਾ ਚੁੱਪ ਵੀ ਨੇ ਜ਼ਿਆਦਾ, ਨਵਜੋਤ ਸਿੱਧੂ ਬਣਿਆ ਤੇ ED ਨੇ ਗ੍ਰਿਫਤਾਰ ਕਿਉਂ ਕਰ ਲਿਆ, ਕੀ ਗੱਲ ਹੋਈ? ਜੀ ਜੀ ਗਿੱਲ ਸਾਹਿਬ, ਦੇਖੋ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਗ੍ਰਿਫਤਾਰੀ ਹੋਈ ਆ ਉਹ ਹੋਈ ਉਸੇ ਕੇਸ ਦੇ ਵਿੱਚ ਆ ਜਿਹੜਾ ਮਨੀ ਲਾਂਡਰਿੰਗ ਦਾ ਕੇਸ ਸੀਗਾ, ਡਰੱਗਸ ਦੇ ਨਾਲ ਜੁੜਿਆ ਹੋਇਆ ਮਸਲਾ ਸੀਗਾ। ਉਸ ਕੇਸ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੂੰ ਪਹਿਲਾਂ ਵੀ ਸੰਮਨ ਹੋਏ ਕਈ ਵਾਰ, ਔਰ ਮਾਰਚ ਮਹੀਨੇ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਘਰ ਛਾਪੇਮਾਰੀ ਵੀ ਹੋਈ ਔਰ ਉਦੋਂ ਕਾਫੀ ਤਲਾਸ਼ੀ ਵਗੈਰਾ ਵੀ ਹੋਈ, ਫਾਜੀ ਪਾਸਪੋਰਟ ਦੀ ਚਰਚਾ ਵੀ ਚੱਲਦੀ ਸੀ, ਹਾਲਾਂਕਿ ਉਹ ਗੱਲ ਨਹੀਂ ਸੀ, ਉਹ ਫੇਕ ਸੀਗੀ ਗੱਲ। ਤਾਂ ਕੁੱਲ ਮਿਲਾ ਕੇ ਗੱਲ ਸਾਹਿਬ ਸਥਿਤੀ ਇਹ ਆ, ਇੱਕ ਤਾਂ ਇਤਫਾਕ ਮੈਂ ਦੇਖਦਾ ਗਾ ਕਿ ਪਿਛਲੀ ਵਾਰ ਜਿਸ ਦਿਨ ਸੁਖਪਾਲ ਸਿੰਘ ਖਹਿਰਾ ਦੇ ਘਰ ਰੇਡ ਪਈ ਸੀ ਉਸ ਦਿਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ, ਅੱਜ ਜਿਸ ਦਿਨ ਸੁਖਪਾਲ ਸਿੰਘ ਖਹਿਰਾ ਨੂੰ ਗ੍ਰਿਫਤਾਰ ਕੀਤਾ ਗਿਆ ਉਸ ਦਿਨ ਵੀ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਸੀ। ਸੋ ਹੈ ਤਾਂ ਜੀ ਬਹੁਤ ਬਹੁਤ ਗਲਤ ਕਾਰਵਾਈ ਆ ਸੈਂਟਰ ਦੀ, ਪੰਜਾਬ ਉਹਨਾਂ ਨੂੰ ਪਤਾ ਸੀ ਕਿ ਪੰਜਾਬ ਦੇ ਵਿੱਚੋਂ ਖੇਤੀ ਕਾਨੂੰਨਾਂ ਦੇ ਖਿਲਾਫ ਅੱਜ ਪੰਜਾਬ ਵਿਧਾਨ ਸਭਾ 'ਚ ਆਵਾਜ਼ ਉੱਠਣੀ ਆ, ਇਹ ਤਾਂ ਚਲੋ ਇਹਨਾਂ ਨੇ ਆਪਸੀ ਤੂੰ ਤੂੰ ਮੈਂ ਦੇ ਵਿੱਚ ਇਹ ਮਸਲੇ ਰੋਲਤੇ, ਅਦਰਵਾਈਜ਼ ਜੇ ਵਧੀਆ ਸਟੈਪ ਸੀਗਾ ਜੇ ਸਰਬ ਸੰਮਤੀ ਦੇ ਨਾਲ ਸਾਰੀ ਪੰਜਾਬ ਦੀ ਵਿਧਾਨ ਸਭਾ ਘੱਟੋ ਘੱਟ 114-15 MLA ਇਕੱਠੇ ਹੋ ਕੇ ਇਹ
ਗੱਲ ਕਰਦੇ ਕਿ ਭਾਈ BSF ਸਾਡੇ ਕਿਉਂ ਆ ਰਹੀ ਆ, ਸਾਡੀ ਪੰਜਾਬ ਪੁਲਿਸ ਹੈਗੀ ਆ, ਇਹ ਗੱਲ ਕਰਦੇ ਇਕੱਠੇ ਹੋ ਕੇ ਕਿ ਖੇਤੀ ਕਾਨੂੰਨਾਂ ਦੇ ਮਸਲੇ ਦੇ ਉੱਤੇ ਜੇ ਨਹੀਂ ਰੱਦ ਕਰਦੇ ਤਾਂ ਅਸੀਂ ਪਾਰਲੀਮੈਂਟ ਮੂਹਰੇ ਬੈਠਾਂਗੇ, ਕਿਸਾਨਾਂ ਨੂੰ ਨਹੀਂ ਜਾਣ ਦਿੰਦੇ ਅਸੀਂ ਜਾਵਾਂਗੇ, ਸਾਨੂੰ ਰੋਕੋ। ਤਾਂ ਇਹ ਸਾਰੇ ਮਸਲੇ ਦੇ ਉੱਤੇ ਉਹਨਾਂ ਨੇ ਧਿਆਨ ਦੂਜੇ ਪਾਸੇ ਸੈਂਟਰ ਦੀਆਂ ਏਜੰਸੀਆਂ ਨੂੰ ਲਾਉਣ ਲਈ ਸੁਖਪਾਲ ਖਹਿਰਾ ਨੂੰ ਅਰੈਸਟ ਕੀਤਾ। ਦੇਖੋ ਇਹ ਗਲਤ ਹੈ, ਜੇ ਸੁਖਪਾਲ ਸਿੰਘ ਖਹਿਰਾ ਭਾਜਪਾ ਜੁਆਇਨ ਕਰ ਜੇ ਫਿਰ ਉਹ ਦੁੱਧ ਧੋਤਾ ਹੋ ਜੂ, ਫਿਰ ਉਹ ਬਹੁਤ ਵਧੀਆ ਹੋ ਜੂ। ਤੇ ਹੁਣ ਜਦੋਂ ਉਹ ਪਿਛਲੇ ਸਮੇਂ ਦੇ ਵਿੱਚ ਬੋਲ ਰਿਹਾ ਸੀ ਤਾਂ ਮਨੀ ਲਾਂਡਰਿੰਗ ਦੇ ਮਸਲੇ 'ਚ ਉਹਦੀ ਅਰੈਸਟ ਹੋਈ ਹੈ, ਔਰ ਇਹਦੇ 'ਚ ਆਮ ਆਦਮੀ ਪਾਰਟੀ ਨੂੰ ਮੈਨੂੰ ਲੱਗਦਾ ਕਿਤੇ ਨਾ ਕਿਤੇ ਚੇਕ ਲੱਗਣਾ ਜਿਹੜਾ ਉਹ ਸੈਂਟਰ ਦੀਆਂ ਏਜੰਸੀਆਂ ਚਾਹੁੰਦੀਆਂ ਨੇ। ਕਿਉਂਕਿ ਜਿਹੜਾ ਗਿੱਲ ਸਾਹਿਬ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ, ਇਹ ਮਸਲਾ ਜਦੋਂ ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਦੇ ਵਿੱਚ ਸੀਗੇ, ਉਸ ਵਕਤ ਉਹਨਾਂ ਨੇ ਸ਼ਾਇਦ ਅਮਰੀਕਾ ਦਾ ਇੱਕ ਦੌਰਾ ਕੀਤਾ ਸੀ, ਉਸ ਵਕਤ ਕੁਛ ਪੈਸੇ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਨੂੰ ਫੰਡ ਦੇ ਰੂਪ ਦੇ ਵਿੱਚ ਆਏ ਸੀ, ਔਰ ਉਹ ਏਡ ਗੇਟ ਆ ਜਿਹੜਾ ਮਨੀ ਲਾਂਡਰਿੰਗ ਦੇ ਨਾਲ ਉਹ ਜੁੜਦਾ ਗਾ। ਤਾਂ ਇਹ ਮਸਲਾ ਗਾ ਜਿਹੜਾ ਇਸ ਰੂਪ ਦੇ ਵਿੱਚ ਜਿਹੜੀ ਐਨਫੋਰਸਮੈਂਟ ਡਾਇਰੈਕਟੋਰੇਟ ਆ ਉਹ ਇਹਨੂੰ ਵਧਾ ਚੜਾ ਕੇ ਪੇਸ਼ ਕਰਦੀ ਆ। ਦੂਸਰਾ ਜਿਹੜਾ ਮੈਨੂੰ ਗੱਲ ਇੱਕ ਇਹ ਵੀ ਲੱਗਦੀ ਆ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਤਾਂ ਅੱਜ ਕੱਲ੍ਹ ਪੰਜੇ ਉਂਗਲਾਂ ਸੈਂਟਰ ਵਾਲੇ ਪਾਸਿਓਂ ਘਿਓ ਚ ਨੇ, ਔਰ ਉਹਨਾਂ ਦੀ ਬਹੁਤ ਨੇੜਤਾ ਸੈਂਟਰ ਵਾਲਿਆਂ ਨਾਲ, ਤੇ ਇਧਰੋਂ ਖਹਿਰਾ ਸਾਹਿਬ ਦੀ ਪਿਛਲੇ ਦਿਨਾਂ ਤੋਂ ਬਹੁਤ ਨੇੜਤਾ ਬਣੀ ਹੋਈ ਸੀ ਕਪਤਾਨ ਸਾਹਿਬ ਦੇ ਨਾਲ। ਤਾਂ ਅਜਿਹੇ ਚ ਖਹਿਰਾ ਹੋਣਾ ਦੀ ਗ੍ਰਿਫਤਾਰੀ ਆ ਜਿਹੜੀ ਉਹ ਇਸ ਰੂਪ ਦੇ ਵਿੱਚ ਵੀ ਹੋ ਸਕਦੀ ਆ ਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਇਹਨੂੰ ਕਿਹਾ ਹੋਵੇ ਕਿ ਭਾਜਪਾ ਚ ਜਾਂ ਨਵੀਂ ਪਾਰਟੀ ਦੇ ਵਿੱਚ ਚੱਲੀਏ ਜਾਂ ਕੀ ਮਸਲਾ, ਕਿਉਂਕਿ ਇਹ ਸੌਖੀ ਗੱਲ ਨਹੀਂ ਹੈ ਗਿੱਲ ਸਾਹਿਬ ਆ ਦਿਨਾਂ ਚ। ਖਹਿਰਾ ਜਿਵੇਂ ਤੁਸੀਂ ਕਿਹਾ ਚੁੱਪ ਵੀ ਹੈ, ਦੂਸਰਾ ਇਹ ਆ ਕਿ ਕੈਪਟਨ ਅਮਰਿੰਦਰ ਦੇ ਬਹੁਤ ਨੇੜੇ ਆ ਖਹਿਰਾ, ਉਹਨੂੰ ਜਿਸ ਤਰੀਕੇ ਨਾਲ ਹੈਲੀਪੈਡ ਦੇ ਉੱਤੇ ਲਿਜਾ ਕੇ ਜੁਆਇਨ ਕਰਾਈ ਗਈ ਕਾਂਗਰਸ, ਹਾਲਾਂਕਿ ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਸੀ ਕਿ ਜਿਹੜਾ ਵਿਰੋਧੀ ਧਿਰ ਦਾ ਆਗੂ ਹੋਵੇ ਉਸੇ ਕਾਰਜਕਾਲ ਦੌਰਾਨ ਉਹੀ ਸੱਤਾਧਾਰੀ ਧਿਰ ਦੇ ਨਾਲ ਹੱਥ ਮਿਲਾਵੇ। ਤਾਂ ਕੈਪਟਨ ਅਮਰਿੰਦਰ ਸਿੰਘ ਜਿੰਨੇ ਗੇੜੇ ਮਾਰ ਕੇ ਆਇਆ ਸੈਂਟਰ ਵਾਲਿਆਂ ਦੇ, ਜਿਸ ਤਰੀਕੇ ਨਾਲ ਡਵਾਲ ਹੋਰਾਂ ਨੂੰ ਮਿਲ ਕੇ ਆਇਆ, ਤਾਂ ਜੇ ਕੈਪਟਨ ਚਾਹੇ ਤਾਂ ਮੈਨੂੰ ਲੱਗਦਾ ਨਹੀਂ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਗ੍ਰਿਫਤਾਰੀ ਕਰਦੀ। ਖੈਰ ਜੋ ਵੀ ਹੈ ਇਹ ਬਹੁਤ ਗਲਤ ਹੈ ਜੀ, ਸੈਂਟਰ ਦੀ ਕਾਰਵਾਈ, ਇਨਫੋਰਸਮੈਂਟ ਡਾਇਰੈਕਟੋਰੇਟ ਦੀ ਕਾਰਵਾਈ ਗਲਤ ਹੈ, ਔਰ ਇਹ ਕੇਂਦਰੀ ਏਜੰਸੀਆਂ ਵਿਰੋਧੀਆਂ ਖਿਲਾਫ਼ ਭਾਜਪਾ ਵਰਤ ਰਹੀ ਆ ਜੀ। ਫਿਰੋਜ਼ਪੁਰ ਵਾਲੀ ਘਟਨਾ ਦੀ ਨੋਨੀ ਮਾਨ ਉਹਨਾਂ ਦੀ ਵੀ ਜਿਹੜੀ ਖਿਲਾਫ ਕੇਸ ਦੀ ਗੱਲ ਹੈ, ਅਤੇ ਇੱਕ ਅਨਿਲ ਜੋਸ਼ੀ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਲੀਡਰਸ਼ਿਪ ਰਾਜਸਥਾਨ 'ਚ ਕਿਤੇ ਮੱਥਾ ਵੀ ਟੇਕਣ ਗਏ ਹੋਏ ਸੀ, ਜਿੱਥੇ ਜੋਸ਼ੀ ਕਹਿ ਰਿਹਾ ਪਿੱਛੇ ਖੜ੍ਹਾ ਬਈ ਨਾਰੀਅਲ ਉੱਚਾ ਕਰਕੇ ਰੱਖ, ਤੁਰੇ ਜਾਂਦੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹਨਾਂ ਨੇ ਹੱਥ 'ਚ ਲਮਕਾ ਲਿਆ ਅਤੇ ਬਾਹਰਲੇ ਬੰਨੇ, ਉਹ ਕਹਿੰਦਾ ਨਾਰੀਅਲ ਉੱਚਾ ਚੱਕ ਕੇ ਰੱਖੋ ਜੀ, ਆਪਣੀ ਛਾਤੀ ਦੇ ਬਰਾਬਰ ਪ੍ਰਧਾਨ ਸਾਹਿਬ ਸਤਿਕਾਰ ਕਰੋ, ਅਤੇ ਨੋਨੀ ਮਾਨ ਉਹਨਾਂ ਦੇ ਨਾਲ ਹੀ ਸੀ। ਹੁਣ ਨੋਨੀ ਮਾਨ ਦੇ ਖਿਲਾਫ਼ ਕੇਸ ਵੀ ਦਰਜ ਹੋ ਗਿਆ ਜੀ। ਜੀ ਜੀ ਗੱਲ ਸਾਹਿਬ, ਦੇਖੋ ਜਿਹੜਾ ਉਹ ਸੁਖਬੀਰ ਬਾਦਲ ਵੀ ਸੀ, ਜਿਵੇਂ ਤੁਸੀਂ ਜਿਹੜੀ ਜ਼ਿਕਰ ਕੀਤਾ, ਅਨਿਲ ਜੋਸ਼ੀ ਵੀ ਸੀ, ਇਹ ਤੀਰਥ ਯਾਤਰਾ ਦੇ ਉੱਤੇ ਗਏ ਸੀ, ਔਰ ਇਹਨਾਂ ਨੇ ਐਲਾਨ ਵੀ ਕੀਤਾ ਆ ਕੇ ਵੀ ਜਿਵੇਂ ਪਹਿਲਾਂ ਅਸੀਂ ਬੱਸਾਂ ਚਲਾਈਆਂ ਸੀ ਤੀਰਥ ਯਾਤਰਾ ਤੇ ਜਾਣ ਲਈ, ਜੇ ਸਾਡੀ ਸਰਕਾਰ ਬਣ ਗਈ ਉਵੇਂ ਚਲਾਵਾਂਗੇ। ਨਾਲ ਗਿੱਲ ਸਾਹਿਬ ਇਹ ਵੀ ਆ ਵੀ ਸਰਕਾਰੀ ਬੱਸਾਂ ਉਦੋਂ ਵੀ ਸਰਕਾਰੀ ਚਲਾਈਆਂ, ਆਪਦੇ ਵਾਲੀਆਂ ਨੀ, ਤਾਂ ਕਿਹਨੇ ਰੋਕਿਆ ਇਹਨਾਂ ਨੂੰ ਹੁਣ ਆਪਦੇ ਵਾਲੀਆਂ ਭੇਜ ਦੇਣ। ਖੈਰ ਤਾਂ ਮਸਲਾ ਗਿੱਲ ਸਾਹਿਬ ਇਹ ਹੈ, ਜਿਹੜਾ ਨੋਨੀ ਮਾਨ ਦੇ ਖਿਲਾਫ਼ ਮਾਮਲਾ ਦਰਜ ਹੋਇਆ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ ਕਿ ਫਿਰੋਜ਼ਪੁਰ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੱਲ੍ਹ ਆਉਣਾ ਸੀ, ਹਰਸਿਮਰਤ ਕੌਰ ਬਾਦਲ ਆਈ, ਉੱਥੇ ਕਿਸਾਨ ਪਹੁੰਚੇ ਸੀ, ਆਗੂ ਪਹੁੰਚੇ ਸੀ ਵੀ ਅਸੀਂ ਸਵਾਲ ਜਵਾਬ ਕਰਨੇ ਨੇ, ਪਹਿਲਾਂ 3 ਘੰਟੇ ਉਹਨਾਂ ਨੂੰ ਰੋਕੀ ਰੱਖਿਆ, ਬਾਅਦ 'ਚ ਇਹਨਾਂ ਨੇ ਹਰਸਿਮਰਤ ਕੌਰ ਬਾਦਲ ਨੂੰ ਲੰਘਾ ਤਾ, ਕਿਉਂਕਿ ਹੇਠ ਹੀ ਸਮਝਦੇ ਨੇ, ਚਾਹੇ ਉਹ ਨੋਨੀ ਮਾਨ ਹੋਵੇ, ਚਾਹੇ ਉਹ ਭੁੰਦੜ ਸਾਹਿਬ ਹੋਣ, ਚਾਹੇ ਚੀਮਾ ਸਾਹਿਬ ਹੋਣ, ਚਾਹੇ ਉਹ ਚੰਦੂ ਮਾਜਰਾ ਹੋਵੇ, ਹੋਰ ਹੋਣ, ਹਰਸਿਮਰਤ ਨੂੰ ਨੀ ਸਵਾਲ ਪੁੱਛਣ ਦਿੰਦੇ। ਤਾਂ ਇਹਨਾਂ ਨੇ ਹਰਸਿਮਰਤ ਕੌਰ ਬਾਦਲ ਲੰਘਾਤੀ, ਔਰ ਨੋਨੀ ਮਾਨ ਆਪ ਅੱਗੇ ਆ ਗਿਆ ਜੀ ਗੱਡੀ ਲੈ ਕੇ, ਔਰ ਕਿਸਾਨਾਂ ਨੇ ਉਹਦੀ ਗੱਡੀ ਘੇਰਨ ਦੀ ਕੋਸ਼ਿਸ਼ ਕੀਤੀ, ਤਾਂ 3 ਕਿਸਾਨਾਂ ਨੂੰ ਜਿਹੜਾ ਉਹ ਗੱਡੀ ਦੇ ਬੋਨਟ ਦੇ ਉੱਤੇ ਬਹਾ ਕੇ 1.5 ਕਿਲੋਮੀਟਰ ਤੱਕ ਇਹ ਲੈ ਗਏ ਕਰੀਸ ਕੇ, ਔਰ ਹਵਾਈ ਫਾਇਰ ਵੀ ਕੀਤੇ। ਉਸ ਮਸਲੇ ਦੇ ਵਿੱਚ ਕਿਸਾਨਾਂ ਨੇ ਧਰਨਾ ਲਾਇਆ ਸੀ, ਜਿਹਦੇ 'ਚ ਨੋਨੀ ਮਾਨ ਦੇ ਖਿਲਾਫ਼ ਜਿਹੜਾ ਕੈਂਡੀਡੇਟ ਵੀ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਖਿਲਾਫ਼ 307 ਇਰਾਦਾ ਕਤਲ ਦਾ ਕੇਸ ਆ ਜਿਹੜਾ ਉਹ ਅੱਜ ਰਜਿਸਟਰ ਹੋਇਆ, ਉਹਦੇ ਡਰਾਈਵਰ ਦੇ ਖਿਲਾਫ਼ ਵੀ ਜਿਹੜਾ ਗੱਡੀ ਲੈ ਕੇ ਗਿਆ 1.5 ਕਿਲੋਮੀਟਰ ਤੱਕ, ਉਹਦੇ ਖਿਲਾਫ਼ ਵੀ ਇਸੇ ਧਾਰਾ ਤਹਿਤ ਕੇਸ ਦਰਜ ਹੋ ਗਿਆ। ਹਾਲਾਂਕਿ ਕਿਸਾਨ ਇਹ ਵੀ ਕਹਿ ਰਹੇ ਨੇ ਕਿ ਉੱਥੋਂ ਦਾ ਇੱਕ ਸਾਬਕਾ MLA ਆ ਜਿੰਦੂ, ਉਹਦੇ ਖਿਲਾਫ਼ ਵੀ ਕੇਸ ਆ ਜਿਹੜਾ ਉਹ ਦਰਜ ਕੀਤਾ ਜਾਵੇ, ਉਹ ਇਸ ਮੰਗ ਨੂੰ ਲੈ ਕੇ ਪ੍ਰੋਟੈਸਟ ਕਰ ਰਹੇ ਨੇ ਜੀ। ਅੱਜ ਹਰਸਿਮਰਤ ਕੌਰ ਬਾਦਲ ਦਾ ਦੌਰਾ ਵੀ ਸੀ ਗਿੱਲ ਸਾਹਿਬ ਮਾਨਸਾ ਏਰੀਏ ਦੇ ਵਿੱਚ, ਉੱਥੇ ਵੀ ਮੂਹਰੇ ਫਿਰ ਕਿਸਾਨਾਂ ਨੇ ਕਿਹਾ ਕਿ ਕੱਲ੍ਹ ਜੋ ਫਿਰੋਜ਼ਪੁਰ ਹੋਇਆ ਉਹਦੇ ਵਿਰੋਧ 'ਚ ਅੱਜ ਅਸੀਂ ਹਰਸਿਮਰਤ ਕੌਰ ਬਾਦਲ ਤਾਂ ਇੱਥੇ ਘਰਾਓ ਕਰਾਂਗੇ, ਤੇ ਹਰਸਿਮਰਤ ਕੌਰ ਬਾਦਲ ਨੂੰ ਦੌਰਾ ਰੱਦ ਕਰਨਾ ਪਿਆ ਜੀ। ਯੂਪੀ ਦੇ ਵਿੱਚ ਇੱਕ ਮੁਸਲਮਾਨ ਨੌਜਵਾਨ ਦੀ ਮੌਤ ਹੋਈ ਆ, ਉਹ ਕੀ ਮਾਮਲਾ ਜੀ?
जी जी गिल साहब, यह मामला काफी भक चुकया जी उत्तर प्रदेश के, यह ना मुसलमान नौजवान की जी मौत हुई आत पुलिस हिरासत हुई है जी, सब तो माड़ी गल है। और पुलिस जी कहानी बना रही है वह लोगों जच नहीं रही। मसला यह होया गिल साहब, यह मुंडे की 28 साल की उम्र है, इन्हों एरिए नेड़े तेड़े एक लड़की है जी पिछले दिनों दे घरों चली गई और पुलिस को रिपोर्ट दर्ज करवाई और मुंडे के उत्ते शक जाहिर किया, जिदे चों पुलिस इस मुंडे नू चक लियाई, लिया के जिहड़ी एक गल इह कि घरों अरैसट करके लियाई और उस तो बाद बाप थाने पहुंचिया, बाप नू मोड़ दिता गया अगले दिन, हालांकि क्योंकि 24 घंटे तो बाद वैसे पुलिस रख नहीं सकती, उन्हें कोर्ट च पेश करना पैंदा, लेकिन इन्हू रख्या गया नौजवान नू। उस तो बाद पुलिस ने दस्या कि इहदी खुदकुशी कर ली है, इहदी मौत हो गई और पुलिस का कहना यह है कि वाशरूम दे विच गया, इन्हें कोट पाया होया सी, कोट दे विचों जैकट पाई हुई सी, जिहड़ी जैकट दे विचों धागा कढ़िया गिल साहब, रस्सी कढ़ी और उहदे जैकट दे नाल इहने खुदकुशी कीती आ। हुण जैकट दे विचों एड्डी वड्डी रस्सी किवें निकल आई, किस तरीके दे नाल वाशरूम दे विच टूटी नाल उहने फाहा लिया, यह मसला काफी ज्यादा सवाल आ जिहड़े खड़े करता है। अलताफ 22 सालों का यह मुंडा गा और उत्तर प्रदेश के कासगंज के नाल मसला जुड़िया होया गा जी। ये भी पता लग्या जी भई भाजपा की कार्यकारिणी दे विच मोदी उन्हां ने थापी देती जिहड़ी योगी आदित्यनाथ नूं, ते योगी आदित्यनाथ 24 वाली इलैक्शन दे विच प्रधानमंत्री दा जिहड़ा कैंडीडेट हो सकता, यह भी अंदरों खबरां मिलियां जी। ते नाल ही आपां चलीए कि आ जिहड़ी DAP दी घाट है, यह भला किहड़ा रेह हुंदा है, इहनू DAP नू कहिंदे की ने, ये यूरिया है जां ये किसान खाद है, कई नौ हुंदे सी, मैं तां असीं तां भुल गए, हुण तुसीं समझायो। जी जी गिल साहब, यूरिया होर हुंदा गा जी, जिहड़ा ये DAP खाद है, यह डाइमोनिया फॉसफेट खाद आ गई, इहनू आपां कणक दे नाल पाउंदे आ, जदों कणक की बिजाई करते हैं, जिहड़ा कणक की बिजाई समय कणक च रला के बीजी जाती है, DAP डाइमोनिया फॉसफेट ये बीजी जाती है और इहदी घाट पै गई। यह असल दे विच गिल साहब सेंटर ने जान बुझ के मसला उलझाया गया किसानों के नाल, जिनी DAP चाहिए थी पंजाब नूं उतों बहुत घट DAP पंजाब नूं दित्ती, पिछले 6 महीने तो यह रौला पै रहा, हुण पंजाब सरकार की भी ये नलायकी आ, पंजाब सरकार की भी गलती आ, पंजाब सरकार दबाव नहीं पा सकी सेंटर से, स्टोर नहीं कर सकी, उदू बाद जिहड़ी चीज़ की थोड़ी जी घाट पै जी उहदी काला बाजारी शुरू हो जाती है, आड़तियां कोले जिन्हां कोले रैक आ गए उन्होंने अंदर बंद कर ली और महंगे भाव के उत्ते जिहड़ी DAP आ उह देनी शुरू कर दित्ती उन्होंने, तां काला बाजारी भी शुरू हो गई, अज भी 1500 बोरी फड़ी आ फिरोजपुर एरिए दे विच, होर बहुत सारे थावां दे उत्ते छापेमारी हो रही आ, फड़ियां भी जा रही काला बाजारी दे विच। हुण गल साहब मसला यह है कि खेतीबाड़ी यूनिवर्सिटी लुधियाणा कहती है कणक की बिजाई का जिहड़ा सब तो वधिया समा वह 15 अक्तूबर तो 15 नवंबर आ और अज 11 नवंबर लंघ चुकिया, दिन रह गए गिल साहब 4, उदू बाद 15 नवंबर तो बाद बिजाई होंदी आ, कणक हरी हो जाती है, सारा कुछ हो जाता पर उहदा झाड़ घट निकलता, DAP पूरा नहीं हो रहा, लगभग चौथा पांचवां हिस्सा DAP की घाट चल रही है, तो उन्होंने लैके किसान हरियाणे के भी पंजाब के भी सवेरे 4 बजे लाइना च लग जाते हैं, सोसायटिया च पहुँचती नहीं, जे ट्रेन पहुँचती है मानसा पहुंची, मोगे पहुंची, फिरोजपुर पहुंची, उत्थे किसानों ने ट्रेना घेर लिया, उत्थे भी हाहाकार मची हुई है। अज ये मसला गा जिहड़ा यह मसला पंजाब विधानसभा च भी उठा क्योंकि आम आदमी पार्टी वाले गई बोरिया लेके सी खाली DAP दी। जी गिल साहब, कंगना रणौत ने लाता ठुमका ते वरुण गांधी पै गया लखों, गल की होई है? जी जी गिल साहब, कंगना रणौत नूं ना पिछले दिनों दे विच अजे 4 दिन ही होए आ पद्म श्री का अवार्ड दिता केंद्र सरकार ने, जिहड़े अवार्ड दिते राष्ट्रपति साहब ने अपने घर कमलां दे नाल दिते ने, उहदे च कंगना रणौत नूं इनाम दिता गया। हुण इहनूं लैके बहुत सवाल खड़े हो गए, बहुत सारे लोगों नूं लगदा सी सोनू सूद नूं देणगे, सोनू सूद ने कहिंदे कोरोना दे दिनां दौरान लोकां दी बहुत सेवा कीती, पर सोनू सूद नूं इनाम तां की देना सी, उहदे मगर तां सरपाल सिंह खहिरा वांगू एजेंसियां पाई करदे ने। खैर, कंगना रणौत ने गिल साहब
एक बड़ा बेतुका बयान दिता। उन्हें एक हिंदी चैनल में इंटरव्यू दी, उन्हें कहा कि 1947 च आजादी नहीं मिली, वो पीक सी, असली आजादी कहती 2014 च मिली। 2014 च नरेंद्र मोदी प्रधानमंत्री बने। हुण जे 1947 की आजादी बहुत सारे लोग कह देने कि झूठी आजादी है, काली आजादी है, इथों तक कह दी तां भी मन लेंदे लोग, चलो अपनी अपनी सोच आ, पर यह कह देना कि 1947 च आजादी नहीं मिली वह भीक सी, असली आजादी 2014 दे विच मिली है जदों प्रधानमंत्री बनते ने नरेंद्र मोदी, तो इहनू लैके बहुत सारी स्थिति पैदा हो गई। हुण कंगना रनौत यही बयान अज तो महीना पहला दें, कोई गल नहीं थी, किसी ने नोटिस नहीं सी लेना, पर हुण ताजा ताजा उन्हों भारत का सब तो बड़ा अवार्ड पद्म श्री दे के हटे ने, हुण वो भारत की आजादी से सवाल खड़े करती है, तो इहनू लैके वरुण गांधी ने सवाल खड़े करते। वरुण गांधी का उन्हें उस तो बाद दोबारे जवाब दिता गया, साहब ट्विटर से तो है नहीं, बंद की हुई है, उन्हें होर सोशल मीडिया चैनलों राही वरुण गांधी का जवाब दिता और महात्मा गांधी से सवाल खड़े कर दते। उन्हें हुण इहदे चो गल ये समझ आउंदी है ना कि नत्थू राम गौंडसे की जिहड़ी विचारधारा है उन्हों अगे लिजाण वाले लोग ने जिहड़े उन्हां नूं अज सन्मानित किया जा रहा है। और हुण कांग्रेस पार्टी ने भी होर भी बहुत सारे लोगों ने सवाल खड़े किए, वरुण गांधी ने तो इतों तक कहता सी भी ये पागलपन है जां देश ध्रोह है, जिहदे च इउं लगता वा भी वरुण गांधी भाजपा तो परे जा रहा, कंगना रनौत तो उन्नी ज्यादा नेड़े जा रही हैगी, और जिवें उन्हों अवार्ड दिता गया उस तो उहदी कोई योग्यता लगती नहीं है, एको ही योग्यता गी कि वह गुणगान करती है भाजपा दे, वह गुणगान करती है नरेंद्र मोदी दी नीतियां दे जां नरेंद्र मोदी दे, तो भाजपा नूं मिल रहे जे लोग पसंद ने जी। अच्छा एक दस्यो कि फिरोजपुर जिले के जिहड़े 11 दागी पुलिस मुलाजम सी ਉਹ ਬਰਖਾਸਤ ਕਰ ਦਿੱਤੇ, ਹੋਇਆ ਕੀ ਹੈ? ਜੀ ਜੀ ਗਿੱਲ ਸਾਹਿਬ, ਇਹ ਨਾ ਅਸਲ ਦੇ ਵਿੱਚ ਜਿਹੜਾ ਮਸਲਾ ਹੈਗਾ, ਫਿਰੋਜ਼ਪੁਰ ਜ਼ਿਲ੍ਹੇ ਦੇ 11 ਦਾਗੀ ਪੁਲਿਸ ਮੁਲਾਜ਼ਮ ਬਰਖਾਸਤ ਕੀਤੇ ਗਏ ਨੇ। ਇਹ 11 ਦੇ 11 ਮੁਲਾਜ਼ਮ ਕਰਪਸ਼ਨ ਨਾਲ ਤੇ ਨਸ਼ਿਆਂ ਦੇ ਮਸਲੇ ਨਾਲ ਜੁੜੇ ਹੋਏ ਸੀ ਔਰ ਇਹਨਾਂ ਬਾਰੇ ਲਗਾਤਾਰ ਗੱਲ ਚੱਲ ਰਹੀ ਸੀ ਜੀ। ਪੰਜਾਬ ਦੇ ਵਿੱਚ ਹੋਰ ਵੀ ਕਈ ਸੀਨੀਅਰ ਪੁਲਿਸ ਅਫਸਰ ਨੇ, 103 ਸਜ਼ਾ ਜ਼ਾਬਤਾ ਪੁਲਿਸ ਮੁਲਾਜ਼ਮ ਨੇ, ਉਹਨਾਂ ਤੇ ਕਾਨੂੰਨੀ ਕਾਰਵਾਈ ਦੀ तलवार आ जिहड़ी लटक रही आ, पर फिरोजपुर दे विच इन्वेस्टिगेशन तो बाद इन्हां पुलिस मुलाजमान नूं बरखास्त कीता गया और इह वख-वख थाणियां दे विच दर्ज जिहड़ियां केस ने उहदे आधार दे उत्ते होया मसला कि इह नशा तस्करां नाल सांझ रखदे सीगे, इन्हां चों कुछ इन्हां चों नशा तस्करां दे नाल नाल करप्शन दे जिहड़े केस ने उहनां च इनवॉल्व सी। अज वी तरन तारन एरिए दे विच इक ASI गिल साहब उहदे ते दोष लगे ने कि उहने लखा रुपया लैके एक तस्कर नूं छड्डिया, और मोगा दे विच भी दो पुलिस मुलाजमान दे उत्ते जिहड़े इस तरह के इल्जाम अज लगे ने कि वह भी नशियां दे मसले दे विच इनवॉल्व ने। सो जदों कानून जिहड़ा जां राखी करन वाले जिहड़े पुलिस मुलाजम ने उही इनवॉल्व होण तां उहनां नूं सख्त सज़ा मिलनी चाहीदी आ जी। अखीर दे विच असाम दे विच फेर कहिंदे इक वड्डा एक्सीडेंट होया, उहदे बारे दस्सिओ जी। जी जी गिल साहब, ये बड़ी मंदभागी घटना जिहड़ी वापरी आ, असाम दे विच बड़ा एक्सीडेंट आ जिहड़ा इह होया, इन्हां दे विच छठ पूजा जिहड़ी उह चल रही है और छठ पूजा तों दे दौरान श्रद्धालु जा रहे सी आटो रिक्शा दे विच और उत्थे टक्कर हुई है असाम दे करीमगंज जिले दे विच। अज छठ पूजा तों बाद वापस परतदे समय सीमेंट नाल लद्दे होया इक ट्रक ते आटो रिक्शा दी आमो सामने टक्कर दे विच चार औरतां दो बच्चियां समेत 10 लोगों की जिहड़ी मौत हुई है, कुछ जख्मी भी हुए ने जी। धन्नवाद जी, ते कल नूं फेर मुड़दे आं 9:20 ते। शुभ शाम। शुक्रिया गिल साहब, तुहाडा ते सारे स्रोतियां दा भी बहुत बहुत धन्नवाद जी। इंग्लैंड दे विच जिहड़े हुण रेलवे मिनिस्टर ने तरमनजीत सिंह ढेसी तो उन्होंने तो यूनिवर्सिटी ऑफ ग्रीनविच ने रल के एक अजिहा तोहफा दिता है फौजियों के परिवारों को। बारे जब मैं उसनू फर्दर चैक किया जी, उन्होंने वैबसाइट बनाई है www.worldwar1.com ते जाके तुसी अपने पिंड वेख सकते हो,
ਜਲੰਧਰ ਤੇ ਲੁਧਿਆਣਾ ਜ਼ਿਲ੍ਹੇ ਦੇ ਸਾਰੇ ਪਿੰਡਾਂ ਦੇ ਜਿਹੜੇ ਫੌਜੀ ਵਰਲਡ ਵਾਰ ਪਹਿਲੀ 'ਚ ਗਏ ਉਹਨਾਂ ਦੇ ਨਾਂ ਨੇ 3,20,000 ਪੰਜਾਬੀ ਇਹਨਾਂ ਫੌਜੀਆਂ ਦੇ ਨਾਂ ਲੱਭੇ ਨੇ ਲਾਹੌਰ ਦੇ ਇੱਕ ਮਿਊਜ਼ੀਅਮ ਦੇ ਤਹਿਖਾਨੇ 'ਚ ਪਏ ਸੀ ਉੱਥੋਂ ਨਿਕਲੇ ਨੇ 97 ਸਾਲ ਹੋ ਗਏ ਉਹਦੇ ਵਿੱਚ ਇਹ ਪਿਆ ਨੂੰ ਹੁਣ ਇਹ 3,20,000 ਜਿਹੜੇ ਨਵੇਂ ਨਾਂ ਨੇ ਉਹਨਾਂ ਦੇ ਵਿੱਚ ਕੁਛ ਹੱਥ ਲਿਖਤ ਨੇ ਪਿੰਡ ਰੈਂਕ ਨਾਂ ਅਤੇ ਕੁਛ ਟਾਈਪ ਕੀਤੇ ਹੋਏ ਨੇ ਅਤੇ ਤੁਸੀਂ ਜੇ ਵੈਬਸਾਈਟ 'ਤੇ ਕਿਤੇ ਜਾਓ ਆਪਣੇ ਬਜ਼ੁਰਗਾਂ ਦਾ ਨਾਂ ਵੇਖਣਾ ਚਾਹੋ ਤਾਂ ਪੰਜਾਬ www.1.com ਪੰਜਾਬ ਵਰਲਡ ਵਾਰ 1.com ਇੱਥੇ ਤੁਸੀਂ ਜਾਓਗੇ ਤਾਂ ਨਾਂ ਤੁਹਾਡੇ ਬਜ਼ੁਰਗਾਂ ਦੇ ਇਹਦੇ ਵਿੱਚ ਦੋਨੇ ਜ਼ਿਲ੍ਹਿਆਂ ਦੇ ਵਿੱਚ ਇੱਕ ਤਾਂ ਲੈਂਦੇ ਪੰਜਾਬ ਦੇ ਸਿਆਲਕੋਟ ਜ਼ਿਲ੍ਹੇ ਦੀ ਗੱਲ ਆ 2310 ਨਾਂ ਜਲੰਧਰ ਦੇ ਨੇ 1750 ਨਾਂ ਲੁਧਿਆਣੇ ਦੇ ਨੇ ਪਿੰਡਾਂ ਦੇ ਡੋਟ ਲੱਗੇ ਹੋਏ ਨੇ ਜੇ ਤੁਸੀਂ ਉਹਨਾਂ ਨੂੰ ਕਲਿੱਕ ਕਰਦੇ ਹੋ ਸਾਰੇ ਪਿੰਡਾਂ ਦੇ ਨਾਂ ਗ੍ਰੀਨ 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 ਉਹਨਾਂ 'ਤੇ ਚਟਾਕ ਲੱਗੇ ਹੋਏ ਨੇ ਉਹਦੇ 'ਤੇ ਜਦ ਜਾਓਗੇ ਦੇਖੋਗੇ ਆਪਣੇ ਪਿੰਡ ਦਾ ਨਾਂ ਉਹਦੇ ਉੱਪਰ ਪਿੰਡ ਨਾਂ ਪਿਤਾ ਦਾ ਨਾਂ ਇੱਥੇ ਜਾ ਕੇ ਤੁਸੀਂ ਬਜ਼ੁਰਗਾਂ ਦੇ ਜੇ ਉਹਦੇ ਵਿੱਚ ਰਜਿਸਟਰ ਹੋਏ ਹਲੇ ਕਰ ਰਹੇ ਨੇ ਹੋਰ ਉਹਦੇ ਉੱਪਰ ਇਹ ਨਾਂ ਨੇ ਹੈਰਾਨ ਹੋ ਗਿਆ ਮੈਂ 3,20,000 ਅਸੀਂ ਤਾਂ ਗਿਣਤੀ ਕਰ ਰਹੇ ਸੀ ਵੀ ਕੋਈ 97,000 ਕਹਿ ਰਿਹਾ ਸੀ ਕੋਈ ਕੁਛ ਕਹਿ ਰਹੇ 3,25,000 ਨਾਂ ਜਿਹੜਾ ਨਵਾਂ ਇਸ ਦੇ ਵਿੱਚ ਆਇਆ ਸੋ ਇਹ ਜਿਹੜੀ ਜਾਣਕਾਰੀ ਇਹ ਆ ਕਿ ਇਹ ਜਿਹੜੀ ਲਾਹੌਰ ਦੇ ਮਿਊਜ਼ੀਅਮ ਸੀ ਹੁਣ ਇਹਦੇ 'ਤੇ ਕੰਮ ਕੀਤਾ ਅਤੇ ਹੁਣ ਇਹਦੇ ਵਿੱਚ ਜ਼ਿਆਦਾ ਕੰਮ ਮੈਂ ਜਿਹੜੇ ਬਲੈਤ ਦੇ ਵਿੱਚ ਸਾਡੇ ਪੰਜਾਬੀ ਪੰਜਾਬ ਤੋਂ ਆਏ ਸਿਟੀਜ਼ਨ ਰਹਿ ਰਹੇ ਨੇ ਉਹਨਾਂ ਨੇ ਇੱਥੇ ਕੰਮ ਕੀਤਾ ਮਿਡਲ ਈਸਟ ਦੇ ਵਿੱਚ ਫਰਾਂਸ ਦੇ ਵਿੱਚ ਮਿਡਲ ਈਸਟ 'ਚ ਗੈਲੀਪੋਲੀ ਏਡਨ ਯਮਨ ਦੇ ਵਿੱਚ ਅਤੇ ਈਸਟ ਅਫਰੀਕਾ 'ਚ ਇਹ ਸਾਡੇ ਪੁਰਖਿਆਂ ਨੇ ਵੱਡਿਆਂ ਨੇ ਇਹ ਸੰਸਾਰ ਜੱਗ ਪਹਿਲੀ ਲੜੀ ਗੱਲ ਇਉਂ ਚੱਲੀ ਪਈ ਐਮ ਪੀ ਤਨਮਨਜੀਤ ਸਿੰਘ ਢੇਸੀ ਉਹ ਕਹਿੰਦੇ ਮੇਰੀ ਦਾਦੀ ਜਿਹੜੀ ਅਕਸਰ ਗੱਲ ਕਰਦੀ ਅਤੇ ਉਹ ਕਹਿੰਦੀ ਜਦ ਉਹ ਗੱਲ ਕਰਦੀ ਬਈ ਮੇਰਾ ਬਾਪੂ ਦਾਦੀ ਦਾ ਫਾਦਰ ਬਈ ਉਹ ਪੁੱਤ ਲੜਿਆ ਅਤੇ ਉਹ ਲੜਿਆ ਤਾਂ ਉਹ ਕਹਿੰਦਾ ਮੈਨੂੰ ਇਹ ਗੱਲ ਬਾਤ ਇਹ ਜਦ ਕਹਿੰਦੀ ਮੇਰੀ ਦਾਦੀ ਮੈਨੂੰ ਦੱਸਦੀ ਕਿ ਉਹਦਾ ਪਿਤਾ ਦਾਦੀ ਦਾ ਪਿਤਾ ਮਿਹਾਨ ਸਿੰਘ ਉਹ ਕਹਿੰਦੀ ਲੱਤ ਪੁੱਤ ਵੱਢੀ ਗਈ ਸੀ ਅਤੇ ਹੁਣ ਪਤਾ ਲੱਗਿਆ ਮਿਹਾਨ ਸਿੰਘ 16,000 ਇਹਨਾਂ ਫੌਜੀਆਂ ਦੇ ਵਿੱਚ ਸੀ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚੋਂ ਇਸ ਲੜਾਈ ਦੇ ਵਿੱਚ ਲੜੇ ਮੈਸੋਪੋਟਾਮੀਆ ਦੇ ਵਿੱਚ ਉਹ ਲੜੇ ਸਿਪੋਏ ਜਿਹੜਾ ਅੱਜ ਦਾ ਇਰਾਕ ਤੁਰਕੀ ਸੀਰੀਆ ਅਤੇ ਕੁਵੈਤ ਆ ਇਹ ਮੈਸੋਪੋਟਾਮੀਆ ਇਸ ਨੂੰ ਕਿਹਾ ਜਾਂਦਾ ਸੀ ਅਤੇ ਹੁਣ ਜਦ ਇਹ ਲੱਭੀ ਹੈ ਅਤੇ ਇਹਦੇ 'ਚ ਨਵੇਂ ਜਿਹੜੇ ਹੁਣ 45,000 ਰੈਕਡ ਉਹਨਾਂ ਨੇ ਅਪਡੇਟ ਕੀਤੇ ਨੇ ਜਲੰਧਰ ਲੁਧਿਆਣਾ ਅਤੇ ਸਿਆਲਕੋਟ ਦੇ ਸੋ ਇਹਦੇ ਵਿੱਚ ਹੋਰ ਨਿਕਲੇਗੀ ਗੱਲ ਅਤੇ ਸੋ ਇਹ ਜਿਹੜਾ ਇਹ ਰੁਲ ਗਿਆ ਸੀ ਜਿਹੜੀ ਇੱਕ ਫਰਾਂਸ ਦੀ ਨਾ ਪੈਰਿਸ ਦੀ ਇੱਕ ਪਰੇਡ ਹੈ ਨਾ ਜਿੱਥੇ ਤੁਰੇ ਆਉਂਦੇ ਨੇ ਆਪਣੇ ਫੌਜੀ ਮੋਢਿਆਂ 'ਤੇ ਉਹਨਾਂ ਨੇ ਸ਼ਮਸ਼ੀਰਾਂ ਨੇ ਸਿੱਧੀਆਂ ਰੱਖੀਆਂ ਹੋਈਆਂ ਦਸਤਾਰੇ ਸਜਾਏ ਨੇ ਉਹਦੇ ਵਿੱਚ ਇੱਕ ਇਸਤਰੀ ਉਹ ਪਿੰਨ ਲਾ ਰਹੀ ਹੈ ਤੁਰੇ ਜਾਂਦੇ ਆਪਣੇ ਇੱਕ ਜਿਹੜਾ ਹਿੰਦੂ ਰਸਾਲਦਾਰ ਮੇਜਰ ਸੀ ਗੰਗਾ ਦੱਤ ਸਿੰਘ ਬੈਸਟਾਈਲ ਡੇ ਦੀ ਪਰੇਡ ਆ ਪੈਰਿਸ ਦੀ 1916 ਦੀ ਤੁਰੇ ਜਾਂਦਿਆਂ ਦੇ ਉਹ ਭੱਜ ਕੇ ਆ ਕੇ ਪਿੰਨ ਲਾਉਂਦੀ ਹੈ ਨਾਲ ਦੇ ਹੋਰ ਸਿਪਾਹੀ ਨੇ ਜਿਹੜੇ ਫੌਜੀ ਨੇ ਉਹ ਦੇਖਦੇ ਨੇ ਦਸਤਾਰੇ ਸਾਰਿਆਂ ਨੇ ਸਜਾਏ ਹੋਏ ਨੇ ਇਹ ਗੰਗਾ ਦੱਤ ਸਿੰਘ ਦੇ ਵੀ ਸਿਰ 'ਤੇ ਦਸਤਾਰ ਹੈ ਬਾਕੀਆਂ ਦੇ ਵੀ ਨੇ ਸੋ ਇਹ 3,20,000 ਇੱਕ ਨਵੀਂ ਜਿਹੜੀ ਸੂਚੀ ਮਿਲੀ ਹੈ ਹੈਰਾਨੀ ਦੀ ਗੱਲ ਹੈ ਕਿ ਕੀ ਲੁਕਿਆ ਪਿਆ ਸੋ ਇਹਨਾਂ ਪੁਰਖਿਆਂ ਦੇ ਨਾਂ ਹੁਣ ਆਪਣਿਆਂ ਦੇ ਆਪਾਂ ਲੱਭਾਂਗੇ ਬਜ਼ੁਰਗ ਜਿਹੜੇ ਨੇ ਇਹ ਪਹਿਲੀ ਵਰਲਡ ਵਾਰ ਦੇ ਵਿੱਚ ਜਾ ਕੇ ਜਿਹੜੇ ਲੜੇ ਨੇ ਸਾਰਿਆਂ ਨੂੰ ਆਪਣੇ ਆਪਣੇ ਪੁਰਖਿਆਂ 'ਤੇ ਮਾਣ ਹੈ ਕੋਸ਼ਿਸ਼ ਕਰਿਓ ਪੰਜਾਬ ਵਰਲਡ ਵਾਰ 1 PUNJAB
www.1.com। हले उहदे ते रैकर्ड सिर्फ 40,000 का पाया होया, लुधियाने का, जलंधर का, सियालकोट का, तो उहदे विच नौ पा के तुहानू मिलेगा। सो यह 3,20,000 नवा इहदे ते नौ आया, हुण किताबां भी छपणगियां, नौ भी छपेगा। तो सो इहना दा जिहड़ा विक्टोरियन जिहड़ी रेशियल आइडियोलॉजी आ, उन्होंने 1879 दे विच एडन कमिशन ने रिपोर्ट दित्ती, कहिंदा इह पंजाब दा इह हिस्सा, इह मार्शल रेस इंडिया दी इस पंजाब च जिउंदी आ, नर्सरी है, इह नर्सरी है बेस्ट सोल्जरस दी। ते तो इहदे च पिंड तो पिंड दा डेटा जिहड़ा इहदे च होएगा, इहदे च सत्कार बहुत वधिया सारे पंजाबियों नूं, जिहदे च सारे धर्मां दे लोक शामिल सन, ये जाके लड़े। तो पूरा यह पायलट प्रोजेक्ट है जिहड़ा ख़त्म होना है, 25 डिस्ट्रिक्ट जिहड़े होर ने उन्हां दे, बाकी जिहड़े 2,75,000 जिहड़े फौजी सी उन्हां दा भी नौ आएगा। बहुत यह माण दीआं गल्लां ने कि साढ़े ही एक सिख सरदार नूं, सरदार जिन्हां बाद कैप्टन भी गया, कैप्टन ईशर सिंह पनाम, उन्हां नूं पहला विक्टोरिया क्रॉस जिहड़ा मिलिया, सहोते सन, सहोता गोत है उन्हां दा, 28वीं पंजाबी जिहड़ी इन्हां दी रेजिमेंट सी, सिपाही सन उहदे च, इंडियन आर्मी दे विच, वजीरिस्तान कैंपेन दे विच, हैदर कश दे विच, हैदरी कश दे विच उह लड़े। तो उन्हां नूं बाद फिर विक्टोरिया क्रॉस मिलिया, तो ऑनररी कैप्टन बनाए, सैकंड वर्ल्ड वार भी लड़ी, तो नाल उन्हां नूं ऑर्डर ऑफ ब्रिटिश इंडिया फस्ट क्लास, तो जिहड़ा टाइटल सरदार बहादुर दा जिहदे च नौ मिलदा। तो ये बजुर्गां ने जिहड़ियां तेगां मारियां होईयां ने, माण जिहड़ा जाके इंग्लैंड दे विच सरदार बहादुर ईशर सिंह नूं विक्टोरिया क्रॉस मिलिया, तो खबरां जद दियां छपियां होईयां ने पेपरां च, तो पहले सिख सन जिन्हां नूं यह विक्टोरिया क्रॉस मिलिया। सो तां परिवार इत्थे सरी दे विच रहिंदा पनाम तों, तो बहुत वड्डा नौं यह बजुर्गां दा। तो सो ये विक्टोरिया क्रॉस जिहड़ा पहला किसी सिख सरदार नूं मिलिया, सरदार बहादुर दे नौं दे नाल उन्हां नूं सत्कार मिलिया। ये हुण 3,25,000 नौ जिहड़ा है आउणा है, 3,20,000 ओह उन्हां च बजुर्ग होणगे, पुरखे होणगे, मैडल जिहड़े तमगे पुराणे पए ने उन्हां नूं साफ करके वेखिओ, उन्हां ते नौ ने बजुर्गां दे। ते जद ओह फिर मुड़ के आए, पिंडां दे विच अल पै गई, कोई सूबेदार आखदा, कोई फौजी आखदा, वो सारे लड़के आए। पर बदकिस्मती है, पढ़ाइया है नहीं सी, पढ़ाइया दे बावजूद भी बजुर्ग अपने जवाकों के नाल उन्ने खुल के गल्लां ना करदे। दादा जी उन्हां दे दो भरा सरदार रंगीला सिंह ते सरदार ईशर सिंह दोने ही वर्ल्ड वार पहली च लड़के आए बाबे। तो जब पिता जी ने मैं पुछदा भी पुछया नहीं उन्होंने भी कित्थे लड़े, कहिंदे बस ये कहिंदे हुंदे सी भाई बसरे बगदाद लड़ के आए हैं। मैं कहा तुसी लिखत पढ़त ना कीती कुछ, वो कहते लिखत पढ़त कोल नहीं सी बैठ दिंदे, तुसी लिखत पढ़त कहना तू साढ़े नाल कित्थे गल्लां करदे सी, नेड़े नहीं सी आउण दिंदे, घोड़ियां खोल देनियां, चार लियाउणियां, यही कम सी बस, वो शौक रखिया आ के रसालियां दे विच उह रहे। तो हाँ एक एक जरूर है जिहड़ा वर्ल्ड वार पहली दे विच जदों जिहड़ा ट्रंक लैके गए उन्हां ते उन्हां दे नौ लिखे हुए ने, वो एक सांभ पई है, तमगे पए ने जिन्हां ते नौ उन्हां दे पिछे लिखे हुए ने, रेजिमेंट दे नौ लिखे हुए ने। पर हुण दुख है क्योंकि 100 वरियां दे बाद दी गल हुण अपने मन दे विच आ वी यार पता ना लग्गिया कित्थे गए, उन्हां नूं पुछ दे, खैर वो भी किन्ने क जद दसण वाले होणगे वी किहड़े देशां च असीं फिरदे हाँ। ते पर एक जिहड़ी आपस विच उस समय बुजुर्ग जवाकों के नाल हसदे खेलदे ना जिन्ने असीं रल खेलदे आ, वह चीज़ा उन्हां दे नाल ही चल गई। ते हुण ये नौ जां निकलणगे, हो सकता है कि इन्हां रैकर्ड्स दे विच किते नौ आवे। सारे आपां कोशिश करिए
ਇਹ ਇੱਕ ਬਹੁਤ ਇਹਨੂੰ ਇਹਨੂੰ ਯੂਨੀਵਰਸਿਟੀ ਆਫ ਗ੍ਰੀਨ ਵਿੱਚ ਹੈ ਜਿਹੜਾ ਇਹ ਇਹਨਾਂ 'ਤੇ ਜਾ ਕੇ ਇਸ ਵਰਲਡ ਵਾਰ ਪਹਿਲੀ ਦਾ ਜਿਹੜਾ ਇਸ 'ਤੇ ਜਾ ਕੇ ਤੁਸੀਂ ਇਹਨੂੰ ਸਪੋਰਟ ਵੀ ਕਰਿਓ ਜੇ ਕਿਤੇ ਫਾਈਨੈਂਸ਼ੀਅਲੀ ਲੋੜ ਪਵੇ ਉਸ 'ਤੇ ਵੀ 26,000 ਪੇਜ ਹੈ 26,000 ਜਿਨ੍ਹਾਂ 'ਤੇ ਨੌਂ ਲਿਖੇ ਹੋਏ ਨੇ ਤੁਹਾਡੇ ਉਹਦੇ 'ਚੋਂ ਇਹਨੂੰ ਡਿਸਟਾਈਜ਼ ਕਰ ਰਹੇ ਨੇ ਅੱਜ ਇੱਕ ਅਜਿਹਾ ਵਿਸ਼ਾ ਇੱਕ ਸੀਰੀਜ਼ ਮੈਂ ਲੜੀਏ ਜਾਂ ਇਹਦੇ ਵਿੱਚ ਲੜੀਵਾਰ ਆਪਾਂ ਗੱਲ ਕਰਨੀ ਹੈ ਸ਼ੁਰੂ ਕਰ ਰਿਹਾ ਪਿਛਲੇ 4-5 ਵਰ੍ਹਿਆਂ ਤੋਂ ਅਕਸਰ ਇਹ ਗੱਲਾਂ ਚੱਲਦੀਆਂ ਕਿ ਜਿਹੜੇ ਕੈਨੇਡਾ ਤੋਂ ਅਮਰੀਕਾ ਤੋਂ ਬਾਹਰ ਪੜ੍ਹ ਕੇ ਆਏ ਨੇ ਡਾਕਟਰਸ ਨੇ ਇੰਜੀਨੀਅਰਸ ਨੇ ਜਾਂ ਹੋਰ ਨੇ ਉਹਨਾਂ ਨੂੰ ਅੱਜ ਤੋਂ ਪਹਿਲਾਂ ਜਦ ਨੇ ਸਕਿੱਲਡ ਵਰਕਰ ਕੈਟੇਗਰੀ 20 ਸਾਲ ਪਹਿਲਾਂ ਸ਼ੁਰੂ ਕੀਤੀ ਨਾ 20 ਨਹੀਂ 97 'ਚ 96 'ਚ ਤਾਂ ਬਹੁਤ ਔਖਾ ਹੋਇਆ ਅੱਜ ਸੌਖਾ ਜਿਸ ਤਰ੍ਹਾਂ ਤੁਸੀਂ ਇੰਜੀਨੀਅਰਸ ਪ੍ਰੋਫੈਸ਼ਨ 'ਚ ਆਉਂਦੇ ਹੋ ਐਸੋਸੀਏਸ਼ਨ ਆਫ ਪ੍ਰੋਫੈਸ਼ਨਲ ਇੰਜੀਨੀਅਰਸ ਐਂਡ ਟੈਕਨੋਲੋਜਿਸਟ ਸੀ ਉਹ ਤੁਹਾਡੀ ਡਿਗਰੀ ਨੂੰ ਤੁਹਾਡੇ ਡਿਪਲੋਮੇ ਨੂੰ ਯੈਸ ਕਰ ਦਿੰਦੇ ਵੀ ਇਹ ਇਮੀਗ੍ਰੇਸ਼ਨ ਪਰਪਜ਼ ਲਈ ਹੈ ਅਤੇ ਇੱਥੇ ਆ ਕੇ ਜਦ ਤੁਸੀਂ ਉਹਨਾਂ ਨੂੰ ਪਤਾ ਕਰਦੇ ਹੋ ਕਹਿੰਦੇ ਸਾਡੇ ਬਰਾਬਰ ਆਉਣ ਲਈ ਘੱਟੋ ਘੱਟ 24 ਇਗਜ਼ਾਮ ਨੇ 24 ਜਿਹੜੇ ਨੇ ਕੋਰਸਿਸ ਨੇ 24 ਕੋਰਸਿਸ ਮਤਲਬ ਘੱਟੋ ਘੱਟ 3 ਸਾਲ ਜਦ ਕੋਈ ਨਹੀਂ ਸੀ ਹੁਣ ਖਾਸ ਤੌਰ 'ਤੇ ਇੰਜੀਨੀਅਰਸ ਦੇ ਵਿੱਚ ਪੰਜਾਬੀ ਇੰਜੀਨੀਅਰਸ ਐਸੋਸੀਏਸ਼ਨ ਬਣ ਗਈ ਮਦਦ ਹੁੰਦੀ ਆ PN 'ਚ ਛੇਤੀ ਬਣ ਜਾਂਦੇ ਨੇ ਲੋਕ ਅਤੇ ਡਾਕਟਰਸ ਜਿਹੜੇ ਨੇ ਸਾਡੇ ਹੁਣ ਬੋਡੀ ਅਨਾਟਮੀ ਇੱਕ ਹੈ ਡਾਕਟਰ ਪੜ੍ਹ ਕੇ ਆਉਂਦੇ ਹੈ ਪਰ ਕੈਨੇਡਾ ਦੇ ਵਿੱਚ ਆ ਕੇ ਉਹਨਾਂ ਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇਹਦੇ 'ਤੇ ਆਪਾਂ ਅਕਸਰ ਗੱਲ ਕਰਦੇ ਕਿ ਯਾਰ ਡਾਕਟਰਾਂ ਦੀ ਘਾਟ ਹੈ 7-7-8-8 ਘੰਟੇ ਸਰੀ ਮੋਰੀਅਲ 'ਚ ਲੋਕ ਵੇਟ 'ਚ ਨੇ ਹਰਵੀਰ ਸਿੰਘ ਗਰੇਵਾਲ ਵਰਗੇ ਸਾਖਰ ਲੋਕ ਉਹ ਗੱਲਾਂ ਕਰਦੇ ਯਾਰ ਇੱਥੇ ਜਿਹੜੇ ਕਮਿਊਨਿਟੀ ਕਲੀਨਿਕ ਹੈ ਬਾਹਰਲੇ ਪੜ੍ਹਿਆ ਹੋਇਆਂ ਨੂੰ ਜਿਹੜਾ ਨੂੰ ਉਹਨਾਂ ਨੂੰ ਇਗਜ਼ਾਮਸ ਵਾਲੀ ਲਾਈਨ ਦੇ ਵਿੱਚ ਲਾ ਕੇ ਉਹਨਾਂ ਨੂੰ ਦੇ ਕੇ ਸਟੈਥੋਸਕੋਪ ਬਿਠਾਉਂਦੇ ਕਿਉਂ ਨਹੀਂ ਉਹਨਾਂ ਕਮਿਊਨਿਟੀ ਕਲੀਨਿਕ 'ਚ ਵਿਖਾਰ ਦੀ ਸਿਰ ਦੁਖਦੇ ਦੀ ਕੋਈ ਪੱਟੀ ਥੋੜ੍ਹੀ ਬਹੁਤਾ ਉਹ ਕੰਮ ਕਰਨ ਪਰ ਨਾ ਹੁਣ ਇਹਨਾਂ ਲਈ ਡਾਕਟਰਾਂ ਦੀ ਜਿਨ੍ਹਾਂ ਦੀ ਪੜ੍ਹਾਈ ਆਲਮੋਸਟ ਇੱਕੋ ਹੀ ਆ ਕਿਉਂਕਿ ਸਰੀਰ ਮਨੁੱਖੀ ਇੱਕੋ ਹੀ ਨੇ ਠੀਕ ਹੈ ਇਹ ਗੱਲ ਰੁਤਬਿਆਂ ਦੀ ਕਹਾਣੀ ਆ ਵੀ ਚਲੋ ਪੰਜਾਬ ਭਾਰਤ ਦੇ ਵਿੱਚ ਡਾਕਟਰਾਂ ਦੀ ਪੜ੍ਹਾਈ ਕਿਹੋ ਜਿਹੀ ਹੈ ਇਹ ਨਹੀਂ ਕਹਾਣੀ ਹੈ ਕਿ ਉੱਥੇ ਡਾਕਟਰ ਪੜ੍ਹ ਕੇ ਨਹੀਂ ਆਉਂਦੇ ਪਹਿਲਾਂ ਜਿਹੜੇ ਤੁਹਾਨੂੰ ਅੱਜ ਸਰਵਿਸ ਦੇ ਰਹੇ ਡਾਕਟਰ ਆ ਸਰੀ ਦੇ ਵਿੱਚ ਸਾਡੇ ਉਹਦੇ 'ਚ 80% ਉਹ ਭਾਰਤ ਤੋਂ ਪੜ੍ਹ ਕੇ ਆਏ ਨੇ 80% ਜਿਹੜੇ ਆਪਣੇ ਨੇ ਇਹਨਾਂ ਨੂੰ ਦੋ ਵੰਨਗੀਆਂ ਦੇ ਵਿੱਚ ਵੰਡਦੇ ਆ ਇੱਕ ਤਾਂ ਜਿਹੜੇ ਕੈਨੇਡੀਅਨ ਅਤੇ ਅਮੈਰੀਕਨ ਮੈਡੀਕਲ ਸਕੂਲ ਦੇ ਉਹਦੇ ਗ੍ਰੈਜੂਏਟਸ ਨੂੰ CMGs ਕਹਿੰਦੇ ਨੇ ਕੈਨੇਡੀਅਨ ਮੈਡੀਕਲ ਗ੍ਰੈਜੂਏਟਸ ਜਿਹੜੇ ਕੈਨੇਡੀਅਨ ਸਾਡੇ ਬੱਚੇ ਟੈਕਸਪੇਅਰਸ ਦੇ ਬੱਚੇ ਜਿਨ੍ਹਾਂ ਨੇ ਇਹਨਾਂ ਇਨਫਰਾਸਟ੍ਰਕਚਰ ਦੇ ਵਿੱਚ ਇਹਨਾਂ ਕਾਲਜਸ ਨੂੰ ਯੂਨੀਵਰਸਿਟੀਆਂ ਨੂੰ ਬਣਾਉਣ ਲਈ ਪਿਛਲੇ 30-30 ਸਾਲਾਂ 'ਚ ਟੈਕਸ ਦਿੱਤੇ 25-25 ਸਾਲਾਂ ਦੇ ਬੱਚੇ ਸਾਡੇ ਜਵਾਕ ਹੋਏ ਜਿਹੜੇ ਉਹ ਜਦ ਬਾਹਰਲੇ ਦੇਸ਼ਾਂ 'ਚ ਪੜ੍ਹਨ ਜਾਂਦੇ ਆ ਵੀ ਇੱਥੇ ਸੀਟਾਂ ਹੈ ਨਹੀਂ ਉਹਨਾਂ ਨੂੰ IMG ਕਿਹਾ ਜਾਂਦਾ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਜਦ ਉਹ ਕੈਨੇਡੀਅਨ ਜਵਾਕ ਸਾਡੇ ਮੁੜ ਕੇ ਆਉਂਦੇ ਨੇ ਜਾਂ ਹੋਰ ਜਿਹੜੇ ਇੱਥੇ ਪੜ੍ਹਨ ਆਉਂਦੇ ਨੇ ਕੰਮ ਕਰਨ ਆਉਂਦੇ ਨੇ ਬਾਹਰਲੇ ਡਾਕਟਰ ਉਹਨਾਂ ਨੂੰ ਅਤੇ ਜਿਹੜੇ ਕੈਨੇਡੀਅਨ ਮੈਡੀਕਲ ਗ੍ਰੈਜੂਏਟਸ ਨੇ ਉਹਨਾਂ ਦੀ ਕੀ ਮੁਸ਼ਕਲਾਂ ਆਉਂਦੀਆਂ ਨੇ ਉਹ ਕਿਹੜੇ ਇਗਜ਼ਾਮਸ ਨੇ ਜਿਹੜੇ IMGs ਨੂੰ ਲਿਖਣੇ ਪੈਂਦੇ ਆ ਉਹ ਕਿਹੜੇ ਇਗਜ਼ਾਮ ਨੇ ਜਿਹੜੇ CMGs ਨੂੰ ਲਿਖਣੇ ਪੈਂਦੇ ਆ ਅਤੇ ਇਹਨਾਂ ਦੇ ਬਾਰੇ ਫਸਟ ਹੈਂਡ ਐਕਸਪੀਰੀਅੰਸ ਜਿਹੜੇ ਡਾਕਟਰਸ ਨੇ ਉਹਨਾਂ ਨੂੰ ਵਾਰੋ ਵਾਰੀ ਮੈਂ ਲੈ ਕੇ ਆਵਾਂਗਾ ਦੋ ਵੈਬਸਾਈਟਸ ਨੇ ਜਿਹੜੀਆਂ ਤੁਸੀਂ ਜਿਹਦੇ 'ਤੇ ਜਾ ਕੇ ਹੋਰ ਜਾਣਕਾਰੀ ਲੈਣੀ ਆ ਇੱਕ ਤਾਂ ਹੈ ਸੁਕੈਜ਼ਮਾ SOCASMA ਇਹ ਇਸ ਨੂੰ ਤੁਸੀਂ ਸਕੈਜ਼ਮਾ 'ਤੇ ਜਦ ਜਾਣਾ ਹੈ ਇਹ ਬਣਦੀ ਹੈ ਸੁਸਾਇਟੀ ਆਫ ਕੈਨੇਡੀਅਨ ਸਟੱਡਿੰਗ ਮੈਡੀਕਲ ਅਬਰੋਡ SOCASMA ਹੋਰ ਜਾਣਕਾਰੀ ਲਈ ਸੁਕੈਜ਼ਮਾ 'ਤੇ ਜਾਇਓ ਇੱਕ ਹੈ ਜਿਹੜੀ ਕੈਨੇਡੀਅਨ ਔਨ ਪੇਪਰ ਸੁਸਾਇਟੀ ਫਾਰ ਇਮੀਗ੍ਰੈਂਟ ਫਿਜੀਸ਼ੀਅਨ ਇਕੁਐਲਿਟੀ COPSIPE ਜੇ ਕਰੀਏ ਛੋਟੇ ਸ਼ਬਦ COPSIPE ਇਹਦਿਆਂ 'ਤੇ ਵਿੱਚ ਬਹੁਤ ਜਾਣਕਾਰੀ ਹੈ ਹੁਣ ਓਨਟੈਰੀਓ ਤੋਂ ਡਾਕਟਰ ਸ਼ੈਲਿੰਦਰ ਸਿੰਘ ਨੇ ਮੇਰੇ ਨਾਲ ਜਿਹੜੇ IMG ਨੇ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟ ਨੇ ਉਹ ਕਿਹੜੀਆਂ ਕਿਹੜੀਆਂ ਮੁਸ਼ਕਲਾਂ 'ਚ ਹੀ ਗਏ ਕੀ ਉਹਨਾਂ ਨੂੰ ਫਰਕ ਹੈ ਕਿਹੜੇ ਇਗਜ਼ਾਮਸ ਨੇ ਜਿਹੜੇ CMGs ਨੂੰ ਲਿਖਣੇ ਨਹੀਂ ਪੈਂਦੇ ਕਿਹੜੇ ਇਗਜ਼ਾਮ ਨੇ ਜਿਹੜੇ IMG ਨੂੰ ਲਿਖਣੇ ਪੈਂਦੇ ਓਇਲ ਰਿਚ ਸਟੇਟਸ ਦੇ ਵਿੱਚੋਂ ਜਿਹੜੇ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਨੇ ਉਹ ਕਿਵੇਂ ਸਿੱਧੇ ਡਾਕਟਰ ਬਣ ਸਕਦੇ ਨੇ ਆ ਕੇ
ਤੇ ਕਿਸ ਤਰ੍ਹਾਂ ਉਹਨਾਂ ਨੂੰ ਕੋਈ ਪਤਾ ਨਹੀਂ ਕੀਤਾ ਜਾਂਦਾ ਅਤੇ ਕਿਵੇਂ ਉਹਨਾਂ ਦੇ ਨਾਲ ਜਿਹੜੇ ਐਗਰੀਮੈਂਟਸ ਨੇ ਉਹ ਸਾਈਨ ਨਹੀਂ ਕੀਤੇ ਜਾਂਦੇ ਆਈ ਐੱਮ ਜੀ ਦੇ ਨਾਲ ਉਹ ਐਗਰੀਮੈਂਟ ਜਿਹੜੇ ਨੇ ਸਾਈਨ ਕੀਤੇ ਜਾਂਦੇ ਨੇ ਵੀ ਤੁਸੀਂ ਸਪੈਸੀਫਿਕ ਏਰੀਏ ਦੇ ਵਿੱਚ ਜਿਹੜਾ ਸਰਵਿਸ ਰਿਟਰਨ ਆਫ ਸਰਵਿਸ ਕੰਟਰੈਕਟ ਹੈ ਉਹ ਕਿਵੇਂ ਕੀਤਾ ਜਾਂਦਾ ਇਹ ਸਾਰੀ ਜਾਣਕਾਰੀ ਲਈ ਡਾਕਟਰ ਸਾਹਿਬ ਗੱਲ ਕਰ ਰਹੇ ਹਾਂ ਡਾਕਟਰ ਸਾਹਿਬ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਗਿੱਲ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਨੂੰ ਤੁਹਾਡਾ ਮੈਨੂੰ ਇੱਥੇ ਲੈਣ ਲਈ ਡਾਕਟਰ ਸਾਹਿਬ ਪਹਿਲਾਂ ਆਪਣੇ ਬਾਰੇ ਸੁਣਨ ਵਾਲਿਆਂ ਨੂੰ ਦੱਸੋ ਜੀ ਕਿੱਥੋਂ ਪੜ੍ਹਾਈ ਕੀਤੀ ਅਤੇ ਕਦ ਤੁਸੀਂ ਇੱਥੇ ਆਏ ਅਤੇ ਅੱਜ ਸਟੇਟਸ ਕੀ ਹੈ ਹਾਂਜੀ ਮੈਂ ਰਾਜਸਥਾਨ ਬੀਕਾਨੇਰ ਤੋਂ ਸਟੱਡੀ ਕੀਤੀ ਹੈ ਮੈਡੀਕਲ ਦੀ ਮੈਂ ਪਹਿਲਾਂ MBBS ਕੀਤੀ ਉਹਦੇ ਬਾਅਦ ਪੋਸਟ ਗ੍ਰੈਜੂਏਟ ਟ੍ਰੇਨਿੰਗ ਇਨ ਸਰਜਰੀ ਉਹਦੇ ਬਾਅਦ ਮੈਂ ਇੱਕ ਸਾਲ ਕੈਂਸਰ ਸਰਜਰੀ ਜਿਹਨੂੰ ਓਂਕੋ ਸਰਜਰੀ ਕਹਿੰਦੇ ਬੀਕਾਨੇਰ ਕੈਂਸਰ ਹੋਸਪਿਟਲ ਚ ਉੱਥੇ ਲਾਇਆ ਜੀ ਐਂਡ 3 ਸਾਲ ਮੈਂ ਲੁਧਿਆਣੇ ਚ ਰਿਹਾ ਅਪੋਲੋ ਹੋਸਪਿਟਲ ਸੀਨੀਅਰ ਰੈਜੀਡੈਂਸੀ ਦੈਨ ਕਲੀਨਿਕਲ ਐਸੋਸੀਏਟ ਫੋਰਟਿਸ ਹੋਸਪਿਟਲ ਲੁਧਿਆਣਾ ESI ਹੋਸਪਿਟਲ ਸੀਨੀਅਰ ਰੈਜੀਡੈਂਸੀ ਗੁਰਦੇਵ ਹੋਸਪਿਟਲ ਕੰਸਲਟੈਂਟ ਸਰਜਰੀ ਜੀ ਐਂਡ ਜਿਵੇਂ ਔਨ ਕਾਲ ਉੱਥੇ ਮਤਲਬ ਉੱਥੇ ਪ੍ਰਚਲਨ ਹੈ ਕਾਫੀ ਵੀ ਤੁਸੀਂ ਔਨ ਕਾਲ ਵੀ ਸਰਜਰੀਜ ਕਰ ਸਕਦੇ ਹੋ ਛੋਟੇ ਛੋਟੇ ਹੋਸਪਿਟਲ ਹੁੰਦੇ ਸੋ ਆਈ ਯੂਜ਼ ਟੂ ਗੋ ਦੇਅਰ ਲਾਈਕ ਵਿਦ ਮਾਈ ਐਨੈਸਥੈਟਿਸਟ ਔਨ ਕਾਲ ਫੋਰ ਡਿਫਰੈਂਟ ਕਾਇੰਡ ਆਫ ਸਰਜਰੀਜ਼ ਇੰਕਲੂਡਿੰਗ ਲੈਪਰੋਸਕੋਪਿਕ ਸਰਜਰੀਜ਼ ਸੋ ਫਿਰ ਇੱਥੇ ਕਦ ਆਏ ਡਾਕਟਰ ਸਾਹਿਬ ਜੀ ਮੈਂ ਇੱਥੇ 2017 ਚ ਆਇਆ ਸੀਗਾ ਪਹਿਲਾਂ BC ਆਇਆ ਸਰੀ 6 ਮਹੀਨੇ ਮੈਂ ਉੱਥੇ ਸਪੈਂਡ ਕੀਤੇ ਦੈਨ ਸਮ ਕਿਸੇ ਨੇ ਮੈਨੂੰ ਦੱਸਿਆ ਵੀ ਓਨਟੈਰੀਓ ਬੈਟਰ ਸਕੋਪ ਹੈ ਓਨਟੈਰੀਓ ਚ ਜੋਬ ਆਪਸ਼ਨ ਥੋੜੇ ਜ਼ਿਆਦਾ ਅੱਛੇ ਸੋ ਮੈਂ ਇੱਥੇ ਆ ਗਿਆ ਓਨਟੈਰੀਓ ਹੁਣ ਮੈਂ ਇੱਥੇ ਓਨਟੈਰੀਓ ਚ ਹੀ ਸੈਟਲ ਨੇ ਐਂਡ ਹਾਂਜੀ ਡਾਕਟਰ ਸਾਹਿਬ ਹੁਣ ਤੁਸੀਂ ਐਜ਼ ਅ ਡਾਕਟਰ ਕੰਮ ਕਰ ਰਹੇ ਹੋ ਨਹੀਂ ਬਿਲਕੁਲ ਪੋਸੀਬਲ ਨਹੀਂ ਹੈ ਸਰ ਕਿਉਂਕਿ ਸਰਜਰੀ ਟ੍ਰੇਨਿੰਗ ਨੂੰ ਇੱਥੇ ਕਾਊਂਟ ਨਹੀਂ ਕਰਦੇ ਇੰਡੀਆ ਦੀ ਟ੍ਰੇਨਿੰਗ ਨੂੰ ਐਕਸੈਪਟ ਨਹੀਂ ਕਰਦੇ ਜਿਹੜੀ ਇੱਥੋਂ ਦੀ ਕਾਲਜ ਹੈ ਰਾਇਲ ਕਾਲਜ ਆਫ ਸਰਜਨਸ ਸੋ ਦੈਟਸ ਵਾਈ ਵੀ ਆਰ ਸਟਰਗਲਿੰਗ ਹੇਅਰ ਰਾਈਟ ਨਾਓ ਮੈਂ ਉਬਰ ਚਲਾ ਰਿਹਾ ਉਬਰ ਡਰਾਈਵਿੰਗ ਐਂਡ ਸਕਿਪ ਦਾ ਡਿਸ਼ਿਸ ਲਾਈਕ ਫੂਡ ਡਿਲੀਵਰੀ ਸੋ ਇਟਸ ਵੈਰੀ ਡਿਫੀਕਲਟ ਫੋਰ ਮੀ ਮੈਂ ਇੰਨੇ ਸਾਲ ਤੋਂ ਟਰਾਈ ਕਰ ਰਿਹਾ ਕੋਈ ਰਸਤਾ ਨਿਕਲ ਨਹੀਂ ਰਿਹਾ ਆਈ ਵਾਸ ਆਫਨ ਟੋਲਡ ਕਿ ਨਵੇਂ ਰੂਲਸ ਆ ਰਹੇ ਹੈ ਬਟ ਸਟਿਲ ਦੇਰ ਇਜ਼ ਨੋ ਕਲੂ ਅੱਛਾ ਡਾਕਟਰ ਸਾਹਿਬ ਜਦ ਤੁਸੀਂ ਇੱਥੇ ਆਏ ਆ ਕੇ ਜਦ ਤੁਸੀਂ ਕਹਿੰਦੇ ਹੋ ਮੈਂ ਡਾਕਟਰ ਬਣਨਾ ਹੈ ਇੱਥੇ ਦੇ ਜਿਹੜੇ ਰੋਇਲ ਕਾਲਜ ਆ ਜਾਂ BC ਦਾ ਕਾਲਜ ਆਫ ਫਿਜ਼ੀਸ਼ੀਅਨ ਸਰਜਨ ਹੈ ਉਹਨਾਂ ਨੇ ਤੁਹਾਨੂੰ ਕੀ ਕਿਹਾ ਰਿਕੁਆਇਰਮੈਂਟਸ ਕੀ ਨੇ ਜਿਹਦੇ ਵਿੱਚ ਦੀ ਤੁਹਾਨੂੰ ਲੰਘਣਾ ਪੈਂਦਾ ਜੀ ਉਹਨਾਂ ਦੀ ਰਿਕੁਆਇਰਮੈਂਟਸ ਬੜੀ ਡਿਸਕ੍ਰਿਮੀਨੇਟਿੰਗ ਹੈ ਜਿਹੜੇ ਮੈਡੀਕਲ ਡਾਕਟਰਸ ਜਾਂ ਸਪੈਸ਼ਲਿਸਟ ਆਪਾਂ ਕਹੀਏ ਸਰਜਨਸ ਜਾਂ ਫਿਜ਼ੀਸ਼ੀਅਨਸ ਜਿਨ੍ਹਾਂ ਨੇ ਪੋਸਟ ਗ੍ਰੈਜੂਏਸ਼ਨ ਟ੍ਰੇਨਿੰਗ ਲਈ ਹੈ ਕੁਛ ਪਰਟੀਕੁਲਰ ਕੰਟਰੀਜ਼ ਜੀ ਜਿਵੇਂ ਕਿ UK ਹੋ ਗਿਆ ਆਸਟ੍ਰੇਲੀਆ ਨਿਊਜ਼ੀਲੈਂਡ ਸਾਊਥ ਅਫਰੀਕਾ ਉਹਨਾਂ ਦੀ ਟ੍ਰੇਨਿੰਗ ਇੱਥੇ ਵੈਲਿਡ ਮੰਨੀ ਜਾਂਦੀ ਹੈ ਜੇ ਤੁਸੀਂ ਇੰਡੀਆ ਪਾਕਿਸਤਾਨ ਸ਼੍ਰੀਲੰਕਾ ਸਾਊਥ ਏਸ਼ੀਅਨ ਕੰਟਰੀਜ਼ ਜਾਂ ਹੋਰ ਵੀ ਕਿਸੇ ਵੀ ਹੋਰ ਦੂਜੇ ਕੰਟਰੀ ਤੋਂ ਟ੍ਰੇਨਿੰਗ ਲੈ ਕੇ ਆਏ ਹੋ ਉਹਨੂੰ ਵੈਲਿਡ ਨਹੀਂ ਮੰਨਿਆ ਜਾਂਦਾ ਸੋ ਦੇ ਡੋਂਟ ਲੈਟ ਯੂ ਅਪਲਾਈ ਫੋਰ ਦੇਅਰ ਐਗਜ਼ਾਮਸ ਮਤਲਬ ਤੁਸੀਂ ਉਹਨਾਂ ਦੇ ਐਗਜ਼ਾਮ ਵਾਸਤੇ ਅਪਲਾਈ ਵੀ ਨਹੀਂ ਕਰ ਸਕਦੇ ਹੋ ਮੈਂ ਉਹਨਾਂ ਨੂੰ ਕਈ ਵਾਰੀ ਕਿਹਾ ਕਿ ਜੇ ਤੁਹਾਨੂੰ ਕੋਈ ਵੀ ਡਾਊਟ ਹੈ ਆਈ ਐਮ ਰੈਡੀ ਟੂ ਚੈਲੰਜ ਐਨੀ ਐਗਜ਼ਾਮ ਕਿਉਂਕਿ ਜਿਹੜਾ ਰਾਇਲ ਕਾਲਜ ਹੈ ਇੱਥੋਂ ਦਾ ਕੈਨੇਡਾ ਦਾ ਸੋ ਯੂ ਸੀ ਦਾ ਰਾਇਲ ਵਰਡ ਇਜ਼ ਟੇਕਨ ਫਰੋਮ ਰਾਇਲ ਲਾਈਕ UK ਜੀ ਸੋ UK ਦਾ ਜੋ ਰਾਇਲ ਕਾਲਜ ਹੈ ਆਈ ਵਾਜ਼ ਐਲੀਜੀਬਲ ਫੋਰ ਦੈਟ ਮੈਂ ਉਹਦਾ ਫਸਟ ਪਾਰਟ ਵੀ ਕਲੀਅਰ ਕਰ ਲਿਆ ਰਾਇਲ ਕਾਲਜ MRCS ਤੇ ਅਨਫੋਰਚੁਨੇਟਲੀ ਮੈਨੂੰ ਆਉਣਾ ਪੈ ਗਿਆ ਕੈਨੇਡਾ ਕਿਉਂਕਿ ਮੇਰੀ ਵਾਈਫ ਸਿਟੀਜ਼ਨ ਹੈ ਕੈਨੇਡੀਅਨ ਸਿਟੀਜ਼ਨ ਹੈ ਹੁਣ ਮੈਂ ਇੱਥੇ ਵਿੱਚ ਵਿਚਾਲੇ ਫਸ ਗਿਆ ਨਾ ਮੈਂ ਹੁਣ UK ਜਾ ਸਕਦਾ ਨਾ ਇੰਡੀਆ ਰਾਈਟ ਨਾਓ ਸੋ ਇਸ ਕਰਕੇ ਬੜਾ ਮੁਸ਼ਕਿਲ ਭਰਿਆ ਟਾਈਮ ਹੈਗਾ ਕਿ ਕੀ ਕਰੀਏ ਅੱਛਾ ਡਾਕਟਰ ਸਾਹਿਬ ਜਿਹੜੇ ਸਾਡੇ ਕੈਨੇਡੀਅਨ ਬੱਚੇ ਇੱਥੋਂ ਕੱਲ੍ਹ ਨੂੰ ਤੁਹਾਡੇ ਬੱਚੇ ਨੂੰ ਇੱਥੇ ਸੀਟ ਨਾ ਮਿਲੇ ਤੁਸੀਂ ਉਹਨੂੰ ਇੰਗਲੈਂਡ ਭੇਜ ਦਿਓ ਯੂਰਪ 'ਚ ਕਿਤੇ ਨਿਊਜ਼ੀਲੈਂਡ ਭੇਜ ਦਿਓ ਆਸਟ੍ਰੇਲੀਆ ਭੇਜ ਦਿਓ ਜਦ ਉਹਨਾਂ ਨੇ ਵਾਪਸ ਆਉਣਾ ਮੁੜ ਕੇ ਕਰੇਬੀਅਨ ਨਹੀਂ ਕਿਉਂਕਿ ਕਰੇਬੀਅਨ ਕਾਲਜਿਸ ਮੋਸਟਲੀ ਅਮੈਰੀਕਾ ਦੇ ਅੰਡਰ ਨੇ ਜਦ ਤੁਸੀਂ ਮੁੜ ਕੇ ਆਉਣਾ ਉੱਥੋਂ ਜਿਹੜਾ MCCQE ਐਗਜ਼ਾਮ ਹੈ ਉਹ ਕੀ ਹੈ ਜੀ ਦੇਖੋ ਜੀ ਇੱਥੇ ਬਹੁਤ ਸਾਰੇ ਹੈਲਥ ਰੈਗੂਲੇਟਰਸ ਹੈ ਡਿਫਰੈਂਟ ਆਈ ਐਮ ਨੋਟ ਸ਼ੋਰ ਕਿ ਮੈਂ ਸਾਰਿਆਂ ਦੇ ਨਾਮ ਔਨ ਏਅਰ ਲਵਾਂ ਕਿਉਂਕਿ ਅੱਜ ਕੱਲ ਡੀਫੇਮੇਸ਼ਨ ਸੂਟਸ ਬਹੁਤ ਜਲਦੀ ਹੋ ਜਾਂਦੇ ਬਹੁਤ ਛੇਤੀ ਹੁੰਦੇ ਆ ਜੀ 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 ਸੋ ਮੈਂ ਇਸ ਕਰਕੇ ਅਵੋਇਡ ਕਰ ਰਿਹਾ ਨਾਮ ਲੈਣਾ ਬਟ ਮੋਸਟ ਆਫ ਦਾ ਪੀਪਲ ਵੁੱਡ ਬੀ ਨੋਇੰਗ ਕਿ ਇੱਥੇ ਸਿਸਟਮ ਇਸ ਤਰ੍ਹਾਂ ਹੈ ਕਿ ਇੱਕ ਮੈਡੀਕਲ ਕੌਂਸਲ ਹੈ ਜਿਹੜੇ ਕਿ ਐਗਜ਼ਾਮਸ ਲੈਂਦੀ ਹੈ ਠੀਕ ਹੈ ਸਭ ਤੋਂ ਪਹਿਲਾਂ ਆਉਂਦੇ ਹੀ ਤੁਹਾਨੂੰ ਡਿਸਕ੍ਰਿਮੀਨੇਟ ਕੀਤਾ ਜਾਂਦਾ ਵੀ ਤੁਹਾਡੀ ਡਿਫਰੈਂਟ ਲਾਈਨ ਬਣਾ ਦਿੱਤੀ ਜਾਂਦੀ ਹੈ ਵੀ ਯੂ ਆਰ ਐਨ IMG
ਕਿ ਤੁਸੀਂ ਜੇ ਬਾਹਰੋਂ ਆਏ ਹੋ ਕੈਨੇਡਾ ਤੋਂ ਤੁਸੀਂ ਸਟੱਡੀ ਨਹੀਂ ਕੀਤੀ ਦੈਨ ਯੂ ਆਰ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟ ਕਿਸੇ ਹੋਰ ਪ੍ਰੋਫੈਸ਼ਨ 'ਚ ਇਸ ਤਰ੍ਹਾਂ ਨਹੀਂ ਹੁੰਦਾ ਵੀ ਤੁਹਾਡੀ ਆਡਿਟ ਕਿਉਂ ਬਣਾ ਦਿੱਤੀ ਜਾਵੇ ਈਵਨ ਯੂ ਆਰ ਯੂ ਸਟੱਡੀ ਐਟ ਰਿਕੋਗਨਾਈਜ਼ਡ ਮੈਡੀਕਲ ਸਕੂਲ WHO ਰਿਕੋਗਨਾਈਜ਼ਡ ਮੈਡੀਕਲ ਸਕੂਲ ਵੀ ਆਰ ਅਸੈਪਟੇਬਲ by WHO and we are able to work anywhere in the world kithe vi assi kaam kar sakde hain sada college recognized hai and tonu pata hai india ch kinna competition hunda hai medical entrance mein bilkul medical test it's very competitive so anyhow matlab itthe aake tonu fir exam dene hunde hai medical council of canada QE1 and NAC OSCE ਉਹ ਪ੍ਰੈਕਟੀਕਲ ਐਗਜ਼ਾਮ ਹੈ ਜਿਵੇਂ QE1 ਕਹਿ ਦੋ ਤੁਸੀਂ ਬਈ ਥਿਊਰੀ ਐਗਜ਼ਾਮ ਹੈ ਐਂਡ NAC OSCE ਇਸ ਪ੍ਰੈਕਟੀਕਲ ਐਗਜ਼ਾਮ ਠੀਕ ਹੈ ਜੀ ਦੋ ਐਗਜ਼ਾਮ ਤੁਸੀਂ ਪਾਸ ਕਰਨੇ ਹੁੰਦੇ ਆ ਲਾਸਟ ਈਅਰ ਤੱਕ ਇਹ ਸੀਗਾ ਕਿ ਇੱਕ ਹੋਰ ਐਗਜ਼ਾਮ ਸੀਗਾ ਐਕਸਟਰਾ ਅਪ ਟੂ 2018 ਸੋਰੀ ਦੋ ਸਾਲ ਪਹਿਲਾਂ ਤੱਕ ਦੈਟ ਵਾਸ EE MCC ਇਵੈਲੂਏਟਿੰਗ ਐਗਜ਼ਾਮ ਫੋਰ INGs ਓਨਲੀ ਪਲੱਸ ਇੱਕ ਐਗਜ਼ਾਮ ਹੋਰ ਵੀ ਸੀਗਾ MCC QE2 ਅੱਛਾ ਜੀ ਹਾਂਜੀ ਸੋ ਇਹ ਟੋਟਲ 4 ਐਗਜ਼ਾਮ ਸੀਗੇ ਉਹਦੇ ਇਲਾਵਾ ਵੀ ਤੁਹਾਨੂੰ ਇੰਗਲਿਸ਼ ਦਾ ਐਗਜ਼ਾਮ ਦੇਣਾ ਸੀਗਾ ਇੰਗਲਿਸ਼ ਟੈਸਟ ਟੋਫਲ ਵਿਦ ਸਕੋਰ 7 ਠੀਕ ਹੈ ਜੀ ਇਹਦੇ ਇਲਾਵਾ ਜੇ ਤੁਸੀਂ BC ਚ ਅਪਲਾਈ ਕਰਦੇ ਹੋ ਫੋਰ ਰੈਜ਼ੀਡੈਂਸੀ ਪੋਸਟ ਗ੍ਰੈਜੂਏਟ ਟ੍ਰੇਨਿੰਗ ਇੱਕ ਹੋਰ ਐਗਜ਼ਾਮ ਹੁੰਦਾ ਜਿਹਨੂੰ CAP ਕਹਿੰਦੇ ਆ CAP ਸੋ ਕਈ ਚੀਜ਼ਾਂ ਪ੍ਰੋਵਿੰਸ ਟੂ ਪ੍ਰੋਵਿੰਸ ਵੈਰੀ ਵੀ ਕਰਦੀਆਂ ਬਟ ਐਨੀ ਹਾਓ ਜਿਹੜਾ ਇੱਥੋਂ ਦਾ ਸਿਸਟਮ ਹੈ ਦੇ ਟਰਾਈ ਦੇਅਰ ਬੈਸਟ ਕਿ ਜ਼ਿਆਦਾ ਤੋਂ ਜ਼ਿਆਦਾ ਓਬਸਟੈਕਲਸ ਕ੍ਰੀਏਟ ਕੀਤੇ ਜਾਣ ਜੇ ਤੁਸੀਂ ਕੈਨੇਡੀਅਨ ਮੈਡੀਕਲ ਸਕੂਲ ਤੋਂ ਨਹੀਂ ਪੜ੍ਹੇ ਹੋ ਤਾਂ ਨੋ ਮੈਟਰ ਕਿ ਤੁਹਾਡਾ ਮੈਡੀਕਲ ਸਕੂਲ ਤੁਸੀਂ ਸਪੋਜ਼ ਕੈਰੇਬੀਅਨ ਕੰਟਰੀ ਤੋਂ ਆਏ ਹੋ ਸਟੱਡੀ ਕਰਕੇ ਆਇਰਲੈਂਡ ਤੋਂ ਆਏ ਹੋ ਜਾਂ ਇੰਡੀਆ ਤੋਂ ਆਏ ਹੋ ਆਲ ਦਾ ਸਕੂਲਸ ਆਰ ਵੈਲ ਰਿਕੋਗਨਾਈਜ਼ਡ ਕੋਈ ਕਿਸੇ ਤਰ੍ਹਾਂ ਦਾ ਕੋਈ ਫਰਕ ਨਹੀਂ ਹੈ ਪਰ ਇੱਥੇ ਆਉਂਦੇ ਹੀ ਫਰਕ ਸ਼ੁਰੂ ਹੋ ਜਾਂਦਾ ਜਿਹੜੇ ਕਿ ਸਟੂਡੈਂਟਸ ਇੱਥੇ ਪੜ੍ਹਦੇ ਹੈ ਕੈਨੇਡੀਅਨ ਮੈਡੀਕਲ ਗ੍ਰੈਜੂਏਟਸ ਉਹਨਾਂ ਨੂੰ ਕੋਈ ਐਗਜ਼ਾਮ ਪਾਸ ਨਹੀਂ ਕਰਨਾ ਜਿਹੜੇ ਐਗਜ਼ਾਮ ਮੈਂ ਮੈਂਸ਼ਨ ਕੀਤਾ ਤੁਹਾਨੂੰ ਜੀ ਦੇ ਡੋਨਟ ਹੈਵ ਟੂ ਪਾਸ ਐਨੀ ਸਿੰਗਲ ਐਗਜ਼ਾਮ MCC QE1 ਔਰ ਕੋਈ ਵੀ ਇੰਗਲਿਸ਼ ਦਾ ਐਗਜ਼ਾਮ ਨੋ ਡਾਊਟ ਇੰਗਲਿਸ਼ ਦੀ ਲੋੜ ਨਹੀਂ ਹੈ ਸੋ ਦੇ ਆਰ ਐਲੀਜੀਬਲ ਫੋਰ ਆਲ ਕਾਈਂਡ ਆਫ ਰੈਜ਼ੀਡੈਂਸੀ ਪੋਜੀਸ਼ਨਸ ਆਲ ਕਾਈਂਡ ਆਫ ਸਪੈਸ਼ਲਿਟੀਜ਼ ਜਿਹੜੀ ਕਿ ਆਪਾਂ ਕਹਿ ਦਈਏ ਵੀ ਆਈ ਦਾ ਡਾਕਟਰ ਹੁੰਦਾ ਹੈ ਸਕਿਨ ਦਾ ਹੁੰਦਾ ਹੈ 29 ਡਿਸਿਪਲਿਨ ਹੈ ਘੱਟੋ ਘੱਟ ਟੋਟਲ 29 ਡਿਸਿਪਲਿਨਸ ਹੈ ਜੀ IMG ਡਾਕਟਰਸ ਆਰ ਰਿਸਟ੍ਰਿਕਟਿਡ ਟੂ ਓਨਲੀ 4 ਡਿਸਿਪਲਿਨਸ ਜੀ ਠੀਕ ਹੈ ਜੀ ਉਹਦੇ ਇਲਾਵਾ ਜਿਵੇਂ ਸਬ ਸਪੈਸ਼ਲਿਟੀਜ਼ ਹੁੰਦੀਆਂ ਜਿਵੇਂ ਮੈਂ ਚਾਹੁੰਦਾ ਵੀ ਮੈਂ ਕੈਂਸਰ ਸਰਜਰੀ ਚ ਫਰਦਰ ਆਪਣਾ ਕਰੀਅਰ ਪਰਸ਼ੂ ਕਰਾਂ ਓਂਕੋ ਸਰਜਰੀ ਜੀ ਸੋ ਆਈ ਹੈਵ ਨੋ ਸਕੋਪ ਇਨ BC ਬ੍ਰਿਟਿਸ਼ ਕੋਲੰਬੀਆ ਐਂਡ ਮੋਸਟ ਆਫ ਦਾ ਪ੍ਰੋਵਿੰਸਿਸ ਇਨ ਕੈਨੇਡਾ ਮਤਲਬ ਉਹ ਸਾਰੀ ਕੀ ਸਾਰੀ ਜੋ ਹੈ ਰਿਜ਼ਰਵ ਹੈਗੀ ਇਹਨਾਂ ਲਈ ਕਿਹਨਾਂ ਲਈ CMG ਲਈ ਜੀ ਜੀ ਇਹਦੇ ਇਲਾਵਾ ਇਹਨਾਂ ਨੇ ਇੱਕ ਬੈਕਡੋਰ ਐਂਟਰੀ ਕੀਤੀ ਹੋਈ ਹੈ ਜਿਵੇਂ ਆਪਾਂ ਕਹਿੰਦੇ ਹਾਂ ਇੰਡੀਆ ਚ ਪ੍ਰਾਈਵੇਟ ਮੈਡੀਕਲ ਕਾਲਜਸ ਹੁੰਦੇ ਆ ਜੀ ਉਸੇ ਤਰ੍ਹਾਂ ਇਹਨਾਂ ਨੇ ਵੀਜ਼ਾ ਟ੍ਰੇਨਿੰਗ ਕੈਟੇਗਰੀ ਬਣਾ ਰੱਖੀ ਹੈ ਜਿਹੜੀ ਕਿ ਮੋਰ ਦੈਨ ਹਾਫ ਆਫ ਦਾ ਸੀਟਸ ਆਫ IMG ਕੋਟਾ ਜਿਹੜੀ ਕਿ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟ ਕੋਟਾ ਹੈ ਮੋਰ ਦੈਨ 50% ਅੱਜ ਦੇ ਟਾਈਮ ਚ ਸਿਰਫ 4 ਜਾਂ 5 ਕੰਟਰੀਜ਼ ਹੈ ਜਿਹੜੇ ਕਿ ਉਹਨਾਂ ਦੀ ਕੰਟਰੀ ਦੇ ਡਾਕਟਰਸ ਆਕੂਪਾਈ ਕਰ ਰਹੇ ਆ ਅਮੀਰ ਦੇਸ਼ਾਂ ਦੇ ਬਿਲਕੁਲ ਇਹ ਉਹ ਅਮੀਰ ਦੇਸ਼ ਹੈ ਜਿਹੜੇ ਕਿ ਆਇਲ ਸਪਲਾਇਰ ਹੈ ਆਇਲ ਰਿਚ ਕੰਟਰੀ ਵਾਹ ਇਹਨਾਂ ਲਈ ਕੋਈ ਰੂਲ ਅਪਲਾਈ ਨਹੀਂ ਹੁੰਦਾ ਕੋਈ ਟੈਸਟ ਨਹੀਂ ਇਹਨਾਂ ਲਈ ਟੈਸਟ ਪਹਿਲਾਂ ਨਹੀਂ ਸੀਗਾ ਹੁਣ ਇਹਨਾਂ ਨੇ ਟੈਸਟ ਸ਼ੁਰੂ ਕੀਤਾ ਹੈ ਬਟ ਦੈਟ ਟੈਸਟ ਇਜ਼ ਰਿਕੁਆਇਰਡ ਵਾਂਸ ਦੇ ਆਰ ਸਿਲੈਕਟਿਡ ਫਾਰ ਰੈਜ਼ੀਡੈਂਸੀ ਜੀ ਰੈਜ਼ੀਡੈਂਸੀ ਸਿਲੈਕਸ਼ਨ ਤੋਂ ਬਾਅਦ ਕਰਨਾ ਉਹ ਹਾਂਜੀ ਹਾਂਜੀ ਤੇ ਉਹਨਾਂ ਦਾ ਸਿਲੈਕਸ਼ਨ ਕਿਸ ਤਰ੍ਹਾਂ ਹੁੰਦਾ ਕਿਸ ਬੇਸਿਸ ਤੇ ਹੁੰਦਾ ਹੈ ਨੋਬਡੀ ਨੋਸ ਇਟਸ ਵੈਰੀ ਹਿਡਨ ਸੋ ਇਟਸ ਨਾਟ ਓਨਲੀ ਕੇਸ ਆਫ ਡਿਸਕ੍ਰਿਮੀਨੇਸ਼ਨ there is huge amount of corruption is involved because our universities are public funded universities bilkul the canadian citizens the canadian prs unna nu right nahi mil reha inna universities study karan da public universities ya bahar jande universities ji tusi baharo kive lokan nu leke itthe aa jao paise de de ke ਇਹ ਬੜਾ ਅਜੀਬ ਸਵਾਲ ਹੈ ਇੱਥੇ ਅਸੀਂ ਕਦੇ ਐਕਸਪੈਕਟ ਨਹੀਂ ਕੀਤਾ ਸੀ ਵੀ ਕੈਨੇਡਾ ਇਹੋ ਜਿਹਾ ਮੁਲਕ ਹੋ ਸਕਦਾ ਹੈ ਜਿੱਥੇ ਖੁੱਲ੍ਹੇਆਮ ਇੰਨਾ ਕਰਪਸ਼ਨ ਹੋਊਗਾ ਜਾਂ ਡਿਸਕ੍ਰਿਮੀਨੇਸ਼ਨ ਹੋਏਗਾ ਇੰਡੀਵਿਜੁਅਲੀ ਹਰ ਬੰਦਾ ਅੱਜ ਵੀ ਜਿੰਨੇ ਪੈਸੇ ਉਹ ਦਿੰਦੇ ਆ ਵੀਜ਼ਾ ਟ੍ਰੇਨਿੰਗ ਅਸੀਂ ਦੇਣ ਨੂੰ ਤਿਆਰ ਹਾਂ ਲੱਖ ਡਾਲਰ ਸਾਲ ਦਾ ਤੇ ਸਾਨੂੰ ਦਿਓ ਜੀ ਬਿਲਕੁਲ ਵੀ ਆਰ ਰੈਡੀ ਸਾਡੀ ਸਿਟੀ ਰੈਡੀ ਹੋ ਸਕਦੀ ਹੈ ਸਾਡਾ ਬੈਂਕ ਲੈਂਡਰ ਰੈਡੀ ਹੋ ਸਕਦਾ ਅਸੀਂ ਕਿਤੋਂ ਵੀ ਲੋਨ ਲੈ ਕੇ ਉਹ ਸਟੱਡੀ ਕਰ ਸਕਦੇ ਹਾਂ ਅੱਛਾ ਡਾਕਟਰ ਸਾਹਿਬ ਅਗੇਨ ਇਹਨੂੰ ਕਲੀਅਰ ਕਰੀਏ ਹੋਰ ਐਲੈਬੋਰੇਟ ਕਰੀਏ ਕੈਨੇਡੀਅਨ ਸਿਟੀਜ਼ਨ
कनेडियन पीआर जिहड़े आईएमजी ने इत्थे आ गए जिवें तुसीं हो, तुहानूं उस कैटेगरी दे विच जिहड़ी आईएमजी दे कोटे दे विच जिहदे च ऑयल रिच कंट्रियां दे अद्धे तों वध सीटां लैंदे ने पैसे दे के, ਉਹਨਾਂ ਨੂੰ ਉੱਥੇ ਐਡਜਸਟ ਕੀਤਾ ਜਾਂਦਾ ਜੇ ਕੋਈ ਸਿਟੀਜ਼ਨ ਜਾਂ ਪੀ ਆਰ ਆਈ ਐਮ ਜੀ ਕਹੇ ਕਿ ਮੈਨੂੰ ਇੱਥੇ ਦੇ ਦਿਓ, ਤੁਹਾਨੂੰ ਨਹੀਂ ਬਣ ਦਿੰਦੇ ਉੱਥੇ? ਜੀ ਨਹੀਂ ਬਿਲਕੁਲ, ਕਿਉਂਕਿ ਉਹਨਾਂ ਨੇ ਉਹਨਾਂ ਯੂਨੀਵਰਸਿਟੀਆਂ ਨੇ ਪਰਟੀਕੁਲਰ ਕੰਟਰੈਕਟ ਸਾਈਨ ਕੀਤੇ ਹੋਏ ਆ। ਠੀਕ ਹੈ, ਇਹ ਸਾਰਾ ਜੋ ਕੰਮ ਹੁੰਦਾ ਟ੍ਰੇਨਿੰਗ ਹੁੰਦੀ ਹੈ ਯੂਨੀਵਰਸਿਟੀ ਦੇ ਥਰੂ ਹੁੰਦੀ ਹੈ, ਕਿਸੇ ਵੀ ਯੂਨੀਵਰਸਿਟੀ ਦੇ ਥਰੂ। ਠੀਕ ਠੀਕ ਹੈ, ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ ਸੀਗਾ ਬਈ ਮਲਟੀਪਲ ਪਾਰਟਨਰਸ ਆਰ ਇਨਵੋਲਵਡ, ਮੈਂ ਰਾਈਟ ਨਾਮ ਇੰਡੀਵਿਜੁਅਲੀ ਨਹੀਂ ਲੈ ਸਕਦਾ, ਬਟ ਇਟਸ ਬੈਟਰ ਕਿ ਤੁਸੀਂ ਮਤਲਬ ਮੈਂ ਤੁਹਾਨੂੰ ਮੋਟੀ ਮੋਟੀ ਗੱਲ ਸਮਝਾ ਸਕਾਂ ਰੇਡੀਓ ਤੇ। ਮੈਂ ਸਮਝ ਗਿਆ ਜੀ, ਮੈਂ ਸਮਝ ਰਿਹਾ ਸਾਰੀ ਗੱਲ ਤੁਹਾਡੀ, ਸਾਰੇ ਸੁਣਨ ਵਾਲੇ। ਅੱਛਾ, ਇੱਕ ਮੈਨੂੰ ਡਾਕਟਰ ਸਾਹਿਬ ਇੱਕ ਮੇਰੇ ਦਿਮਾਗ ਦੇ ਵਿੱਚ ਹੈ, ਜਿਹੜੇ ਕੈਨੇਡੀਅਨ ਮੈਡੀਕਲ ਗ੍ਰੈਜੂਏਟਸ ਨੇ ਉਹਨਾਂ ਨੂੰ ਜਿਹੜਾ ਤੁਹਾਡਾ MCCQE-1 ਹੈ ਉਹ ਤਾਂ ਕਲੀਅਰ ਕਰਨਾ ਪੈਂਦਾ ਨਾ, ਰੈਜੀਡੈਂਸੀ ਤੋਂ ਬਾਅਦ ਵੀ ਕਰ ਸਕਦੇ ਨੇ? ਜੀ ਹਾਂ, ਉਹਨਾਂ ਦਾ ਰੈਜ਼ੀਡੈਂਸ਼ੀ ਸਿਲੈਕਸ਼ਨ ਹੋ ਗਿਆ, ਉਹਦੇ ਬਾਅਦ ਵੀ ਕਰ ਸਕਦੇ ਨੇ। ਦੇ ਆਰ ਸਿਕਿਉਰ ਅਬਾਊਟ ਦੇਅਰ ਫਿਊਚਰ ਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਗਾਂ ਫਰਦਰ ਆਪਣੀ ਸਪੈਸ਼ਲਿਟੀ 'ਚ ਆਪਣਾ ਕਰੀਅਰ ਪਰਸਿਊ ਕਰ ਰਹੇ ਹਾਂ, ਉਹਦੇ ਬਾਅਦ ਉਹ ਆਪਣਾ MCCQE-1 ਐਗਜ਼ਾਮ ਦੇ ਸਕਦੇ ਆ। MCQE-1 ਐਗਜ਼ਾਮ ਇਜ਼ ਰਿਕੁਆਇਰਡ ਓਨਲੀ ਫੋਰ ਲਾਈਸੈਂਸਰ, ਜੇ ਉਹਨਾਂ ਨੇ ਪ੍ਰੈਕਟਿਸ ਕਰਨੀ ਹੈ ਐਜ਼ ਅ ਫਿਜ਼ੀਸ਼ੀਅਨ, ਫੁੱਲ ਟਾਈਮ ਫਿਜ਼ੀਸ਼ੀਅਨ, ਉਹਦੇ ਲਈ ਰਿਕੁਆਇਰਡ ਹੈ, ਅਦਰਵਾਈਜ਼ ਉਹਨਾਂ ਨੂੰ ਕੋਈ ਰਿਕੁਆਇਰਡ ਨਹੀਂ ਹੈ। ਉਹਨਾਂ ਵਿੱਚੋਂ ਵੀ ਕਾਫੀ ਬੱਚੇ ਜੋ ਹੈ ਫੇਲ ਹੋ ਜਾਂਦੇ ਫਰਦਰ। ਹਾਂ, ਜਿਹੜਾ ਮੇਰੇ ਕੋਲ ਡਾਟਾ ਹੈ ਵੀ 5% ਸਿਰਫ CMGO ਚੋਂ ਪਾਸ ਕਰਦੇ ਆ। ਜੀ ਜੀ ਬਿਲਕੁਲ ਬਿਲਕੁਲ। ਅੱਛਾ, ਸੋ ਉਹਨਾਂ ਲਈ ਬਿਲਕੁਲ ਡਿਫਰੈਂਟ ਰੂਲਸ ਹੈ, ਨੋ ਮੈਟਰ ਕਿ ਅਸੀਂ ਆਲਮੋਸਟ ਸੇਮ ਮੈਡੀਕਲ ਸਕੂਲਾਂ ਤੋਂ ਆਏ ਹਾਂ, ਸਟੱਡੀ ਕਰਕੇ ਸਾਰੀਆਂ ਚੀਜ਼ਾਂ ਸੇਮ ਹੈ, ਇਵਨ ਆਈ ਐਮ ਮੋਰ ਕੁਆਲੀਫਾਈਡ ਦੈਮ, ਫਿਰ ਵੀ ਉਹ ਸਾਨੂੰ ਇਹ ਸਮਝਦੇ ਵੀ ਨਹੀਂ, ਕਿਉਂਕਿ ਉਹਨਾਂ ਨੂੰ ਡਰਾਈਵਰਸ ਚਾਹੀਦੇ, ਦੇ ਵਾਂਟ ਮੋਰ ਪੀਪਲ ਟੂ ਵਰਕ ਐਟ ਲੋਅਰ ਲੈਵਲ ਜੋਬਸ, ਦੈਟਸ ਵਾਈ ਸਕਿਲਡ ਵਰਕਰਸ ਆਰ ਕਮਿੰਗ ਟੂ ਕੈਨੇਡਾ। ਉਹਨਾਂ ਨੂੰ ਲੱਗਦਾ ਵੀ ਸਾਨੂੰ ਅੱਛੇ ਕੁਆਲੀਫਾਈਡ ਬੰਦੇ ਮਿਲ ਰਹੇ, ਹੋਰ ਕੀ ਚਾਹੀਦਾ, ਪੈਸੇ ਲੈ ਕੇ ਆ ਰਹੇ, ਦੇ ਆਰ ਇਨਵੈਸਟਿੰਗ ਦੇਅਰ ਮਨੀ। ਸੋ ਡਾਕਟਰ ਸਾਹਿਬ ਜਿਹੜੇ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਨੇ, ਜਿਹੜੇ ਕੈਨੇਡੀਅਨ ਨੇ, ਜਿਹੜੇ ਅਸੀਂ ਸਾਡੇ ਬੱਚੇ ਯੂਰਪ 'ਚ ਜਾਂਦੇ ਨੇ, ਆਸਟ੍ਰੇਲੀਆ ਜਾਂਦੇ ਨੇ, ਨਿਊਜ਼ੀਲੈਂਡ ਜਾਂਦੇ ਨੇ, ਬਹਿਰੀਨ 'ਚ ਪੜ੍ਹ ਕੇ ਆਉਂਦੇ ਨੇ, ਉਹ ਆਈ ਐਮ ਜੀ ਦੀ ਕੈਟੇਗਰੀ ਦੇ ਵਿੱਚ ਨੇ, ਅਤੇ ਪਰ ਜੇ ਕੋਈ ਇੰਡੀਅਨ ਉੱਥੇ ਰਿਪਿਊਟਡ ਕਾਲਜ ਦੇ ਵਿੱਚੋਂ ਐਮ ਡੀ ਕਰਕੇ ਵੀ ਆ ਜਾਵੇ, ਉਹ ਆਈ ਐਮ ਜੀ ਇਹਦੇ ਵਿੱਚ ਵੀ ਨਹੀਂ ਹੈ? ਨਹੀਂ ਜੀ, ਉਹ ਵੀ ਆਈ ਐਮ ਜੀ ਹੈ। ਉਹ ਵੀ ਹੈ, ਉਹ ਵੀ ਹੈ। ਆਈ ਐਮ ਜੀ ਔਰ ਸੀ ਐਮ ਜੀ ਬੇਸਿਕਲੀ ਦੋ ਕੈਟੇਗਰੀਜ਼ ਹੈ। ਹਾਂ ਹਾਂ ਹਾਂਜੀ, CMG ਜਿਹੜੇ ਕਿ ਕੈਨੇਡੀਅਨ ਮੈਡੀਕਲ ਸਕੂਲ 'ਚ ਪੜ੍ਹੇ ਹੈ, ਕਿਸੇ ਵੀ ਮੈਡੀਕਲ ਸਕੂਲ ਜਿਹੜਾ ਕਿ ਕੈਨੇਡਾ ਦੇ ਜੀਓਗ੍ਰਾਫਿਕਲ ਰੀਜ਼ਨ 'ਚ ਹੈ, ਸੋ ਦੇ ਆਰ ਕਾਲਡ CMG। ਸੋ ਜਿਹੜੇ ਜਿਹੜੇ ਬੱਚੇ ਸਾਡੇ ਕੈਰੇਬੀਅਨ ਜਾਂਦੇ ਨੇ ਉਹ ਵੀ IMG ਨੇ? ਬਿਲਕੁਲ ਬਿਲਕੁਲ, ਇਹ ਬੜਾ ਰੋਂਗ ਵਰਡ ਇਹਨਾਂ ਨੇ ਬਣਾਇਆ ਹੈ, ਰੋਂਗ ਟਰਮ ਹੈ, ਇਸ ਦਾ ਮਤਲਬ ਯੂਜ਼ ਨਹੀਂ ਕਰਨਾ ਚਾਹੀਦਾ, ਦੇ ਆਰ ਕੈਨੇਡੀਅਨ ਬੇਸਿਕਲੀ, ਦੇ ਆਰ ਨਾਟ ਇੰਟਰਨੈਸ਼ਨਲ। ਹਾਂ, ਕਿਉਂਕਿ ਅਮੈਰੀਕਨ। ਸੋ ਜੇ ਸਾਡਾ ਬੱਚਾ ਕੋਈ ਇੱਥੇ ਨਹੀਂ ਐਡਮਿਸ਼ਨ ਮਿਲੀ ਪਰ ਉਹਨੂੰ ਸੇ ਬੋਸਟਨ ਮਿਲ ਗਈ, ਸੋ ਬੋਸਟਨ ਦੇ ਵਿੱਚੋਂ ਜਦ ਉਹਨੇ ਪੜ੍ਹ ਕੇ ਕੈਨੇਡਾ ਆਉਣਾ, ਉਹ IMG 'ਚ ਹੋਏਗਾ ਜਾਂ CMG 'ਚ? ਬਸ ਟੈਕਨੀਕਲੀ ਉਹ IMG ਹੋਏਗਾ, ਟੈਕਨੀਕਲੀ। ਜੀ ਹਾਂ, ਬਟ ਇਹਨਾਂ ਦਾ ਜਿਵੇਂ US ਨਾਲ ਵੀ ਇੱਕ ਡਿਫਰੈਂਟ ਕੋਲਾਬਰੇਸ਼ਨ ਹੈ, ਜਿਹੜੀ ਇੱਥੋਂ ਦਾ ਹੈਲਥ ਕੇਅਰ ਸਿਸਟਮ ਹੈ, ਹੈਲਥ ਕੇਅਰ ਰੈਗੂਲੇਟਰਸ ਹੈ, ਦੇ ਰਿਕੋਗਨਾਈਜ਼ US ਟ੍ਰੇਨਿੰਗ। ਠੀਕ ਹੈ ਜੀ, ਉਹਨਾਂ ਨੂੰ IMG ਕਹਿੰਦੇ ਆ, ਬਟ ਸਟਿਲ ਦੇ ਕੰਸੀਡਰ ਕਿ ਉਹਨਾਂ ਦੀ ਟ੍ਰੇਨਿੰਗ ਇਕੁਇਲੈਂਟ ਹੈ, ਐਂਡ ਦੇ ਆਲਸੋ ਹੈਵ ਟੂ ਪਾਸ MCCQE ਐਗਜ਼ਾਮਸ। ਅੱਛਾ, ਹੁਣ 2020 'ਚ ਡਾਕਟਰ ਸਾਹਿਬ ਟੋਟਲ ਕੈਨੇਡਾ ਦੇ ਵਿੱਚ ਫਿਜ਼ੀਸ਼ੀਅਨ ਜਿਹੜੀਆਂ ਜੋਬ ਜਿਹੜੇ ਰੈਜ਼ੀਡੈਂਸੀ ਹੋਈਆਂ 3397 ਟੋਟਲ ਹੋਈਆਂ 2020 ਦੇ ਵਿੱਚ, ਉਹਦੇ 'ਚੋਂ 372 ਜਿਹੜੇ CMG ਨੇ, ਅਤੇ ਸਿਰਫ ਤੁਹਾਨੂੰ ਕੁਝ ਕਈ ਜਿਹੜੀਆਂ ਪੋਜੀਸ਼ਨਸ ਨੇ ਜਿਹੜੀਆਂ IMG ਨੂੰ ਮਿਲੀਆਂ। ਹਾਂਜੀ, ਉਹਦੇ ਵਿੱਚੋਂ ਵੀ ਅੱਧੇ ਤੋਂ ਜ਼ਿਆਦਾ ਜੋ ਹੁੰਦੇ ਵੀਜ਼ਾ ਟ੍ਰੇਨਿੰਗ ਹੈ ਔਨ ਰਿਕਾਰਡ। ਇਹ ਮੈਂ ਤੁਹਾਨੂੰ ਪਰਸਨਲੀ ਡਾਟਾ ਸੈਂਡ ਕਰ ਸਕਦਾ ਇਫ ਯੂ ਵਾਂਟ, ਮੇਰੇ ਕੋਲ ਸਾਰੇ ਡਾਟਾ ਹੈਗੇ ਇਹਨਾਂ ਦੇ। ਸੋ ਜਿਹੜੇ 10% ਦਿੱਤੇ, 340 ਕੁਛ ਦੇ ਕਰੀਬ ਜਿਹੜੀਆਂ ਰੈਜੀਡੈਂਸੀ ਪੋਜੀਸ਼ਨ ਹੈ, ਉਹਦੇ 'ਚੋਂ ਅੱਧੇ ਤੋਂ ਵੱਧ ਓਇਲ ਰਿਚ ਜਿਹੜੀਆਂ ਸਟੇਟਸ ਦੇ ਵਿੱਚੋਂ ਬੈਕਡੋਰ ਦੇ ਵਿੱਚੋਂ ਉਹਨਾਂ ਦੀ ਐਡਮਿਸ਼ਨ ਹੋ ਜਾਂਦੀ ਹੈ। ਬਿਲਕੁਲ ਹੋ ਜਾਂਦੀ ਹੈ, ਇਹਨਾਂ ਨੂੰ ਸਾਰੀ ਸਪੈਸ਼ਲਿਟੀਜ਼ ਮਿਲਦੀ ਹੈ, ਸਬ ਸਪੈਸ਼ਲਿਟੀਜ਼ ਮਿਲਦੀ ਹੈ, ਦੇ ਕੈਨ ਬਿਕਮ ਐਨੀ ਕਾਈਂਡ ਆਫ ਡਾਕਟਰ। ਉਹਨਾਂ ਦੇ ਰਾਈਟਸ ਕੈਨੇਡੀਅਨਸ ਨਾਲੋਂ ਜ਼ਿਆਦਾ ਹੈ, ਜਿਹੜੇ ਕਿ ਗਰੀਬ ਮੁਲਕਾਂ ਤੋਂ ਆਏ, ਸਾਡੇ ਵਰਗੇ ਇੰਡੀਆ ਤੋਂ ਆਏ, ਉਹਨਾਂ ਤੋਂ ਜ਼ਿਆਦਾ ਉਹਨਾਂ ਨੂੰ ਰਾਈਟਸ ਮਿਲੇ ਹੋਏ ਇਸ ਕੰਟਰੀ 'ਚ। ਸੋ ਇਹ ਬਹੁਤ ਹੀ ਵੱਡੇ ਲੈਵਲ ਦੀ ਸਾਜਿਸ਼ ਹੈ, ਕਈ ਡੇਕੇਡਸ ਤੋਂ ਚੱਲ ਰਿਹਾ। ਇੱਥੇ ਲੋਕਾਂ ਨੇ ਵਿੱਚ ਇਹਦਾ ਪ੍ਰੋਟੈਸਟ ਵੀ ਕੀਤਾ, ਬਟ ਕਿਉਂਕਿ ਪੋਲੀਟੀਸ਼ੀਅਨਸ ਵਗੈਰਾ ਵੀ ਹੈ, ਉਹਨਾਂ ਨੂੰ ਵੀ ਆਈ ਡੋਂਟ ਨੋ ਕੋਈ ਇੰਟਰਸਟ ਨਹੀਂ, ਕਿਉਂਕਿ ਸਾਡਾ ਕੋਈ ਵੋਟ ਬੈਂਕ ਨਹੀਂ ਹੈ ਇਸ ਪਾਸੇ। ਅੱਛਾ, ਇੱਕ ਡਾਕਟਰ ਸਾਹਿਬ, ਜਿਹੜਾ ਰਿਟਰਨ ਆਫ ਸਰਵਿਸ ਕੰਟਰੈਕਟ ਆ, ਇਹ ਕੀ ਹੈ?
ਦੇਖੋ ਜੀ, ਇਹ ਵੀ ਬਹੁਤ ਵੱਡਾ ਪੁਆਇੰਟ ਆਫ ਡਿਸਕ੍ਰਿਮੀਨੇਸ਼ਨ ਹੈ। ਜਿਹੜੇ ਆਈ ਐਮ ਜੀਜ਼ ਹੈ, ਚਾਹੇ ਉਹ ਬੀ ਸੀ ਚ ਹੋਣ ਜਾਂ ਓਨਟੈਰੀਓ, ਜਦੋਂ ਵੀ ਉਹਨਾਂ ਨੇ ਰੈਜੀਡੈਂਸੀ ਅਪਲਾਈ ਕਰਨੀ ਹੈ ਜੀ, ਤਾਂ ਇਹ ਮੈਂਡੇਟਰੀ ਕੰਡੀਸ਼ਨ ਹੈ ਆਰ ਓ ਐਸ, ਰਿਟਰਨ ਆਫ ਸਰਵਿਸ ਐਗਰੀਮੈਂਟ। ਇਹਦੇ ਅੰਦਰ ਇਹ ਵੀ ਜਦੋਂ ਵੀ ਕੋਈ ਮੈਡੀਕਲ ਸਟੂਡੈਂਟ ਆਪਣੀ ਪੋਸਟ ਗ੍ਰੈਜੂਏਟ ਟ੍ਰੇਨਿੰਗ ਕੰਪਲੀਟ ਕਰਦਾ ਹੈ, ਉਹਦੇ ਬਾਅਦ ਉਹਨੂੰ ਡੈਫੀਨੇਟਲੀ ਕਿਸੇ ਵੀ ਅੰਡਰ ਸਰਵਿਸ ਏਰੀਏ, ਸਪੋਜ਼ ਰੂਰਲ ਏਰੀਆ ਚ ਜੋਬ ਕਰਨਾ ਜ਼ਰੂਰੀ ਹੈ 2 ਜਾਂ 3 ਸਾਲ। ਅੱਛਾ ਜੀ, ਹਾਂਜੀ, ਇਹ ਕੰਡੀਸ਼ਨ ਜੋ ਹੈ ਕੈਨੇਡੀਅਨ ਮੈਡੀਕਲ ਗ੍ਰੈਜੂਏਟ ਦੇ ਲਈ ਨਹੀਂ ਹੈ, ਜਦੋਂ ਕਿ ਉਹਨਾਂ ਦਾ ਆਪਦਾ ਕੰਟਰੀ ਹੈ। ਜਿਹੜਾ ਬੱਚਾ ਇੱਥੇ ਪੈਦਾ ਹੋਇਆ, ਜਿਹਨੇ ਇੱਥੇ ਮੈਡੀਕਲ ਸਕੂਲ ਸਟੱਡੀ ਕੀਤੀ ਕੈਨੇਡੀਅਨ ਮੈਡੀਕਲ ਸਕੂਲ ਚ, ਆਈਡੀਅਲੀ ਤਾਂ ਉਹਦਾ ਇਹ ਹੱਕ ਵੀ ਹੋਣਾ ਚਾਹੀਦਾ ਤੇ ਉਹਦੀ ਡਿਊਟੀ ਵੀ ਹੋਣੀ ਚਾਹੀਦੀ ਹੈ ਕਿ ਉਹ ਪਿੰਡਾਂ ਚ ਜਾ ਕੇ ਜੋਬ ਕਰੇ ਰੂਰਲ ਏਰੀਆ ਚ। ਬਟ ਇਹ ਫੋਰਸ ਕਰਦੇ ਆਈ ਐਮ ਜੀਜ਼ ਨੂੰ ਆਲਰੇਡੀ ਕਿ ਨਹੀਂ, ਇਹਨਾਂ ਨੂੰ ਫਸਾਓ ਬਈ, ਇਹੀ ਜੋਬ ਕਰਨ ਉੱਥੇ ਜਾ ਕੇ। ਇਹਦੇ ਬਗੈਰ ਤੁਸੀਂ ਪਰਸ਼ੂ ਨਹੀਂ ਕਰ ਸਕਦੇ ਸਪੈਸ਼ਲਿਟੀ ਟ੍ਰੇਨਿੰਗ, ਇਹ ਬੜੀ ਮੈਂਡੇਟਰੀ ਕੰਡੀਸ਼ਨ ਹੈ। ਸੋ ਜਿਹੜੇ ਐਗਜ਼ਾਮਸ ਇਹ ਜਿੱਥੇ ਦਰਵਾਜ਼ੇ ਬੰਦ ਕੀਤੇ ਹੋਏ ਨੇ, ਮੈਡੀਕਲ ਕੌਂਸਲ ਆਫ ਕੈਨੇਡਾ ਨੇ ਜਿਹੜੀ MCCQE 1 ਐਗਜ਼ਾਮ ਆ, ਜਾਂ ਜਿਹੜੀ ਨੈਸ਼ਨਲ ਅਸੈਸਮੈਂਟ ਕੋਲਾਬਰੇਸ਼ਨ ਅਬਜ਼ਰਵਡ ਸਟਰਕਚਰ ਕਲੀਨਿਕਲ ਐਗਜ਼ਾਮ ਹੈ, ਜਿਹਨੂੰ ਤੁਸੀਂ ਨਕੋਸਕੀ ਕਹਿੰਦੇ ਹੋ, ਇਹਨਾਂ ਦੇ ਉੱਪਰ ਬੋਡੀਜ਼ ਕਿਹੜੀਆਂ ਨੇ, ਇਹ ਟ੍ਰਾਂਸਪੇਰੈਂਟ ਕਿਵੇਂ ਆ ਵੀ ਕਿੰਨੇ ਆਏ, ਕਿਵੇਂ, ਕਿੱਥੇ ਕੋਈ ਡੇਟਾ ਹੈ ਜਿੱਥੋਂ ਤੁਸੀਂ ਪੜ੍ਹ ਸਕਦੇ ਹੋ? ਬਿਲਕੁਲ ਪੜ੍ਹ ਸਕਦੇ ਹਾਂ ਜੀ। ਬੇਸਿਕਲੀ ਕੈਨੇਡੀਅਨ ਰੈਜ਼ੀਡੈਂਸੀ ਮੈਚ ਸਰਵਿਸ CARMS, ਉਹਨਾਂ ਕੋਲ ਆਲਮੋਸਟ ਸਾਰੇ ਡੇਟਾ ਅਵੇਲੇਬਲ ਹੁੰਦੇ ਬਈ ਕਿੰਨੇ ਸਟੂਡੈਂਟ, ਕਿੰਨੇ ਆਈ ਐਮ ਜੀ ਹੈ, ਕਿੰਨੇ CMG ਹੈ, ਜਾਂ ਫਿਰ ਕਿਹੜੇ ਕਿਹੜੇ ਕੰਟਰੀਜ਼ ਤੋਂ ਮੈਡੀਕਲ ਗ੍ਰੈਜੂਏਟਸ ਕੈਨੇਡਾ ਆਏ ਆ, ਉਹਨਾਂ ਦੀ ਫਰਦਰ ਕੋਰਸ ਆਫ ਐਕਸ਼ਨ ਕੀ ਰਿਹਾ, ਮਤਲਬ ਫੋਰ ਰੈਜ਼ੀਡੈਂਸੀ ਪਰਪਸ। ਬਟ ਜੇ ਤੁਸੀਂ ਗੱਲ ਕਰੋ ਜਿਵੇਂ ਮੇਰੇ ਵਰਗੇ ਡਾਕਟਰਸ ਹੈ ਜਿਹਨਾਂ ਦਾ ਕੋਈ ਰਿਕਾਰਡ ਨਹੀਂ ਹੈ, ਜਿਹਨਾਂ ਨੇ ਫਰਦਰ ਕੋਈ ਟ੍ਰੇਨਿੰਗ ਨਹੀਂ ਲਈ, ਉਹਨਾਂ ਦਾ ਕੋਈ ਡੇਟਾ ਇਹਨਾਂ ਕੋਲ ਨਹੀਂ ਹੈ, ਕਿਸੇ ਵੀ ਮਿਨਿਸਟਰੀ ਆਫ ਹੈਲਥ ਕੋਲ ਨਹੀਂ ਹੈ, ਮਤਲਬ ਦੇ ਡੋਂਟ ਨੋ ਕਿ ਕਿੰਨੇ ਡਾਕਟਰਸ ਅੱਜ ਦੀ ਡੇਟ 'ਚ BC ਜਾਂ ਓਨਟੈਰੀਓ 'ਚ ਬੈਠੇ ਹੈ ਵਿਦਆਊਟ ਲਾਇਸੈਂਸ। ਅੱਛਾ ਡਾਕਟਰ ਸਾਹਿਬ, ਇਹ ਤਾਂ ਇੱਕ ਪਿਛਲੇ 4-5 ਵਰ੍ਹਿਆਂ ਤੋਂ ਅਕਸਰ ਮੇਰੇ ਸ਼ੋਅ ਦੇ ਵਿੱਚ ਡਿਸਕਸ਼ਨ ਹੁੰਦੀ ਆ ਕਿ ਸਾਡੇ ਜਿਹੜੇ ਇੱਥੇ ਦੇ ਬੱਚੇ ਨੇ ਜਦੋਂ BSc ਕਰ ਲੈਂਦੇ ਨੇ, MCAT ਦੇ ਵਿੱਚ ਉਹਨਾਂ ਦੇ 529 ਟੋਟਲ ਨੇ, ਉਹਦੇ ਵਿੱਚ ਉਹਨਾਂ ਨੂੰ ਐਡਮਿਸ਼ਨ ਨਹੀਂ ਜੀ ਮਿਲਦੀ ਕੋਈ। ਹੁਣ ਇੱਕ ਬੱਚੀ ਪਿਛਲੇ 2 ਸਾਲ ਇੱਥੇ ਕੋਸ਼ਿਸ਼ ਕਰਦੀ ਰਹੀ BSc ਤੋਂ ਬਾਅਦ, ਬਹੁਤ ਵਧੀਆ ਨੰਬਰਾਂ, ਤਾਂ ਹੁਣ ਉਹ ਜ਼ਿੰਦਗੀ ਦੇ 28ਵੇਂ ਸਾਲ ਦੇ ਵਿੱਚ ਹੁਣ ਉਹ ਇੰਗਲੈਂਡ ਨੂੰ ਗਈ ਆ ਪੜ੍ਹਨ, ਜਦ ਉਹਨੇ ਮੁੜ ਕੇ ਆਉਣਾ ਉਹ IMG ਦੀ ਕੈਟੇਗਰੀ ਚ ਫੇਰ ਹੋਊ, ਉਹ ਕਾਰ ਡਾਕਟਰ ਬਣੂਗੀ ਜੀ? ਨਹੀਂ ਜੀ, ਇਹਨਾਂ ਨੇ ਬਹੁਤ ਹੀ ਸਿਸਟਮ ਨੂੰ ਖਰਾਬ ਕੀਤਾ ਹੋਇਆ, ਮੈਂ ਤਾਂ ਇਹ ਕਹੂੰਗਾ, ਮਤਲਬ ਬਹੁਤ ਡਿਫਿਕਲਟ, ਇਹਨੂੰ ਡਿਫਿਕਲਟ ਨਹੀਂ ਕਹਿਣਾ ਚਾਹੀਦਾ ਕਿਉਂਕਿ ਡਿਫਿਕਲਟ ਡਿਫਰੈਂਟ ਵਰਡ ਹੁੰਦਾ, ਇਹਨਾਂ ਨੇ ਸਿਸਟਮ ਨੂੰ ਬਹੁਤ ਹੀ ਤੋੜਿਆ ਮਰੋੜਿਆ ਹੋਇਆ, ਕੁਛ ਲੋਕਾਂ ਲਈ ਬਹੁਤ ਮੁਸ਼ਕਿਲ ਬਣਾ ਰੱਖਿਆ, ਕੁਛ ਲੋਕਾਂ ਲਈ ਬਹੁਤ ਆਸਾਨ ਬਣਾ ਰੱਖਿਆ, ਜਿਹੜੀ ਡਾਕਟਰ ਸਾਹਿਬ ਮੈਂ ਇਸ ਤੇ ਫਰਦਰ ਜਿਹੜੀ ਕੋਸ਼ਿਸ਼ ਕੀਤੀ ਕਿ ਮੈਂ ਪਤਾ ਕਰਾਂ, ਜਦ ਅਸੀਂ ਸ਼ੋਰਟੇਜ ਆਫ ਡਾਕਟਰਸ ਕਹਿੰਦੇ ਹਾਂ ਲੋਕਲ ਮਿਨਿਸਟਰੀ ਆਫ ਹੈਲਥ ਨੂੰ BC ਦੇ ਵਿੱਚ ਜਾਂ ਡਾਕਟਰ ਨੂੰ ਕਹਿੰਦੇ ਕੋਈ ਸ਼ੋਰਟੇਜ ਨਹੀਂ, ਕਿਉਂਕਿ ਉਹ ਬਜਟ ਹੈ ਜਿਹੜਾ ਬਜਟ ਡਿਵਾਈਡਡ ਬਾਈ ਫਿਜੀਸ਼ੀਅਨਸ, ਉਹਨੂੰ ਉਹਦੇ 'ਤੇ ਉਹ ਕੰਮ ਕਰਦੇ ਆ ਵੀ ਜਿੰਨਾ ਬਜਟ ਹੈ ਉਹਦੇ ਹਿਸਾਬ ਨਾਲ ਸਾਡੇ ਡਾਕਟਰ, ਉਹ ਬਜਟ ਹੀ ਉਸ ਤਰ੍ਹਾਂ ਸੈੱਟ ਕਰਦੇ ਆ ਕਿ ਇੰਨੇ ਬਜਟ ਇਹਦੇ ਵਿੱਚ ਇੰਨੇ ਡਾਕਟਰ ਸੈੱਟ ਹੋਣੇ ਨੇ, ਅਤੇ ਉਹ ਹੇਅਰ ਵੀ ਗੋ ਬਸ। ਅੱਛਾ, ਅਤੇ ਇਹਦੀ ਹਾਂਜੀ ਹਾਂਜੀ, ਸੋਰੀ ਮੈਂ ਤੁਹਾਨੂੰ ਇੰਟਰਪਟ ਕਰ ਜੀ। ਬੇਸਿਕਲੀ ਜਿਹੜੀ ਫੈਡਰਲ ਗਵਰਨਮੈਂਟ ਹੈ ਉਹ ਕੰਪੇਅਰ ਕਰਦੀ ਹੈ OECD ਦੇ ਡੇਟਾ ਨਾਲ, ਜਿਹੜੀ ਕਿ 38 ਕੰਟਰੀਜ਼ ਹੈ ਦੁਨੀਆ ਦੇ ਸਭ ਤੋਂ ਰਿਚ, ਆਰਗਨਾਈਜੇਸ਼ਨ ਫਾਰ ਇਕਨੋਮਿਕਲ ਕੋਆਪਰੇਸ਼ਨ ਐਂਡ ਡਿਵੈਲਪਮੈਂਟ, ਉਹਨਾਂ ਵਿੱਚੋਂ ਕੈਨੇਡਾ ਦਾ ਨੰਬਰ ਆਉਂਦਾ 29 out of 33। ਹਾਂਜੀ, ਐਂਡ ਜਿਹੜੇ ਆਪਣੇ ਫਿਜੀਸ਼ੀਅਨ ਰੇਸ਼ੋ ਹੈ ਫਿਜੀਸ਼ੀਅਨ ਫਾਰ ਪਾਪੂਲੇਸ਼ਨ, ਉਹਦੇ ਵਿੱਚ ਵੀ ਅਸੀਂ ਬਹੁਤ ਥੱਲੇ ਹੈ, ਆਲਮੋਸਟ ਤੁਸੀਂ ਕਹਿ ਦਿਓ ਬਈ ਵੀ ਆਰ ਐਟ 32 ਪੋਜੀਸ਼ਨ। ਕੈਨੇਡਾ 'ਚ ਫਿਜੀਸ਼ੀਅਨ ਦਾ ਐਵਰੇਜ ਹੈ 2.6 ਐਵਰੇਜ, ਜਿਹੜਾ ਕਿ OECD ਦਾ ਐਵਰੇਜ ਹੈ 3.4। ਠੀਕ ਹੈ ਜੀ, ਐਂਡ ਰਾਈਟ ਨਾਓ ਜਿਹੜੀ CEO ਮੈਗਜ਼ੀਨ ਹੈ ਉਹਦੇ ਅੰਦਰ ਕੈਨੇਡੀਅਨ ਹੈਲਥ ਸਿਸਟਮ ਨੂੰ 23rd ਰੈਂਕਿੰਗ ਮਿਲੀ ਹੈ, ਇੰਡੀਆ ਨੂੰ ਮਿਲੀ ਹੈ 19th ਰੈਂਕਿੰਗ, ਇੰਕਲੂਡਿੰਗ ਓਵਰਆਲ ਐਕਸਪੈਂਡੀਚਰ ਐਂਡ ਇਨਫਰਾਸਟ੍ਰਕਚਰ ਪ੍ਰੋਫੈਸ਼ਨਲ ਸਭ ਨੂੰ ਮਿਲਾ ਕੇ। ਸੋ ਕੈਨੇਡਾ ਦਾ 23rd ਨੰਬਰ ਹੈ, ਇੰਡੀਆ ਦਾ 19th ਨੰਬਰ ਹੈ, ਨੰਬਰ 1 ਤੇ ਸਾਊਥ ਕੋਰੀਆ। ਹਾਂਜੀ, ਸੋ ਕਹਿਣ ਦਾ ਮਤਲਬ ਡਾਟਾ ਤੁਸੀਂ ਕਿਸ ਤਰ੍ਹਾਂ ਇੰਟਰਪ੍ਰੇਟ ਕਰਦੇ ਹੋ, ਕਿਹਦੇ ਨਾਲ ਕੰਪੇਅਰ ਕਰਦੇ ਹੋ, ਦੈਟਸ ਮੋਰ ਇੰਪੋਰਟੈਂਟ।
अच्छा डॉक्टर साहब, जिहड़े मैं कदे कई बार हुण साढ़े इत्थे सरी च कम्यूनिटी क्लीनिक ने जिहदी चार चार पाँच पाँच लाख साल दा उहदा खर्चा, उहदी लीज, उहदे च नर्सिस बैठियां ने, तुहाडे वर्गे डॉक्टर जिहड़े सर्जन ने जिन्हां ने बड़े रिप्यूटेड हॉस्पिटल्स दे विच काम कीता, अपोलो दा बहुत बड़ा नाम है, फोर्टिस दा, बीकानेर जिहड़ा कैंसर दा रिसर्च दा कॉलेज आ जिथे तुसीं पढ़ के आए, ਤੁਹਾਨੂੰ ਇਹ ਜਿਹੜੇ ਜਿਹੜੇ ਇਹ ਕਮਿਊਨਿਟੀ ਕਲੀਨਿਕ ਨੇ, ਜੇ ਇਹ ਤੁਸੀਂ ਜਿੰਨੇ ਵੀ ਆਈ ਐੱਮ ਜੀ ਹੋ, ਐਟਲੀਸਟ ਉਹਨਾਂ ਨੂੰ ਇੱਕ ਦੋ ਸਾਲ ਜਦ ਤੱਕ ਉਹ ਐਗਜ਼ਾਮ ਲਿਖਦੇ ਨੇ, ਕੀ ਉਹ ਡਾਕਟਰ ਇੱਕ ਸਟੈਥੋਸਕੋਪ ਅਤੇ ਬਲੱਡ ਪ੍ਰੈਸ਼ਰ ਵਾਲੀ ਮਸ਼ੀਨ ਰਹਿ ਕੇ ਉੱਥੇ ਮਾੜੀ ਮੋਟੀ ਆ ਜਿਹੜੀਆਂ, ਮਤਲਬ ਇਹਨਾਂ ਦੇ ਹਿਸਾਬ ਨਾਲ ਤੁਸੀਂ ਤਾਂ ਸਭ ਕੁਛ ਕਰ ਸਕਦੇ ਆ, ਪਰ ਵੀ ਇੱਕ ਸਰਟਨ ਕੈਟੇਗਰੀ ਤੱਕ ਸੈੱਟ ਕਰਕੇ ਕੀ ਉਹ ਡਾਕਟਰ ਦਵਾਈਆਂ ਦੇ ਨਹੀਂ ਸਕਦੇ? ਕਿਸੇ ਦੇ ਪੇਨ ਆ, ਕਿਸੇ ਦੇ ਕੋਈ ਕੱਟ ਲੱਗ ਗਿਆ, ਕਿਸੇ ਦੇ ਕੋਈ ਬਰੂਜ਼ ਹੋ ਗਿਆ, ਕਿਸੇ ਨੂੰ ਕੋਈ ਬੁਖਾਰ ਹੋ ਗਿਆ, ਕਿਸੇ ਨੂੰ ਕੋਈ ਫਲੂ ਹੋ ਗਿਆ, ਕੀ ਉਹ ਡਾਕਟਰ ਨਹੀਂ ਹੈ? ਕੀ ਬੋਡੀ ਐਨਾਟਮੀ ਸੇਮ ਨਹੀਂ? ਮੈਂ ਜਦੋਂ ਇੰਡੀਆ ਸੀਗਾ ਪੰਜਾਬ, ਮੈਂ ਕੈਨੇਡਾ ਦੇ ਪੇਸ਼ੈਂਟਸ ਉੱਥੇ ਆਪਰੇਟ ਕੀਤੇ ਹੋਏ, ਮੈਂ ਤੁਹਾਨੂੰ ਯਕੀਨ ਦਿਲਾਉਣਾ, ਮੈਂ ਅੱਜ ਵੀ ਨੈਕਸਟ ਈਅਰ ਮੈਂ ਪਲਾਨ ਕਰ ਰਿਹਾ ਇੰਡੀਆ ਜਾਣ ਦਾ, ਐਂਡ ਐਟ ਲੀਸਟ ਆਈ ਵਿਲ ਸਪੈਂਡ ਸਿਕਸ ਮੰਥਸ ਓਵਰ ਦੇਅਰ, ਤਾਂ ਕਿ ਮੈਂ ਆਪਣਾ ਕਰੀਅਰ ਪਰਸਿਊ ਕਰ ਸਕਾਂ ਉੱਥੇ। ਮੈਂ ਤੁਹਾਨੂੰ ਯਕੀਨ ਦਿਲਾਉਣਾ, ਪੰਜਾਬ ਤੋਂ, ਕੈਨੇਡਾ ਤੋਂ, ਆਸਟ੍ਰੇਲੀਆ ਤੋਂ ਕਾਫੀ ਮਰੀਜ਼ ਆਉਂਦੇ ਆ ਉੱਥੇ ਇੰਡੀਆ 'ਚ ਆਪਰੇਸ਼ਨ ਕਰਵਾਉਂਦੇ ਆ, ਸੋ ਕੋਈ ਇਸ਼ੂ ਨਹੀਂ ਹੈ ਕਿਸੇ ਟਾਈਪ ਦਾ। ਸੋ ਆਈ ਡੋਂਟ ਨੋ ਇੱਥੇ ਕੀ ਪ੍ਰੋਬਲਮ ਹੈ, ਕਿਸੇ ਵੀ ਲੈਵਲ 'ਤੇ ਮੈਨੂੰ ਬਹੁਤ ਮੁਸ਼ਕਿਲ ਹੋ ਰਹੀ ਹੈ ਸਮਝਣ 'ਚ ਵੀ ਇਹਨਾਂ ਨੂੰ ਕਿਸ ਕੀ ਚੀਜ਼ ਚਾਹੀਦੀ ਹੈ ਮੇਰੇ ਤੋਂ। ਆਈ ਐਮ ਰੈਡੀ ਟੂ ਰਾਈਟ ਐਨੀ ਕਾਇੰਡ ਆਫ ਐਗਜ਼ਾਮ, ਬਟ ਸਿਸਟਮ ਅਲਾਊ ਨਹੀਂ ਕਰ ਰਿਹਾ ਸਰ ਇੱਥੇ। ਅੱਛਾ, ਜੇ ਕੁਛ ਅਜਿਹਾ, ਹੁਣ ਤੁਸੀਂ ਖੁਦ ਇੱਥੇ ਐਜ਼ ਏ ਡਾਕਟਰ ਉਬਰ ਚਲਾਉਂਦੇ, ਆਪਣੇ ਯਾਰਾਂ ਦੋਸਤਾਂ ਨੂੰ ਦਵਾਈਆਂ ਦੱਸ ਕੇ ਠੀਕ ਕਰ ਸਕਦੇ ਹੋ, ਪਰ ਤੁਸੀਂ ਇੱਕ ਡਾਕਟਰ ਬਣ ਕੇ ਇੱਕ ਜਿਹੜਾ ਆਪਣਾ ਆਫਿਸ ਨਹੀਂ ਰਨ ਕਰ ਸਕਦੇ, ਹੈਰਾਨਗੀ ਦੀ ਗੱਲ ਹੋਈ ਹੋਈ ਹੈ। ਹਾਂਜੀ ਹਾਂਜੀ, ਅਸੀਂ ਵੈਸੇ ਮਤਲਬ ਕਿਉਂਕਿ ਲੀਗਲੀ ਲਿਖ ਨਹੀਂ ਸਕਦੇ, ਦੇ ਨਹੀਂ ਸਕਦੇ, ਵੈਸੇ ਜਿਵੇਂ ਸਾਡੇ ਰਿਸ਼ਤੇਦਾਰ ਹੈ ਇੱਥੇ ਬ੍ਰੈਂਪਟਨ ਪੰਜਾਬੀ ਏਰੀਆ ਆਪਣਾ, ਤੇ ਵੈਸੇ ਮੈਨੂੰ ਫੋਨ ਕਰਕੇ ਪੁੱਛਦੇ ਰਹਿੰਦੇ, ਜਾਂ ਫਿਰ ਇੰਡੀਆ ਤੋਂ ਕਈ ਵਾਰੀ ਵਟਸਐਪ ਤੇ ਉਹ ਰਿਪੋਰਟ ਸੈਂਡ ਕਰਦੇ, ਸੋ ਮੈਂ ਉਹਨਾਂ ਨੂੰ ਕੰਸਲਟ ਕਰ ਦਿੰਦਾ, ਅਦਰਵਾਈਜ਼ ਮੈਂ ਆਫੀਸ਼ਲੀ ਇੱਥੇ ਆਪਣੀ ਪ੍ਰੈਕਟਿਸ ਨਹੀਂ ਕਰ ਸਕਦਾ ਲੀਗਲੀ। ਸੋ ਡਾਕਟਰ ਸਾਹਿਬ, ਜਿਹੜੀ ਜਿਹੜੀਆਂ ਆਰਗੇਨਾਈਜੇਸ਼ਨ ਨੇ ਸਕੈਜ਼ਮਾ ਵਰਗੀਆਂ ਜਾਂ ਕੌਪ ਸਾਹਿਬ ਵਰਗੀਆਂ, ਇਹ ਕੀ ਕੁਛ ਮਦਦ ਕਰ ਰਹੇ ਨੇ? ਮੈਂ ਪਿਛਲੇ ਦਿਨੀ ਰੋਜ਼ਮੈਰੀ ਉਹਨਾਂ ਨੂੰ ਮਿਲਿਆ, ਹਾਂਜੀ, ਡਾਕਟਰ ਹੈ ਉਹ, ਕਿੰਨੀ ਪੈਸ਼ਨੇਟ ਹੈ ਅਤੇ ਕਿੰਨਾ ਉਹ ਕੰਮ ਸੌਰੀ ਲੋਇਰ ਹੈ ਅਤੇ ਉਹ ਕਿੰਨਾ ਕੰਮ ਕਰ ਰਹੇ ਨੇ ਇਹਦੇ 'ਤੇ, ਬਈ ਇਹ ਕਿਉਂ ਨਹੀਂ ਹੋ ਰਿਹਾ, ਕਿਉਂ ਨਹੀਂ ਹੋ ਰਿਹਾ, ਸੋ ਇਹ ਤੁਹਾਨੂੰ ਕੀ ਆਸ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਮਿਊਨਿਟੀ ਦੇ ਤੌਰ 'ਤੇ ਕਿਹੋ ਜਿਹਾ ਕੰਮ ਕੀਤਾ ਜਾਵੇ, ਕਿਹੋ ਜਿਹਾ ਇੱਕ ਲੋਬੀਅਸਟ ਗਰੁੱਪ ਸੈੱਟ ਕੀਤਾ ਜਾਵੇ ਕਿ ਇਹ ਆਈ ਐੱਮ ਜੀ ਜਿਹੜੇ ਜਿਹਦੇ 'ਚ ਸਾਡੇ ਵੀ ਬੱਚੇ ਨੇ, ਤੁਸੀਂ ਨਹੀਂ ਹੈ, ਸਾਡੇ ਜਵਾਕ ਜਿਹੜੇ ਪੜ੍ਹ ਕੇ ਆਏ ਨੇ, ਜਿਨ੍ਹਾਂ ਨੇ ਬਾਹਰੋਂ ਪੜ੍ਹ ਕੇ ਆਉਣਾ ਕੋਈ ਆਸਟ੍ਰੇਲੀਆ 'ਚੋਂ ਕਿਤੇ, ਉਹ ਸਾਰੇ ਰੁਲਣਗੇ ਆ ਕੇ ਇੱਥੇ, ਸੋ ਇਸ ਨੂੰ ਵਧੀਆ ਤਰੀਕੇ ਨਾਲ ਕਿਸ ਤਰ੍ਹਾਂ ਅਸੀਂ ਰਨ ਕਰ ਸਕਦੇ ਹਾਂ ਜੀ, ਅਖੀਰ 'ਚ ਇਹ ਦੱਸੋ। ਸਭ ਤੋਂ ਪਹਿਲਾਂ ਤਾਂ ਪਬਲਿਕ 'ਚ ਅਵੇਅਰਨੈਸ ਜ਼ਰੂਰੀ ਹੈ, ਕਿਉਂਕਿ ਲੋਕਾਂ ਨੂੰ ਇਹ ਲੱਗਦਾ ਵੀ ਸਾਨੂੰ ਜੋ ਵੀ ਹੈਲਥ ਕੇਅਰ ਸਰਵਿਸਿਜ਼ ਮਿਲ ਰਹੀ ਹੈ ਫ੍ਰੀ 'ਚ ਮਿਲ ਰਹੀ ਹੈ, ਉਹ ਇਹ ਨਹੀਂ ਸੋਚਦੇ ਵੀ ਅਸੀਂ ਆਪ ਟੈਕਸ ਭਰ ਰਹੇ ਹਾਂ ਇਸ ਚੀਜ਼ ਲਈ, ਇਹ ਸਾਡੇ ਵੱਲੋਂ ਦਿੱਤਾ ਹੋਇਆ ਪੈਸਾ ਹੈ ਜਿਹੜਾ ਕਿ ਗਵਰਨਮੈਂਟ ਯੂਟੀਲਾਈਜ਼ ਕਰ ਰਹੀ ਹੈ, ਸੋ ਸਾਨੂੰ ਮਤਲਬ ਸਭ ਤੋਂ ਪਹਿਲਾਂ ਪਬਲਿਕ ਨੂੰ ਥੋੜ੍ਹਾ ਅਵੇਅਰ ਕਰਨਾ ਚਾਹੀਦਾ, ਪਲੱਸ ਜਿਹੜੇ ਪਬਲਿਕ ਰੀਪ੍ਰਜੈਂਟੇਟਿਵਸ ਹੈ ਸਾਡੇ, MLA MPs ਵਗੈਰਾ ਹੈ, ਉਹਨਾਂ ਨੂੰ ਵੀ ਸਾਨੂੰ ਦੱਸਣਾ ਚਾਹੀਦਾ, ਪੁੱਛਣਾ ਚਾਹੀਦਾ, ਸਾਡੇ ਕੋਲ ਸਾਰੇ ਡੇਟਾ ਹੈਗੇ, ਜਿੰਨੇ ਵੀ ਡੇਟਾ ਹੈ ਉਹ ਸਾਡੇ ਸਾਰੇ ਰਿਫਲੈਕਟ ਕਰਦੇ ਵੀ ਰੀਅਲ ਕੰਡੀਸ਼ਨ ਕੀ ਹੈ ਇਸ ਟਾਈਮ, ਪਲੱਸ ਜਿਸ ਹਿਸਾਬ ਨਾਲ ਕੈਨੇਡਾ ਦੀ ਪਾਪੂਲੇਸ਼ਨ ਵੱਧ ਰਹੀ ਹੈ, ਬਾਹਰੋਂ ਇਮੀਗ੍ਰੈਂਟਸ ਆ ਰਹੇ ਹੈ, ਉਹਨਾਂ ਵਿੱਚੋਂ ਸਕਿੱਲ ਕੈਟੇਗਰੀ ਦੇ ਵੀ ਲੋਕ ਆਉਂਦੇ ਆ, ਸੋ ਇਸ ਤਰ੍ਹਾਂ ਡਿਸਕ੍ਰਿਮੀਨੇਸ਼ਨ ਕਰਨਾ ਗਲਤ ਹੈ ਬਹੁਤ ਹੀ, ਇਹਦੇ ਨਾਲ ਬੰਦੇ ਦੀ ਜ਼ਿੰਦਗੀ ਇੱਧਰ ਤੋਂ ਉੱਧਰ ਹੋ ਜਾਂਦੀ ਹੈ। ਤੁਸੀਂ ਦੇਖੋ ਮੈਂ ਡਾਕਟਰ ਸੀ ਇੱਥੇ, ਮੈਨੂੰ ਇਹ ਲੱਗਦਾ ਵੀ ਮੈਂ ਇੱਥੇ ਆ ਕੇ ਮਰੀਜ਼ ਬਣ ਗਿਆ, ਬਹੁਤ ਜ਼ਿਆਦਾ ਫਰਸਟ੍ਰੇਸ਼ਨ ਹੁੰਦੀ ਹੈ ਵੀ ਤੁਸੀਂ ਕੁਛ ਵੀ ਕਿਉਂ ਨਹੀਂ ਕਰ ਸਕਦੇ, ਤੁਸੀਂ ਕਿਸੇ ਹੋਸਪਿਟਲ 'ਚ ਕੰਮ ਕਿਉਂ ਨਹੀਂ ਕਰ ਸਕਦੇ, ਵੀ ਪ੍ਰੋਬਲਮ ਕਿੱਥੇ? ਸੋ ਮੈਂ ਤਾਂ ਤੁਹਾਨੂੰ ਇਹੀ ਰਿਕੁਐਸਟ ਕਰੂੰਗਾ ਰੇਡੀਓ ਦੇ ਰਾਹੀਂ ਕਿ ਤੁਸੀਂ ਆਪਦੇ ਲੈਵਲ 'ਤੇ ਆਪਣੀ ਆਵਾਜ਼ ਬੁਲੰਦ ਕਰੋ, ਐਂਡ ਮੇਰੇ ਵਰਗੇ ਹੋਰ ਲੋਕਾਂ ਨਾਲ ਇਸ ਤਰ੍ਹਾਂ ਇੰਟਰਵਿਊ ਕਰਦੇ ਰਹੋ, ਤਾਂ ਕਿ ਹੋਰ ਦੁਨੀਆਂ 'ਚ ਲੋਕਾਂ ਨੂੰ ਪਤਾ ਲੱਗੇ ਵੀ ਕੈਨੇਡਾ 'ਚ ਹੈਲਥ ਕੇਅਰ ਦਾ ਰੀਅਲ ਸੀਨ ਕੀ ਹੈ, ਐਂਡ ਡਿਸਕ੍ਰਿਮੀਨੇਸ਼ਨ ਕੀ ਚੀਜ਼ ਹੈ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਕੈਨੇਡਾ 'ਚ ਬੜਾ ਫੇਅਰ ਸਿਸਟਮ ਹੈ, ਕੋਈ ਡਿਸਕ੍ਰਿਮੀਨੇਸ਼ਨ ਨਹੀਂ ਹੈ, ਕੁਛ ਨਹੀਂ, ਸੋ ਦੈਟਸ ਰੋਂਗ। ਸੋ ਦੋ ਵੈਬਸਾਈਟਸ ਨੇ, ਸੁਣਨ ਵਾਲਿਆਂ ਨੂੰ ਮੈਂ ਕਹਾਂ, ਪਲੀਜ਼ ਜਿਹੜੇ ਵੀ ਕੰਪਿਊਟਰ ਆਪਰੇਟ ਕਰਦੇ ਨੇ ਆਪ ਜਾਂ ਆਪਣੇ ਜਵਾਕਾਂ ਨੂੰ, ਜਿਨ੍ਹਾਂ ਨੇ ਤੁਹਾਡੇ ਬੱਚੇ ਜਿਹੜੇ ਟੈਕਸ ਪੇਅਰ ਦੇ ਜਵਾਕ, ਜਦ ਇੱਥੇ MCAT ਦੇ ਵਿੱਚ ਕੈਨੇਡੀਅਨ ਯੂਨੀਵਰਸਿਟੀ 'ਚ ਤੁਸੀਂ ਕਿਤੇ ਸੈੱਟ ਨਹੀਂ ਹੁੰਦੇ, ਔਰ ਇਹ ਦੇਖੋ ਬਾਹਰੋਂ ਵਟਨੇਰੀਅਨ ਆ ਜਾਣ, ਜ਼ਿਆਦਾਤਰ ਵਟਨੇਰੀਅਨ ਜਿਹੜੇ ਸਰਵਿਸ ਕਰਦੇ ਆ PAU ਦੇ ਪੜ੍ਹੇ ਹੋਏ ਨੇ, ਆ ਕੇ ਤੁਸੀਂ ਇੱਥੇ ਐਗਜ਼ਾਮਸ ਲਿਖੋ ਅਤੇ ਤੁਸੀਂ ਐਨੋ ਡੈਂਟਿਸਟ ਆਸਟ੍ਰੇਲੀਆ 'ਚੋਂ ਪੜ੍ਹ ਕੇ ਆ ਜਾਵੇ, ਕੋਈ ਐਗਜ਼ਾਮ ਲਿਖਣ ਦੀ ਲੋੜ ਨਹੀਂ, ਥੋੜ੍ਹੀ ਜਿਹੀ ਟ੍ਰੇਨਿੰਗ ਲੈਣੀ ਆ, ਆਪਣਾ ਡੈਂਟਿਸਟਰੀ ਦਾ ਕੰਮ ਸ਼ੁਰੂ ਕਰੋ।
ਇਹਨਾਂ ਡਾਕਟਰਸ ਦੇ ਬਾਰੇ ਇੰਟਰਨੈਸ਼ਨਲ ਮੈਡੀਕਲ ਗ੍ਰੈਜੂਏਟਸ ਨੂੰ ਜਾਂ ਤੁਸੀਂ ਸਕਿੱਲਡ ਵਰਕਰ ਕੈਟੇਗਰੀ ਦੇ ਵਿੱਚ ਡਾਕਟਰ ਦੇ ਤੌਰ 'ਤੇ ਇੱਥੇ ਸੱਦ ਲੈਂਦੇ ਹੋ, ਫਿਰ ਉਹਨੂੰ ਊਬਰ ਡਰਾਈਵਰ ਬਣਾਉਂਦੇ ਹੋ, ਸਿਸਟਮ ਕੀ ਹੈ? ਇੱਕ ਤਾਂ ਸੁਕੈਜ਼ਮਾ SOCASMA, ਸੋਸਾਇਟੀ ਆਫ ਕੈਨੇਡੀਅਨ ਸਟੱਡਿੰਗ ਮੈਡੀਸਨ ਅਬਰੋਡ, ਇਹਦਾ ਪੂਰਾ ਇਹ ਹੈ। ਦੂਸਰੀ ਜਿਹੜੀ ਵੈਬਸਾਈਟ ਹੈ ਕੈਨੇਡੀਅਨ ਔਨ ਪੇਪਰ ਸੋਸਾਇਟੀ ਫਾਰ ਇਮੀਗ੍ਰੈਂਟ ਫਿਜੀਸ਼ੀਅਨ ਇਕੁਐਲਿਟੀ, ਕੋਪਸਾਈਪ COPSIPE, ਇਹ ਦੋਨਾਂ 'ਤੇ ਤੁਸੀਂ ਜਾਣਕਾਰੀ ਲਿਓ। ਮੈਂ ਹਰ ਵੀਕ, ਹਰ ਹਫ਼ਤੇ ਕੋਈ ਨਾ ਕੋਈ IMG ਨੂੰ ਲਿਆ ਕੇ ਤੁਹਾਡੇ ਸਨਮੁੱਖ ਕਰਿਆ ਕਰਾਂਗਾ, ਦੱਸਾਂਗਾ ਬਈ ਕੀ ਹੋ ਰਿਹਾ, ਐਗਜੈਕਟਲੀ ਕੀ ਹੋ ਰਿਹਾ। ਇਹ ਡਾਕਟਰ ਸਾਡੇ ਜਿਹੜੇ ਦੁਨੀਆ ਦੇ ਵਿੱਚੋਂ ਰਿਪਿਊਟਡ ਕਾਲਜਿਸ ਤੋਂ ਪੜ੍ਹ ਕੇ ਸਰਜਨ ਡਾਕਟਰ ਸ਼ਲਿੰਦਰ ਸਿੰਘ ਵਰਗੇ ਆ ਕੇ ਇੱਥੇ ਰੁਲ ਰਹੇ ਨੇ, ਉਹਨਾਂ ਦੇ ਸੁਪਨਾ ਚਕਨਾ ਚੂਰ ਹੋ ਰਹੇ ਨੇ, ਸਾਡੇ ਜਵਾਕ ਕੈਨੇਡੀਅਨ ਟੈਕਸਪੇਅਰ ਦੇ ਬਾਹਰ ਪੜ੍ਹਨ ਜਾ ਰਹੇ ਨੇ, ਪਰ ਸਟਿਲ ਇਹਨਾਂ ਦੇ ਸਿਸਟਮ ਕਰਕੇ, ਸੀਟਸ ਪੂਰੀਆਂ ਨਾ ਹੋਣ ਦੇ ਕਰਕੇ ਉਹ IMG ਬਣ ਰਹੇ ਨੇ, ਉਹਨਾਂ 'ਤੇ ਲੇਬਲ ਲਾਇਆ ਜਾਂਦਾ IMG। ਅੱਛਾ, ਜੇ ਕਹੋ ਡਾਕਟਰਾਂ ਦੀ ਸ਼ੋਰਟੇਜ ਆ, ਕੋਈ ਮਿਨਿਸਟਰੀ ਕੋਈ ਨਹੀਂ ਮੰਨਦਾ, ਸ਼ੋਰਟੇਜ ਦਿਖਾਉਂਦੇ ਨਹੀਂ, ਕਿਉਂਕਿ ਸ਼ੋਰਟੇਜ ਤਾਂ ਦਿਖਾਉਣ ਜੇ ਬਜਟ ਸਰਪਲਸ ਹੋਵੇ, ਬਜਟ ਡਿਵਾਈਡਡ ਬਾਈ ਫਿਜੀਸ਼ੀਅਨ। ਬਸ ਡਾਕਟਰ ਨੂੰ $40 ਮਿਲਦੇ ਨੇ, 45 ਇੱਥੇ ਬੈਠਣ ਵਾਲੇ ਨੂੰ, ਪਰ ਐਡਮਿਨਿਸਟ੍ਰੇਟਰ ਕੀ ਲੈਂਦੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਇਸ 'ਤੇ ਵੀ ਜਾਣਕਾਰੀ ਦੇਵਾਂਗੇ। ਡਾਕਟਰ ਸ਼ਲਿੰਦਰ ਸਿੰਘ ਜੀ, ਤੁਹਾਨੂੰ ਤੁਸੀਂ ਸਮਾਂ ਦਿੱਤਾ, ਆਉਣ ਵਾਲੇ ਸਮੇਂ 'ਚ ਫਿਰ ਤੁਹਾਨੂੰ ਕਿਸੇ ਦਿਨ ਸੱਦ ਕੇ ਮੈਂ ਹੋਰ ਗੱਲਾਂ ਬਾਤਾਂ ਕਰਾਂਗਾ। ਅੱਜ ਇਹ ਸ਼ੁਰੂਆਤ ਕੀਤੀ ਹੈ ਆਪਾਂ ਵਿਦ ਗੋਡਸ ਗ੍ਰੇਸ, ਫਿਰ ਆਪਾਂ ਇਸ 'ਤੇ ਹੋਰ ਕੰਮ ਕਰਾਂਗੇ ਆਉਣ ਵਾਲੇ ਸਮੇਂ 'ਚ। ਤੁਹਾਡੇ ਸਮੇਂ ਲਈ ਧੰਨਵਾਦ, ਅਤੇ ਚੜ੍ਹਦੀ ਕਲਾ 'ਚ ਰਹਿਣਾ। ਥੈਂਕ ਯੂ, ਥੈਂਕ ਯੂ ਸੋ ਮਚ ਗਿੱਲ ਸਾਹਿਬ, ਸ਼ੁਕਰੀਆ। ਥੈਂਕ ਯੂ ਡਾਕਟਰ ਸ਼ਲਿੰਦਰ ਸਿੰਘ, ਗੱਲਬਾਤ ਕਰ ਰਹੇ ਸੀ। ਇੱਕ ਨਵਾਂ, ਇੱਕ ਜਿਹੜਾ ਅਨਫੋਲਡ ਮੈਂ ਕਰਨਾ ਸ਼ੁਰੂ ਕੀਤਾ ਸਿਸਟਮ, ਤੁਸੀਂ ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਬਾਰੇ ਹੋਰ ਤੁਹਾਨੂੰ ਕੀ ਜਾਣਕਾਰੀ ਮਿਲੇਗੀ, ਵੀ ਕੀ ਹੋ ਕੀ ਰਿਹਾ। ਇਹ ਜਿਹੜੀ ਮੈਡੀਕਲ ਕੌਂਸਲ ਜਾਂ ਉਸ ਤੋਂ ਬਾਅਦ ਨੈਸ਼ਨਲ ਅਸੈਸਮੈਂਟ ਕੋਲਾਬਰੇਸ਼ਨ ਅਬਜ਼ਰਵਡ ਸਟਰਕਚਰਡ ਕਲੀਨਿਕਲ ਐਗਜ਼ਾਮਸ ਨੇ, ਜਿਹੜੇ MCCQE-1 ਕੀ ਹੈ, ਉਹਤੋਂ ਬਾਅਦ ਨੈਕਓਸਕੀ ਕੀ ਹੈ, ਇਹਦੇ ਵਿੱਚ ਕਿਸ ਤਰ੍ਹਾਂ ਐਡਮਿਸ਼ਨ ਮਿਲਦੀ ਹੈ, ਅਤੇ 3397 ਰੈਜੀਡੈਂਟ ਜਿਹੜੀਆਂ ਫਿਜੀਸ਼ੀਅਨ ਦੀਆਂ ਜੋਬ ਸੀ, ਉਹ 'ਚੋਂ 90% ਜਿਹੜੀਆਂ CMG ਲਈ, 10% ਸਿਰਫ ਬਾਹਰ। CMG ਜਿਹੜੇ ਨੇ 29 ਡਿਸਿਪਲਿਨ 'ਚ ਜਾ ਸਕਦੇ ਨੇ, IMG ਸਿਰਫ 4 ਦੇ ਵਿੱਚ ਜਾ ਸਕਦੇ ਨੇ, ਉਹ ਨਹੀਂ ਜਾ ਸਕਦੇ। ਹੁਣ ਡਾਕਟਰ ਜਿਵੇਂ ਸ਼ਲਿੰਦਰ ਸਿੰਘ ਸੀ, ਸਰਜਨ ਜਿਹੜੇ ਉੱਥੋਂ, ਮਤਲਬ ਚਲੋ ਕੋਈ ਪੇਪਰ ਵਾਲੇ ਨੋ ਨੇਮ ਕਾਲਜ ਦਾ ਹੋਵੇ ਉਹਨੂੰ ਤੁਸੀਂ ਨਾ ਮੰਨੋ, ਪਰ ਜਿਹੜੇ ਰਿਪਿਊਟਡ ਕਾਲਜ ਨੇ, ਕੀ ਇੰਡੀਅਨ ਡਾਕਟਰ ਨਹੀਂ ਹੈ? ਇੰਡੀਅਨ ਜਿਹੜਾ ਮੈਡੀਕਲ ਦਾ ਸਿਸਟਮ ਆ, ਤੁਹਾਡੇ ਕੈਨੇਡੀਅਨ ਤੋਂ ਤਾਂ ਦਵਾਈ ਵੀ ਨਾ, ਵੈਕਸੀਨ ਵੀ ਨਾ ਬਣੀ, ਕੋਵਿਡ ਦੀ ਸਭ ਤੋਂ ਪਹਿਲਾਂ ਇੰਡੀਆ ਨੇ ਬਣਾਈ। ਤੋ ਇਹ ਰੋਲ ਰਹੇ ਨੇ, ਕੋਈ ਸਕਿੱਪ ਦਾ ਡਿਸ਼ਿਜ਼ 'ਤੇ ਕੰਮ ਡਿਲੀਵਰ ਕਰ ਰਿਹਾ ਕੋਈ ਊਬਰ, ਅਤੇ ਡਾਕਟਰ ਸ਼ਲਿੰਦਰ ਸਿੰਘ ਹੁਣੀ ਗੱਲਬਾਤ ਕਰਕੇ ਗਏ ਨੇ। ਤੁਸੀਂ ਗੱਲਬਾਤ ਸੁਣ ਕੇ ਹਟੇ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਾਣਕਾਰੀ ਇਸ ਦੇ ਬਾਰੇ ਦੇਵਾਂਗੇ ਕਿ ਐਗਜੈਕਟਲੀ ਕੀ ਹੋ ਰਿਹਾ। ਇਹ ਡਾਕਟਰ ਜਿਹੜੇ ਨੇ, ਇਹਨਾਂ ਨੂੰ ਕੰਮ ਕਰਨ ਦੀ ਮਨਾਹੀ ਕਿਉਂ ਹੈ? 20 ਨਵੰਬਰ ਨੂੰ, ਸ਼ਨਿਚਰਵਾਰ ਨੂੰ, ਅਗਲੇ ਨੂੰ ਸਰੀ 'ਚ ਨਗਰ ਕੀਰਤਨ ਹੋ ਰਿਹਾ ਜੀ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸਰੀ ਦੇ ਵਿੱਚ ਵਿਸ਼ਾਲ ਨਗਰ ਕੀਰਤਨ, ਸੈਟਰਡੇ 9 to 2:30 ਤੱਕ। ਅਤੇ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਨਗਰ ਕੀਰਤਨ 'ਚ ਪਹੁੰਚਣਾ। ਦਲਾਵਰੀ BC ਚੈਰਿਟੀ ਡਰਾਈਵ ਬੱਚਿਆਂ ਦੇ ਹਸਪਤਾਲ ਲਈ, ਅਤੇ ਨਾਲ ਹੀ ਗ੍ਰੇਟਰ ਵੈਨਕੂਵਰ ਦੀ ਫੂਡ ਬੈਂਕ ਲਈ। ਆਈਟਮ ਜਿਹੜੀਆਂ ਬੰਦ ਹੋਣ, ਅਨਓਪਨ ਹੋਣ, ਅਤੇ ਵਧੀਆ ਕੰਡੀਸ਼ਨ 'ਚ ਹੋਣ। 15 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਦਲਾਵਰੀ ਡੀਲਰਸ਼ਿਪ 'ਤੇ ਕਿਤੇ ਵੀ ਤੁਸੀਂ ਡਿਲੀਵਰ ਕਰਦੇ ਹੋ। ਲਓ ਜੀ, ਹੁਣ ਵਾਰੀ, ਅੱਜ ਖਬਰਾਂ ਹੈ ਨਹੀਂ ਅਤੇ ਨਿੰਮੀ ਡੌਲਾ ਉਹਨਾਂ ਦੀ ਮੇਰੇ ਤੋਂ ਬਾਅਦ ਵਾਰੀ ਆ, ਗੱਲਾਂ ਬਾਤਾਂ ਤੁਸੀਂ ਤੁਹਾਨੂੰ ਸੁਣਾਉਣਗੇ, ਅਤੇ ਜਦ ਤੱਕ ਆਉਂਦੇ ਨੇ ਮੈਂ ਗੀਤ ਸੁਣਾ ਦਿੰਦਾ। ਰੱਬ ਰਾਖਾ।